When it bears fruit,
इट कम्स डाउन टू द अर्थ। कहने लगे भाई लहने के जिन्हें जिन्हें भी गुण भले जाते हैं, जिन्ना गुणकारी होंदा जाता, जिन्हें महाराज की सेवा में लगता है, जिन्ना उन्होंने सहनशीलता हाँ जी एंडोर करना, वह शक्तियां सारिया जिड़िया जिन्या भरपूर होंदिया जांदियां उन्ना ही वह नीवा होंदा जाता है। दैट मीनस ही इज हंबल। सो आम करके आप देखते हाँ इफ यू रिसीव ब्लैसिंग्स यू जड़ा है तो पावर मिल जाता है, माया मिल जाती, बंदा हंकारी हो जाता है। कहते भाई लहने के जिन्हें गुण आते हैं वह उतना ही नीवा हों जाना, उन्नी ही उदे विच निम्रता हंबलनेस आती है जी। जिमें दरख्त का फल ज्यों ज्यों पकता है त्यों त्यों धरती के नेड़े आता जाता है जी। कह लगे भाई लहने की ऐसी गति है। दिस वॉज हाउ भाई लहना वॉस, दिस वॉज द करैक्टर ऑफ भाई लहना जी। कह लगे उन्होंने निम्रता उन्होंने हंबलनेस देख के गुरु नानक महाराज की कृपा होर भी वड्डी होंदी जांदी है उन्होंने उत्ते। गुरु महाराज कृपा जी है इनक्रीजस एवरी डे एस भाई लहना गोस मोर हंबल। देखो ना गुरु की कृपा कि होंगी है जिहड़ा हंबल हुंदा है, जिन्ने तुसी हंबल होंगे उन्नी गुरु की कृपा ज्यादा थोड़े ते होनी है। So, फिर अजर जरन ओके अजर अजर मीन्स द थिंग दैट कैन नॉट बी जड़ा है कि एंडो बाय अ नॉर्मल पर्सन, जरिया नहीं जाता। हाँ जी आप कल गल करते थे ना भी जरा कोई गाना कढ़ता है, गाना कढ़निया सौखिया सहारनिया औखिया है ना। कहने के जरा जर सकता है जिदे विच ए जरन शक्ति आ जाती है, दैट मीन्स यू हैव द पावर बट यू आर नॉट यूजिंग इट, यू स्टिल गो फॉर द हम्बलनेस, यू स्टिल टेक द हम्बल अप्रोच इवन यू हैव पावर्स। सो कहते अजर जरन लक्षण पहचाना, कह लगे उन्होंने अजर जरन के लक्षण जोड़े हैं भाई लहने के दिस रहे हैं। ऑल्दो ही हैज ऑल द ब्लैसिंग्स ऑफ गुरु नानक बट ही स्टिल वेरी हम्बल, ही नैवर शो ऑफ एनी बॉडी दैट या गुरु नानक इज हैप्पी विथ मी, यू नो। सो महाराज के कहते अजर जरन की शक्ति ऐसी है उन्होंने प्रसिद्ध श्री गताना। कह लगे गुरु नानक महाराज उन्होंने बहुत खुश ने, महाराज बहुत खुश ने भाई लहने थे, ही कुड सी भाई लहना एस हिम। सो महाराज ऐसा उन्होंने देखते सन। इस बिद को रुख जो गुर केरा, कह लगे इस बिद, कह लगे महाराज का इस तरह का रुख देख के, महाराज का इस तरह का प्रभाव देख के, ऑब्जर्विंग महाराज जिहड़े हन महाराज दीआं ब्लैसिंग्स ऑन भाई लहना जी, ये देख करके दिन प्रत बदै सर्व नैन हेरा। कह लगे दिन प्रत एक कृपा थोड़ी नहीं हो रही, वध रही है, हर रोज वध रही है गुरु महाराज की कृपा भाई लहने दे उते। परस्पर कहा बनाए और लोकां दे विच एक गल तुर पई, संगत कहन लगी, संगत ऑब्जर्व करती है, कहंदी वी भाई लहने ते बड़ी खुश ने गुरु नानक देव जी। कहन लगे इह संगत देख के इह गल्लां करदे ने। नाउ वॉट वॉज द डिस्कशंस बिटवीन द संगत, संगत आपस विच की कह रही सी जी। लहने पर कृपा सवाई, कहने के देखो भाई लहने ते ता बहुत ही ज्यादा कृपा है गुरु नानक साहिब जी दी। अनमान है ते परै लखाई, कहने के अंदाजे तो जानिया जांदा है, वी कैन एक्चुअली फैली हां जी फैली से वी महाराज दी कृपा भाई लहने ते सब तो ज्यादा है। सो संगत ने ए गल आपस विच ओ कर रहे हन, अपनो तख्त रहे ते पा, कह लगे गुरु नानक ने अपने तो बाद भाई लहने नु बिठाउणा है अपनी गद्दी दे उत्ते। सो भाई लहना विल बी द सेकंड गुरु नानक। सो पीपल ऑलरेडी एस्टिमेटिंग दिस, दे कैन ऑब्जर्व है ना। सो ओ अपने ऑब्जर्वेशन तो ये गल्लां कह रहे ने के महाराज ने जरूर भाई लहने नु दूजा गुरु नानक बनाना होना है जी। श्री चंद सुत लक्ष्मी दास, पर कहिंदे बाबा श्री चंद ते बाबा लक्ष्मी दास दिस आर द टू सन्स ऑफ गुरु नानक देव जी। हाँ जी बाबा श्री चंद एंड भाई बाबा लक्ष्मी दास जी, कहते दोवें महाराज के पुत्र ने, साहबजादे ने। कह लगे सानू नहीं भरोसा हैगा कि गुरु नानक महाराज इन्हों गद्दी देंगे, क्योंकि महाराज बहुते खुश नहीं अपने पुत्रां दे उत्ते, अपने साहबजादियां दे उत्ते। इस प्रकार सोहरत भई सारे, कहणगे इस तरह की गल सारे किते फैल गई। एंड इट वॉज बिकमिंग लाइक ट्रूथ, द रूम वॉज टर्निंग इन टू ट्रूथ बिकॉज एवरीबॉडी वॉज ऑब्जर्विंग द सेम वे। सो कहने भी ये गल जी पक्की हो गई है, लगता ये फिक्स है जी। बैठे आप हैं बीच पुचार, कहने आपस में बैठ के सिख विचार करते हैं। सिखी पर की जब कृपाला, कहने जो भी गुरु ने सिखी नु परखिया है, वेन एवर ही टेस्ट सिखी। सो फिर निश्चल रहे सर्व की सर्व ही काला, कहने के भाई लहना वॉज द ओनली वन हो
who succeeded, who didn't back off. He passed through every test that Guru Nanak has put forward to him. Kende bhai lehna nahi kithe fail hoya, baki sare fail hunde gaye, bhai lehna nahi fail hoya. Kende jive Maharaj ne kiya si na vi sangat bahut aayi hai. Kende aa darakht hai, kende baba Sri Chand nu kehnge puttar utte chadh ke inu hala, ide to mathiyai aayegi. Kyunki us din kende hafte da meeh pe riya siga, ann muk gaya, sangat bahut aa gayi. ਕਹਿਣ ਲੱਗੇ ਉਸ ਵੇਲੇ ਲੰਗਰ ਖਾਲੀ ਹੋਣ ਲੱਗੇ, ਜਿਹੜਾ ਬੱਚੇ ਭੁੱਖੇ ਹੋਣ ਲੱਗੇ. ਕਹਿਣ ਲੱਗੇ ਇਹ ਦਰਖਤ ਖੜਾ ਕਿੱਕਰ ਦਾ, ਇਹਨੂੰ ਕਿੱਕਰ ਦਾ ਦਰਖਤ ਜਿਹਨੂੰ ਫਲ ਵੀ ਨਹੀਂ ਲੱਗਦੇ, ਫੁੱਲ ਵੀ ਨਹੀਂ ਲੱਗਦੇ. ਕਹਿਣ ਲੱਗੇ ਇਹਨੂੰ ਹਿਲਾਓ, ਇਹਦੇ 'ਚ ਮਠਿਆਈ ਆਏਗੀ. ਬਾਬਾ ਸ਼੍ਰੀ ਚੰਦ ਨੂੰ ਕਿਹਾ, ਬਾਬਾ ਸ਼੍ਰੀ ਚੰਦ ਕਹਿੰਦੇ ਮਹਾਰਾਜ ਮੈਨੂੰ ਸ਼ਰਮ ਆਉਂਦੀ ਹੈ, ਕਿੱਕਰ ਦੇ ਦਰਖਤ ਤੋਂ ਵੀ ਕਿਤੇ ਲੱਡੂ ਜਲੇਬੀਆਂ ਡਿੱਗਣੀਆਂ, ਇਹ ਕਿਵੇਂ ਹੋ ਸਕਦਾ ਹੈ ਮਹਾਰਾਜ? ਇਹ ਤਾਂ ਨਹੀਂ ਹੋ ਸਕਦਾ, ਮੈਨੂੰ ਸ਼ਰਮ ਆਉਂਗੀ, ਲੋਕ ਹੱਸਣਗੇ ਮੇਰੇ ਵੱਲ. ਭਾਈ ਬਾਬਾ ਲਖਮੀ ਦਾਸ ਨੂੰ ਕਿਹਾ, ਕਹਿੰਦੇ ਵੱਡੇ ਵੀਰ ਜੀ ਠੀਕ ਕਹਿੰਦੇ ਨੇ, ਮਹਾਰਾਜ ਐਸਾ ਤਾਂ ਕਿਤੇ ਹੋਇਆ ਨਹੀਂ, ਇਹ ਤੁਸੀਂ ਕੀ ਕਹਿ ਰਹੇ ਹੋ? ਹਾਂਜੀ, ਇਟ ਵਿਲ ਲੁੱਕ ਸਟੂਪਿਡ ਔਨ ਮੀ ਟੂ ਬੀ ਸ਼ੇਕਿੰਗ ਦ ਟ੍ਰੀ ਫੋਰ ਟੂ ਗੈਟ ਲੱਡੂਸ ਐਂਡ ਰੋਟੀਆਂ ਐਂਡ ਪੂਰੀਆਂ ਆਊਟ ਆਫ ਇਟ. ਦਿਸ ਨੈਵਰ ਹੈਪਨਡ. ਸੋ ਭਾਈ ਲਹਿਣਾ ਜੀ ਨੂੰ ਜਿਹੜਾ ਮਹਾਰਾਜ ਨੇ ਕਿਹਾ ਲਹਿਣਿਆ ਤੂੰ ਜੱਕੇ ਛੱਡ, ਭਾਈ ਲਹਿਣਾ ਚੱਲਿਆ. ਬਾਬਾ ਸ਼੍ਰੀ ਚੰਦ ਕਹਿੰਦੇ ਲਹਿਣਿਆ ਤੂੰ ਰਹਿਣੀ ਦੇ, ਬਾਬਾ ਸਾਡਾ ਪਿਤਾ ਬੁੱਢਾ ਹੋ ਗਿਆ, ਕਹਿੰਦੇ ਪਤਾ ਨਹੀਂ ਕੀ ਗੱਲਾਂ ਕਰੀ ਜਾਂਦੇ, ਤੂੰ ਰਹਿਣ ਦੇ, ਤੂੰ ਰਹਿਣ ਦੇ. ਅਤੇ ਭਾਈ ਭਾਈ ਲਹਿਣੇ ਨੇ ਕੀ ਕੀਤਾ, ਚੁੱਪ ਕਰਕੇ ਚੜ ਗਏ, ਨਾਲੋ ਨਾਲ ਕਹਿ ਗਏ ਭਾਈ ਬਾਬਾ ਸ਼੍ਰੀ ਚੰਦ ਨੂੰ, ਕਹਿੰਦੇ ਮਠਿਆਈ ਟਪਕੇ ਚਾਹੇ ਨਾ ਟਪਕੇ, ਇਹ ਮੇਰਾ ਪ੍ਰੋਬਲਮ ਨਹੀਂ ਗਾ, ਮੇਰਾ ਇੱਕੋ ਹੀ ਇੱਕ ਆ ਕਿ ਮੈਂ ਗੁਰੂ ਦਾ ਹੁਕਮ ਨਹੀਂ ਮੋੜਨਾ. ਗੁਰੂ ਨੇ ਕਹਿਤਾ ਮੈਂ ਹਲਾਤਾ, ਮਠਿਆਈ ਆਉਣੀ ਨਹੀਂ ਆਉਣੀ ਇਹ ਗੁਰੂ ਨਾਨਕ ਦਾ ਕੰਮ ਹੈ, ਮੇਰਾ ਕੰਮ ਨਹੀਂ. ਸਿੱਧੀ ਸੀ ਸਿੱਖੀ. ਵੀ ਫਾਈਨ ਲੌਜਿਕ ਨਾਉਂਡੇਜ ਨਾ, ਹਾਂ ਆਈ ਲੌਜਿਕ ਆ ਜੀ, ਜਿਹੜੀ ਬਾਬਾ ਸ਼੍ਰੀ ਚੰਦ ਨੇ ਦੇਖੀ ਸੀ, ਬਾਬਾ ਲਖਮੀ ਦਾਸ ਨੇ ਦੇਖੀ ਸੀ. ਐਂਡ ਆਫ ਦ ਡੇ ਵਟ ਡਿਡ ਦੇ ਆਊਟ? ਲੌਜਿਕ ਭੱਲੇ ਰਹਿ ਜਾਂਦੀ ਆ ਜੀ. ਮਹਿਲ ਸਨ. ਕਹਿੰਦੇ ਮਾਤਾ ਸੁਲੱਖਣੀ ਜੀ ਨੂੰ ਇਹ ਗੱਲ ਦਾ ਪਤਾ ਲੱਗਿਆ, ਮਾਤਾ ਸੁਲੱਖਣੀ ਜੀ ਨੂੰ ਬਹੁਤ ਦੁੱਖ ਲੱਗਿਆ. ਕਿਹੜੀ ਗੱਲ ਦਾ ਦੁੱਖ ਲੱਗਿਆ ਜੀ? ਕਹਿੰਦੇ ਬਹੁਤ ਫਿਕਰਾਂ ਚ ਪੈ ਗਈ ਮਾਤਾ ਸੁਲੱਖਣੀ ਜੀ, ਬਹੁਤ ਫਿਕਰ ਵਿੱਚ ਹੋ ਕੇ. ਤੇ ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਕੋਲ ਚੱਲ ਕੇ ਆਈ ਜੀ. ਧਰਮਸਾਲ ਹੁੰਦੇ ਜਗ ਸਾਈਂ, ਉਸ ਵੇਲੇ ਗੁਰੂ ਨਾਨਕ ਸਾਹਿਬ ਜੀ ਧਰਮਸਾਲਾਂ ਵਿੱਚ ਬੈਠੇ ਸਨ ਸੰਗਤਾਂ ਦੇ ਨਾਲ. ਸੁੱਤ ਬੈਠੇ ਤਹਾਂ ਸਮੀਪਾ, ਤੇ ਉੱਥੇ ਬਾਬਾ ਸ਼੍ਰੀ ਚੰਦ ਤੇ ਬਾਬਾ ਲਖਮੀ ਦਾਸ ਦੋਵੇਂ ਵੀ ਬੈਠੇ ਸਨ ਧਰਮਸਾਲਾ ਦੇ ਵਿੱਚ. ਕਹਿਣ ਲੱਗੇ ਮਾਤਾ ਸੁਲੱਖਣੀ ਜੀ ਨੇ ਆ ਕੇ ਦੋਵੇਂ ਹੱਥ ਜੋੜ ਕੇ ਗੁਰੂ ਨਾਨਕ ਸਾਹਿਬ ਨੂੰ ਮੱਥਾ ਟੇਕਿਆ, ਆਪਣੇ ਪਤੀ ਨੂੰ ਮੱਥਾ ਟੇਕਿਆ. ਹਾਂਜੀ, ਅੱਜ ਕੱਲ੍ਹ ਦੀਆਂ ਵਾਈਫ ਕਿਹੜੀਆਂ ਨੇ ਜਿਹੜੀਆਂ ਮੱਥਾ ਟੇਕਦੀਆਂ? ਹੋਰ ਵੀ ਕੁਝ ਸਿੱਖ ਜਿਹੜੇ ਹਨ ਮਹਾਰਾਜ ਦੇ ਨੇੜੇ ਦੇ, ਜਿਹੜੇ ਮਹਾਰਾਜ ਦੇ ਨੇੜੇ ਰਹਿੰਦੇ ਸਨ ਸਿੱਖ, ਕਹਿੰਦੇ ਉਹ ਵੀ ਸਾਰੇ ਬੈਠੇ ਸਨ ਮਹਾਰਾਜ ਦੇ ਨੇੜੇ. ਚੱਲ ਆਏ ਮਨ ਮੁਰਝਾਨੇ, ਕਹਿਣ ਲੱਗੇ ਤੈ ਚੱਲ ਆਏ. ਕਹਿਣ ਲੱਗੇ ਬਹੁਤ ਦੁਖੀ ਹੋ ਕੇ ਨਾ ਮਾਤਾ ਸੁਲੱਖਣੀ ਜੀ ਉੱਥੇ ਪਹੁੰਚ ਗਏ ਜੀ. ਬੈਠ ਸਮੀਪ ਕਹੀ ਅਸਬਾਨੀ, ਮਾਤਾ ਜੀ ਗੁਰੂ ਨਾਨਕ ਸਾਹਿਬ ਦੇ ਕੋਲ ਬੈਠ ਕੇ ਬਚਨ ਕਰਨ ਲੱਗੇ, ਬੇਨਤੀ ਕਰਨ ਲੱਗੇ ਜੀ. ਸੁਣ ਸ੍ਰੀ ਚੰਦ ਪਿਤਾ ਗੁਣ ਖਾਨੀ, ਦੇਖੋ ਗੁਰੂ ਨਾਨਕ ਨੂੰ ਮਾਤਾ ਸੁਲੱਖਣੀ ਜੀ ਕਿਵੇਂ ਐਡਰੈਸ ਕਰ ਰਹੇ ਨੇ, ਹਾਂ ਪਿਤਾ ਪਤੀ ਜੀ ਭਗਵਾਨ ਜੀ ਕਿਵੇਂ ਕਹਿ ਰਹੇ ਨੇ, ਕੀ ਕਹਿ ਰਹੇ ਨੇ? ਕਹਿੰਦੇ ਸੁਣ ਸ੍ਰੀ ਚੰਦ ਪਿਤਾ, ਸ੍ਰੀ ਚੰਦ ਦੇ ਪਿਤਾ ਕਹਿੰਦੇ ਮੇਰੀ ਇੱਕ ਗੱਲ ਸੁਣੋ, ਇੱਕ ਬੇਨਤੀ ਸੁਣ ਲਓ ਮੇਰੀ. ਕਿਉਂ ਵਿਪਰੀਤ ਆਪ ਮਨ ਠਾਣੇ, ਕਹਿਣ ਲੱਗੇ ਪਤੀ ਜੀ ਕਹਿਣ ਲੱਗੇ ਕੀ ਵਿਪਰੀਤ ਕਰਨ ਲੱਗੇ ਹੋ? ਵਿਪਰੀਤ ਮੀਨਸ ਅਗੇਂਸਟ ਦ ਨੋਰਮਸ ਆਫ ਦ ਵਰਲਡ. ਕਹਿੰਦੇ ਵਾਟ ਆਰ ਯੂ ਡੂਇੰਗ, ਇਹ ਤੁਸੀਂ ਕੀ ਕਰ ਰਹੇ ਹੋ, ਇਹ ਕੀ ਵਿਪਰੀਤ ਕਰਨਾ ਚਾਹੁੰਦੇ ਹੋ? ਕਰੋ ਰੀਤ ਜਗ ਪਰਮ ਸੁਹਾਣੀ, ਕਹਿੰਦੇ ਜਿਹੜੀ ਰੀਤ ਜਿਹੜੀ ਪ੍ਰੈਕਟਿਸ ਦੁਨੀਆਂ ਵਿੱਚ ਬਣੀ ਹੋਈ ਹੈ, ਯੂ ਸ਼ੁਡ ਫੋਲੋ ਦ ਨੋਰਮ ਪ੍ਰੈਕਟਿਸ, ਵਟ ਐਵਰ ਅਦਰਸ ਡੂ ਯੂ ਸ਼ੁਡ ਡੂ ਇਨ ਦ ਸੇਮ ਵੇ. ਹਾਂਜੀ, ਸਭੇ ਦੇ ਲਾਇਕ ਤਾਤ ਤੁਮਾਰੇ, ਕਹਿੰਦੇ ਦੇਖੋ ਤੁਹਾਡੇ ਪੁੱਤਰ ਬਾਬਾ ਸ਼੍ਰੀ ਚੰਦ ਬਾਬਾ ਲਖਮੀ ਦਾਸ ਦੋਵੇਂ ਲਾਇਕ ਨੇ, ਕੁਆਲੀਫਾਈਡ ਨੇ, ਬੜੇ ਸਿਆਣੇ ਨੇ, ਗਿਆਨਵਾਨ ਵੀ ਨੇ, ਜਿਹੜਾ ਹਾਂ ਸਰ ਪ੍ਰਕਾਰ ਕਰਕੇ ਪੂਰਨ ਨੇ ਉਹ ਵੀ. ਕਹਿੰਦੇ ਕਿ ਉਹਨਾਂ 'ਚ ਕੀ ਘੱਟ ਹੈ? ਫਿਰ ਪ੍ਰੀਤ ਨਾ ਕਰੋ ਤੈਨੂੰ ਸੰਘਾਰੇ, ਕਹਿਣ ਲੱਗੇ ਪਰ ਤੁਸੀਂ ਉਹਨਾਂ ਨਾਲ ਬਹੁਤੀ ਪ੍ਰੀਤ ਨਹੀਂ ਕਰਦੇ, ਉਹਨਾਂ ਨਾਲ ਬਹੁਤਾ ਨੇਹ ਨਹੀਂ ਕਰਦੇ, ਉਹਨਾਂ ਨਾਲ ਪਿਆਰ ਨਹੀਂ ਤੁਸੀਂ ਬਹੁਤਾ ਕਰਦੇ ਬਾਬਾ ਸ਼੍ਰੀ ਚੰਦ ਤੇ ਬਾਬਾ ਲਖਮੀ ਦਾਸ ਜੀ ਦੇ ਨਾਲ. ਜਗ ਮੈਂ ਜਿੰਨ ਤੇ ਬੰਸ ਬਧੇਰਾ, ਕਹਿਣ ਲੱਗੇ ਦੇਖੋ
जिन्हां दे नाल अपनी वंश अपनी जनरेशन अगे चलनी है, योर ब्लड लीनेज जिहड़ी है वह अगे चलनी है, कहणगे उन्हां नूं तुसीं पासे कर रहे हो। फिर सोचास होए सब विखाए कढेरा, कहणगे देखो जे थोड़ा पुत्र थोड़ा थां लवेगा बेदी कुल की जिहड़ी है बड़ी उस्तत होगी, हाँ जी, योर फैमिली लीनेज विल बी रिस्पेक्टेड फॉर द रेस्ट ऑफ द टाइम्स that the world is going to exist. ਕਹਿੰਦੇ ਉਹ ਟਾਈਮ ਤੱਕ ਇਹ ਸਾਰੀ ਤਰੀ ਸਥਿਤੀ ਹੁੰਦੀ ਰਹੇਗੀ, ਰਹੇ ਨਾਮ ਜਿਨ ਤੇ ਬਖਿਆ, ਜਿਹਦੇ ਕਰਕੇ ਥੋੜਾ ਨਾਮ ਪ੍ਰਗਟ ਰਹੇਗਾ ਦੁਨੀਆਂ ਦੇ ਵਿੱਚ, ਮੁੱਕੇ ਕੀ ਕੁੱਲ ਜਗਤ ਸੁਹਾਣੀ। ਹਾਂ, ਲੋਕੀ ਕਹਿਣਗੇ ਗੁਰੂ ਨਾਨਕ ਦੀ ਕੁੱਲ ਹੈ ਭਾਈ, ਦੇਖੋ ਉਹਨਾਂ ਦੇ ਪਿੱਛੋਂ ਉਹਨਾਂ ਦਾ ਪੁੱਤਰ ਬਾਬਾ ਸ੍ਰੀ ਚੰਦ ਜੀ ਬਣੇ, ਉਹਨਾਂ ਤੋਂ ਬਾਅਦ ਉਹਨਾਂ ਦੇ ਪੋਤਰੇ ਬਣੇ, ਦੇਖੋ ਤੁਹਾਡਾ ਨਾਮ ਬਹੁਤ ਚਮਕੇਗਾ ਦੁਨੀਆਂ ਦੇ ਵਿੱਚ। ਅਸ ਗੁਣਕਾਰ ਸੁਤਨ ਕੋ ਤਿਆਗਾ, ਪਰ ਕਹਿੰਦੀ ਤੁਸੀਂ ਇੰਨੇ ਗੁਣ ਵਾਲੇ ਪੁੱਤਰਾਂ ਨੂੰ ਛੱਡ ਕੇ ਕਰੋ ਦਾਸ ਪਰ ਬਹੁ ਅਨੁਰਾਗ, ਤੁਸੀਂ ਇੱਕ ਸਰਵਨ ਤੇ ਇੱਕ ਦਾਸ ਤੇ, ਯੂ ਆਰ ਮੋਰ ਹੈਪੀ ਵਿਦ ਅ ਸਰਵਨ, ਹਾਂਜੀ, ਯੂ ਹੈਵ ਅਬੈਂਡਨ ਯੋਰ ਚਿਲਡਰਨ ਫੋਰ ਦੈਟ, ਹਾਂਜੀ, ਤੁਸੀਂ ਇੱਕ ਆਪਣੇ ਸੇਵਕ ਤੇ ਨਹੀਂ ਖੁਸ਼ ਹੋ ਰਹੇ ਪਈ ਲੈਣਾ ਤੇ, ਹਾਂਜੀ, ਦੋਹਰਾ ਬਹੁਰ ਕਲਾ ਨਿਜ ਵਸਤ ਜੋ ਦੇਈ ਚਹਤ ਕੋ ਤਾਹੇ, ਕਹਿਣਗੇ ਦੇਖੋ ਚਾਹੀਦਾ ਤਾਂ ਤੁਹਾਨੂੰ ਇਹੀ ਹੈ ਜਿਹੜੀ ਵਸਤੂ ਤੁਹਾਡੇ ਕੋਲ ਹੈ ਨਾ, ਵਟ ਐਵਰ ਯੂ ਹੈਵ ਯੂ ਸ਼ੁੱਡ ਬੀ ਗਿਵਿੰਗ ਟੂ ਯੋਰ ਚਿਲਡਰਨ ਟੂ ਯੋਰ ਸੰਸ, ਹਾਂਜੀ, ਤਾਤਨ ਤੇ ਅਧਕਾਏ ਕਰ ਬੈਠ ਬੈਠਾ ਰਹੋ ਜਗਮਾਨ, ਕਹਿਣਗੇ ਉਹਨਾਂ ਨੂੰ ਵੱਡਾ ਕਰ, ਯੂ ਹੈਵ ਟੂ ਮੇਕ ਯੋਰ ਚਿਲਡਰਨ ਗ੍ਰੇਟਰ ਦੈਨ ਐਨੀਬਡੀ ਐਲਸ ਇਨ ਦਾ ਵਰਲਡ। ਹਾਂ ਦੇਖੋ ਹੁੰਦਾ ਤਾਂ ਇਸੇ ਤਰ੍ਹਾਂ ਹੀ ਹੈ ਨਾ, ਵਨ ਕਿੰਗ ਵਿਲ ਮੇਕ ਹਿਸ ਪ੍ਰਿੰਸ ਰਾਈਟ, ਹਿਸ ਓਨ ਸਨ ਐਸ ਅ ਪ੍ਰਿੰਸ ਐਂਡ ਦ ਕਿੰਗ ਇਨ ਫਿਊਚਰ, ਸੋ ਇਹ ਗੱਲ ਹੁੰਦੀ ਹੈ। ਕਹਿੰਦੇ ਤੁਸੀਂ ਕਿਉਂ ਵਿਪਰੀਤ ਕਰ ਰਹੇ ਹੋ? ਫਿਰ ਚੌਪੇ ਅਵਤਾਰਾ ਦਿੱਕ ਪਏ ਅਗਾਰੇ, ਕਹਿਣਗੇ ਦੇਖੋ ਉਹ ਗੱਲ ਛੱਡੋ, ਸ੍ਰੀ ਰਾਮ ਚੰਦਰ ਜੀ ਹੋਏ, ਸ੍ਰੀ ਕ੍ਰਿਸ਼ਨ ਜੀ ਹੋਏ, ਕਿੰਨੇ ਅਵਤਾਰ ਹੋਏ ਦੁਨੀਆਂ ਦੇ ਵਿੱਚ ਹੁਣ ਤੱਕ, ਕਿਨਹੂ ਨਾ ਕਬ ਐਸੀ ਮਤ ਧਾਰੀ, ਕਹਿਣਗੇ ਕਿਸੇ ਨੇ ਵੀ ਐਸਾ ਨਹੀਂ ਕੀਤਾ ਵੀ ਆਪਣੇ ਪੁੱਤਰਾਂ ਨੂੰ ਛੱਡ ਕੇ ਆਪਣੇ ਸੇਵਕ ਨੂੰ ਕੁਛ ਦਿੱਤਾ ਹੋਵੇ, ਹਾਂਜੀ, ਸੋ ਕਹਿੰਦੇ ਆਪਣੇ ਪੁੱਤਰਾਂ ਨੂੰ ਆਪਣੇ ਪੁੱਤਰਾਂ ਨੂੰ ਛੱਡ ਕੇ ਸੇਵਕ ਨੂੰ ਉਹਨਾਂ ਦਾ ਮਾਲਕ ਬਣਾ ਦੇਣਾ, ਸੋ ਕਹਿੰਦੀ ਐਸਾ ਤਾਂ ਕਿਤੇ ਹੋਇਆ ਨਹੀਂ। ਫਿਰ ਉਹ ਸੁਤਨ ਕੇ ਦਾਸ ਬਤਾਵਾ, ਹਾਂ ਇਸੇ ਤਰ੍ਹਾਂ ਹੀ ਕਹਿਣ ਲੱਗੇ ਆਪਣੇ ਪੁੱਤਰਾਂ ਨੂੰ ਛੱਡ ਕੇ ਆਪਣੇ ਦਾਸ ਨੂੰ ਆਪਣੀ ਗੱਦੀ ਤੇ ਬਿਠਾਉਣ ਲੱਗੇ ਹੋ ਤੁਸੀਂ, ਸੋ ਇਹ ਜਿਹੜਾ ਹੈ ਮਾਤਾ ਸੁਲੱਖਣੀ ਜੀ ਬੇਨਤੀ ਕਰ ਰਹੇ ਹਨ ਗੁਰੂ ਨਾਨਕ ਸਾਹਿਬ ਨੂੰ, ਹਾਂਜੀ, ਨਿਜ ਅਸਥਾਨੈ ਤਾਹੈ ਬਿਠਾਵਾ, ਹਾਂ ਆਪਣੇ ਥਾਂ ਤੇ ਉਹਨਾਂ ਨੂੰ ਬਿਠਾਉਣਾ ਚਾਹੁੰਦੇ ਹੋ ਆਪਣੇ ਸੇਵਕ ਨੂੰ, ਬਾਤ ਨਾਨੀ ਕੀ ਲਹਿ, ਕਹਿ ਲਗੇ ਇਹ ਗੱਲ ਚੰਗੀ ਨਹੀਂ, ਤੁਸੀਂ ਥੋੜੀ ਜਿਹੀ ਵਿਚਾਰ ਕਰ ਲਓ ਜੀ। ਕਵੀ ਸੰਤੋਖ ਸਿੰਘ ਜੀ ਜਿਵੇਂ ਲਿਖਦੇ ਆ ਨਾ, ਸੀ ਦੈਟਸ ਅ ਵੇ ਆਫ ਕਨਵਰਸਿੰਗ, ਇੱਕ ਤਰੀਕਾ ਹੁੰਦਾ ਹੈ ਗੱਲ ਕਰਨ ਦਾ, ਜਿਹੜਾ ਕਿ ਆਪਾਂ ਜਦੋਂ ਇਹ ਕਥਾ ਪੜ੍ਹਦੇ ਨਾ ਉਦੋਂ ਆਪਾਂ ਨੂੰ ਪਤਾ ਲੱਗਦਾ ਵੀ ਗੱਲ ਕਿਵੇਂ ਕਰੀ ਦੀ ਹੁੰਦੀ ਹੈ। ਜੇ ਅੱਜ ਕੱਲ੍ਹ ਦੇ ਬੰਦੇ ਹੋਣ, ਹਾਂ ਤੁਸੀਂ ਕੀ ਕਰ ਰਹੇ ਹੋ, ਤੁਹਾਨੂੰ ਪਤਾ ਨਹੀਂ ਤੁਹਾਡੇ ਪੁੱਤ ਹੈਗੇ, ਹਾਂਜੀ, ਆਹ ਦੇਖੋ ਕਿੰਨੀ ਸਿਸਟਮੈਟਿਕਲੀ ਗੱਲ ਚੱਲ ਰਹੀ ਹੈ, ਨੋ ਸ਼ੀ ਇਜ਼ ਗਿਵਿੰਗ ਹਰ ਪੁਆਇੰਟਸ ਵੈਰੀ ਪੋਲਾਈਟਲੀ, ਹੈ ਨਾ, ਐਂਡ ਦੈਨ ਸ਼ੀ ਇਜ਼ ਮੇਕਿੰਗ ਅ ਰੈਫਰੈਂਸ ਟੂ ਦ ਨੋਰਮਸ, ਵੀ ਨੋਰਮਸ ਦੇ ਵਿੱਚ ਕੀ ਹੁੰਦਾ ਅਤੇ ਤੁਸੀਂ ਕੀ ਕਰ ਰਹੇ ਹੋ, ਸੀ ਉਹ ਸਾਰੇ ਪੁਆਇੰਟਸ ਨੂੰ ਇਕੱਠੇ ਕਰ ਰਹੇ ਮਾਤਾ ਸੁਲੱਖਣੀ, ਦਿਸ ਇਜ਼ ਦ ਵੇ ਯੂ ਟੋਕ, ਹਾਂਜੀ, ਆਪਾਂ ਤਾਂ ਫੜਾ ਸੋਟਾ ਮਾਰਨ ਵਾਲੇ ਹਾਂ, ਤੇਰਾ ਜੋ ਹਿਰਦੈ ਇਹੋ ਚਾਹੇ ਤੁਮਾਰੇ, ਕਹਿਣਗੇ ਜੇ ਤੁਹਾਡੇ ਵਿੱਚ ਇਹ ਚਾਹਤ ਹੈ, ਇਫ ਦਿਸ ਇਜ਼ ਯੋਰ ਵਿਸ਼ ਦੈਟ ਯੂ ਨੀਡ ਟੂ ਡੂ, ਹਾਂਜੀ, ਸੰਤਤ ਚਿਤ ਮੈਂ ਤਪ ਹੈ ਨੀਤੀ, ਕਹਿਣਗੇ ਫਿਰ ਕੀ ਹੋਵੇਗਾ ਜੇ ਤੁਸੀਂ ਆਪਣੇ ਸੇਵਕ ਨੂੰ ਆਪਣੇ ਪੁੱਤਰਾਂ ਦਾ ਮਾਲਕ ਬਣਾਤਾ ਨਾ, ਸਾਰੀ ਉਮਰ ਤੁਹਾਡੇ ਪੁੱਤਰ ਤਪਦੇ ਰਹਿਣ, ਦੇ ਵਿਲ ਕੀਪ ਐਨੀਮਿਟੀ ਟੂਵਰਡਸ ਪਾਈ ਲੈਣਾ ਜੀ, ਸੋ ਸਾਰੀ ਉਮਰ ਉਹਨਾਂ ਨੂੰ ਉਹਨਾਂ ਨਾਲ ਗੁੱਸਾ ਹੋਵੇਗਾ ਵੀ ਸਾਡੀ ਗੱਦੀ, ਯੂ ਹੈਵ ਟੇਕਨ ਆਵਰ ਪਲੇਸ, ਆਵਰ ਰਾਈਟਫੁਲ ਪਲੇਸ ਯੂ ਹੈਵ ਟੇਕਨ, ਕਹਿਣਗੇ ਇਹ ਵੈਰ ਵਧੂਗਾ, ਸੀ ਅਨਦਰ ਪੁਆਇੰਟ ਸ਼ੀ ਮੇਡ ਵੈਰੀ ਵੈਲਿਡ। ਫਿਰ ਸੁਖ ਨਹਿ ਪਾਵਹਿ ਬਿਕੈ ਅਨੀਤੀ, ਹਾਂ ਕਹਿਣਗੇ ਸੁਖ ਨਹਿ ਪਾਵਹਿ, ਦੇਖੋ ਭਾਈ ਲੈਣੇ ਨੂੰ ਵੀ ਸੁੱਖ ਨਹੀਂ ਹੋਵੇਗਾ, ਉਹਨਾਂ ਨੂੰ ਵੀ ਦੁੱਖ ਲੱਗੇਗਾ ਵੀ ਇਹ ਦੋਵੇਂ ਪੁੱਤਰ ਗੁਰੂ ਨਾਨਕ ਸਾਹਿਬ ਜੀ ਦੇ ਮੇਰੇ ਅਗੇਂਸਟ ਨੇ, ਅਤੇ ਤੁਹਾਡੇ ਪੁੱਤਰਾਂ ਨੂੰ ਵੀ ਦੁੱਖ ਰਹਿੰਦਾ ਰਹੇਗਾ, ਸੋ ਦ ਬੋਥ ਪਾਰਟੀਜ਼ ਵੋਂਟ ਬੀ ਹੈਪੀ, ਵਾਈ ਆਰ ਯੂ ਕ੍ਰੀਏਟਿੰਗ ਸੱਚ ਅ ਸਿਚੁਏਸ਼ਨ। ਹਾਂਜੀ, ਫਿਰ ਭਗਤ ਵਛਲ ਸੁਣ ਕੇ ਅਸਬਾਨੀ, ਹੁਣ ਭਗਤ ਵਛਲ, ਵਛਲ ਵਿੱਚ ਪਿਆਰ, ਕਹਿੰਦੇ ਭਗਤਾਂ ਦਾ ਪਿਆਰਾ ਗੁਰੂ ਨਾਨਕ ਸਾਹਿਬ ਜੀ ਇਹ ਗੱਲ ਸੁਣ ਕੇ, ਕਿਰਤਕ ਕਾਲ ਲਾ ਤੂੰ ਸੰਠਾਨੀ, ਮਹਾਰਾਜ ਚੁੱਪ ਕਰਕੇ, ਮਹਾਰਾਜ ਜੀ ਸੈਟ ਪੁਆਇੰਟ, ਮਹਾਰਾਜ ਕੁਛ ਨਹੀਂ ਬੋਲੇ, ਚੁੱਪ ਕਰਕੇ ਮਹਾਰਾਜ ਨੇ ਆਪਣੇ ਨੇਤਰ ਬੰਦ ਕਰ ਲਏ, ਮਹਾਰਾਜ ਆਪਣੀ ਸਮਾਧੀ ਵਿੱਚ ਜੁੜ ਗਏ, ਹੀ ਡਿਡਨਟ ਸੇ ਐਨੀਥਿੰਗ। ਫਿਰ ਤੇ ਛਿਨ ਲੈ ਮੁਖਕ ਮੰਝਾਰੀ, ਹੁਣ ਦੇਖੋ ਨਾ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਪਤਾ ਹੈ ਜੇ ਮਾਤਾ ਸੁਲੱਖਣੀ ਨੂੰ ਹੁਣ ਜੇ ਦੁਨਿਆਵੀ ਗੱਲਾਂ ਨਾਲ ਸਮਝਾਈਏ ਨਹੀਂ ਸਮਝਾ ਸਕਦੇ, ਬਿਕੋਜ਼ ਸ਼ੀ ਹੈਵ ਪੁੱਟ ਐਵਰੀ ਪੁਆਇੰਟ ਬਿਫੋਰ ਹਿਮ, ਯੂ ਕੈਨ ਆਰਗਿਊ, ਬਿਕੋਜ਼ ਇਹ ਕਿ ਨਵੀਂ ਰੀਤ ਗੁਰੂ ਨਾਨਕ ਕਰਨ ਲੱਗੇ ਆ ਨਾ, ਦੈਟ ਨੈਵਰ ਐਵਰ ਹੈਪਨ ਇਨ ਦਾ ਵਰਲਡ ਬਿਫੋਰ, ਕਿਤੇ ਹੋਈ ਨਹੀਂ, ਸੋ ਕਹਿੰਦੇ ਜੇ ਐਸੀ ਗੱਲ ਹੈ ਜੇ ਹੁਣ ਕੁਛ ਕਿਹਾ
you can't say anything. Guru Nanak Sahib ji chup karke. Hun dekho what Guru Nanak does. Kehnde us vele ki hoya, ek billi aayi. Billi de muh de vich ek chuha si. You know, red. Billi ne red phadya, te ode muh ch oh chuha hai. Hanji, eh puratan billiyan ne. Ajkal diyan billiyan nahi phadiyan. Chuhiyan nahi phadiyan. Hanji, chuhiyan to dal diyan ne. ਹਾਂਜੀ ਮੈਂ ਦੇਖੀਆਂ ਚੂਹੀਆਂ ਜੋ ਚੂਹਾ ਆਉਂਦਾ ਹੈ ਬਿੱਲੀਆਂ ਨੂੰ ਭੱਜਣਾ ਪੈ ਜਾਂਦਾ ਜਿਵੇਂ ਕੁੱਤਿਆਂ ਨੂੰ ਬਿੱਲੀਆਂ ਨੂੰ ਦੇਖ ਕੇ ਡਰ ਲੱਗਦਾ ਹੈ ਨਾ ਸੋ ਇਹ ਗੱਲਾਂ ਜਿਹੜੀਆਂ ਪਿਛਲੀਆਂ ਨੇ ਹਾਂਜੀ ਬਿੱਲੀਆਂ ਪਿਛਲੀਆਂ ਕਾਫੀ ਉਹਨਾਂ ਦਾ ਜਿਹਾ ਉਹ ਮਰਿਆਦਾ ਪੁਰਸ਼ੋਤਮ ਸਨ ਹਾਂਜੀ ਉਹ ਜ਼ਰੂਰ ਰੈਡ ਨੂੰ ਫੜਦੇ ਉਹਨਾਂ ਨੇ ਖਾਣਾ ਨਹੀਂ ਖਾਣਾ ਵੱਡੇ ਉਹਨਾਂ ਦਾ ਵੱਡਾ ਦੁਸ਼ਮਣ ਉਹਨੇ ਫੜਨਾ ਹੀ ਫੜਨਾ ਹੈ ਨਾ ਦੈਟਸ ਹਾਊ ਇਟ ਵਰਕਸ ਹਾਂਜੀ ਪਰ ਇਹ ਕਲ ਯੁਗ ਹੈ ਐਨੀਥਿੰਗ ਹਾਂਜੀ ਸੋ ਉਹਨੇ ਕੀ ਕੀਤਾ ਉਹ ਅੱਧਾ ਕੁ ਰੈਟ ਖਾ ਕੇ ਉਹ ਬਿੱਲੀ ਨੇ ਆ ਕੇ ਮਹਾਰਾਜ ਦੇ ਦਰਬਾਰ ਦੇ ਸਾਹਮਣੇ ਨਾ ਜਿੱਥੇ ਮਹਾਰਾਜ ਬੈਠੇ ਸਨ ਜਿਵੇਂ ਮਹਾਰਾਜ ਇੱਥੇ ਬੈਠੇ ਨੇ ਉੱਥੇ ਮੂਹਰੇ ਜਾ ਕੇ ਉਹਨੇ ਛੱਡ ਦਿੱਤਾ ਅੱਧਾ ਖਾਧਾ ਹੋਇਆ ਰੈਟ ਕਿਉਂਕਿ ਬਿੱਲੀ ਕਿਤੇ ਵੀ ਰੈਟ ਨੂੰ ਪੂਰਾ ਨਹੀਂ ਖਾਂਦੀ ਹਾਂ ਉਹ ਵੀ ਇੱਕ ਮਰਿਆਦਾ ਬਿੱਲੀ ਦੀ ਬਿੱਲੀ ਵਿਲ ਨੈਵਰ ਈਟ ਦ ਹੋਲ ਰੈਟ ਬਿਕੋਜ਼ ਬਿੱਲੀ ਸੰਜਮੀ ਵੀ ਹੈ ਉਹ ਕਹਿੰਦੀ ਲਾਲਚ ਨਹੀਂ ਕਰਨਾ ਹਾਂਜੀ ਅੱਧਾ ਖਾ ਕੇ ਛੱਡ ਹਾਂਜੀ ਫਿਰ ਅੱਜਕਲ ਬਿੱਲੀਆਂ ਤਾਂ ਅੱਖਾਂ ਦਿਖਾਉਂਦੀਆਂ ਰੈਟ ਤੋਂ ਡਰਦੀਆਂ ਨੇ ਅੱਖਾਂ ਆਪਾਂ ਦਿਖਾਉਂਦੀਆਂ ਕਹਿਣ ਲੱਗੇ ਉਹ ਚੂਹਾ ਸਾਹਮਣੇ ਪਿਆ ਰਿਹਾ ਜੀ half eaten rat was just left abandoned before guru nanak so utthe mure pyar aya ji phir kripa nidan jab chakh dekhi jadon guru nanak sahib ji ne akhan kholiyan na mara ne oh rat dekhya ji samne pya adda khadda hoya karan sulakhni nishaa vasekhi us vele guru nanak sahib maharaj ne na mata sulakhni nu jawab ja answer den waste maharaj ne ki kita ji say how smart guru nanak is hanji ji most importantly jadon vi kuch hunda hai na ਸੀ ਜਦੋਂ ਆਪਾਂ ਘਰ ਵਿੱਚ ਕੋਈ ਡਿਸਕਸ਼ਨ ਕਰਦੇ ਹਾਂ ਇੱਕ ਪਾਰਟੀ ਹੌਟ ਹੋ ਜਾਂਦੀ ਹੈ ਦੂਜੀ ਪਾਰਟੀ ਫਿਰ ਚੁੱਪ ਨਹੀਂ ਕਰਦੀ ਉਹ ਜ਼ਿਆਦਾ ਬੋਲਦੀ ਹੈ ਸੋ ਵਟ ਹੈਪਨ ਝਗੜਾ ਹੋ ਗਿਆ ਜੀ ਸੀ ਗੁਰੂ ਨਾਨਕ ਵਾਸ ਵੈਰੀ ਸਮਾਰਟ ਐਂਡ ਹੀ ਵਾਸ ਅ ਪਰਫੈਕਟ ਗ੍ਰਿਸਟੀ ਮਹਾਰਾਜ ਚੁੱਪ ਕਰ ਗਿਆ ਰਾਈਟ ਨਾਓ ਮਹਾਰਾਜ ਨਿਊ ਦੈਟ ਮਾਤਾ ਜੀ ਨੂੰ ਦਿਖਾਉਣਾ ਹੈ ਵਟ ਹੀ ਸੀਜ਼ ਇਨ ਹਿਸ ਪੁੱਤਰ ਹੀ ਵਾਂਟਸ ਮਾਤਾ ਜੀ ਟੂ ਸੀ ਦ ਸੇਮ ਵਿਦਆਊਟ ਸੇਇੰਗ ਐਨੀਥਿੰਗ ਹਾਂ ਇਹਨੂੰ ਕਹਿੰਦੇ ਸਿਆਣਾ ਆਪਾਂ ਕੀ ਕਰਦੇ ਆਪਾਂ ਝਗੜਾ ਜ਼ਰੂਰ ਕਰ ਲੈਂਦੇ ਦਿਖਾਉਂਦੇ ਕੁਝ ਵੀ ਨਹੀਂ ਹੈ ਗੁੱਸਾ ਹੀ ਦਿਖਾਉਂਦੇ ਓਕੇ ਸੋ ਦੇਖੋ ਹੁਣ ਮਹਾਰਾਜ ਕੀ ਕਰਦੇ ਫਿਰ ਸ੍ਰੀ ਚੰਦ ਸੋ ਗਿਰਾ ਅਲਈ ਉੱਥੇ ਬੈਠੇ ਬਾਬਾ ਸ੍ਰੀ ਚੰਦ ਨੂੰ ਗੁਰੂ ਨਾਨਕ ਸਾਹਿਬ ਜੀ ਦੇਖ ਕੇ ਕਹਿਣ ਲੱਗੇ ਮੁਖਕ ਪਰੇ ਨਾ ਭਲ ਇਹ ਥਾਂ ਕਹਿਣਗੇ ਪੁੱਤਰ ਆ ਦੇਖ ਅੱਧੀ ਖਾਧੀ ਹੋਈ ਚੂਹੀ ਸਾਹਮਣੇ ਪਈ ਹੈ ਚੰਗੀ ਨਹੀਂ ਲੱਗਦੀ ਇਟ ਡਸਨਟ ਲੁੱਕ ਨਾਈਸ ਨਾਲੇ ਬੁਦਬੂ ਵੀ ਆਉਂਦੀ ਹੈ ਇਟ ਸਮੈਲਸ ਸੋ ਚੰਗਾ ਨਹੀਂ ਜੇ ਇੱਥੇ ਪਈ ਹੈ ਨਿਰਕਾਰ ਸੰਗ ਉਚਾਏ ਲਜਾਵੋ ਕਹਿੰਗੇ ਤੁਸੀਂ ਆਇੰਕ ਬਾਬਾ ਸ੍ਰੀ ਚੰਦ ਇਹਨਾਂ ਨੂੰ ਨਾ ਚੂਹੀ ਨੂੰ ਚੁੱਕ ਕਰਕੇ ਬਾਹਰ ਲੈ ਜਾਓ ਬਾਹਰ ਜਾ ਕੇ ਸੱਟੇ ਹੋ ਹਾਂਜੀ ਜਾਂ ਉਹਨਾਂ ਦਾ ਜਿਹੜਾ ਹੈ ਸੰਸਕਾਰ ਕਰ ਦਿਓ ਜਾਂ ਦੱਬ ਦਿਓ ਕੁਛ ਕਰੋ ਉਹਦਾ ਹਾਂਜੀ ਬਾਹਰ ਦਰ ਗੇਰੋਂ ਪੁਨ ਆਵੋ ਹਾਂ ਕਹਿੰਗੇ ਬਾਹਰ ਇਹਦਾ ਕਿਰਿਆ ਕਰਮ ਕਰਕੇ ਤੂੰ ਫਿਰ ਵਾਪਸ ਆ ਜਾ ਪਰ ਇਹ ਚੂਹੀ ਦਾ ਕੰਮ ਕਰਿਆ ਪਹਿਲਾਂ ਬਾਹਰ ਜਾ ਕੇ ਹਾਂਜੀ ਸ੍ਰੀ ਚੰਦ ਸੁਣ ਬੈਨ ਅਲਾਏ ਹੁਣ ਬਾਬਾ ਸ੍ਰੀ ਚੰਦ ਨੇ ਜਦੋਂ ਇਹ ਗੱਲ ਸੁਣੀ ਬਾਬਾ ਸ੍ਰੀ ਚੰਦ ਨੇ ਕੀ ਕਿਹਾ ਜੀ ਦੇਖੇ ਮੈਂ ਇਸ਼ਟੀ ਬਹੁਤ ਆਏ ਕਹਿੰਦੇ ਪਿਤਾ ਜੀ ਮੈਂ ਬੜੇ ਮੈਜੀਸ਼ੀਅਨ ਦੇਖੇ ਨੇ ਦੁਨੀਆ ਵਿੱਚ ਤੇ ਇਸ਼ਟੀ ਮਿਸ ਮਿਊਜ਼ੀਸ਼ੀਅਨਸ ਅਨੇ ਬੁਝਾ ਕੇ ਓਕੇ ਮੈਜੀਸ਼ੀਅਨਸ ਹੈ ਮਿਊਜ਼ੀਸ਼ੀਅਨਸ ਹਾਂਜੀ ਮੈਜੀਸ਼ੀਅਨਸ ਜੀ ਮੈਂ ਬੜੇ ਦੇਖੇ ਨੇ ਜੀ ਦੁਨੀਆ ਵਿੱਚ ਖਾਲਨ ਕੀ ਮੰਝਾਰ ਬਣਾ ਕਹਿਣ ਲੱਗੇ ਮੈਂ ਇਹ ਵੀ ਦੇਖਿਆ ਕਹਿਣ ਲੱਗੇ ਜਿਹੜੇ ਸ਼ਿਲਾ ਮਾਤਾ ਹੁੰਦੇ ਆ ਮੈਂ ਸ਼ਿਲਾ ਮਾਤਾ ਕਹਿੰਦੇ ਆ ਕਹਿੰਦੇ ਕੀ ਹੁੰਦਾ ਕਹਿੰਦੇ ਇੱਕ ਖੱਲ ਨੂੰ ਲੈਦਰ ਨੂੰ ਲੈ ਕੇ ਉਹ ਬਿੱਲੀ ਬਣਾ ਦਿੰਦੇ ਮੈਂ ਦੇਖੇ ਆ ਕਹਿੰਦੇ ਐਸੇ ਹਾਂਜੀ ਮੈਜੀਸ਼ੀਅਨ ਹਾਂਜੀ ਜਿਹੜੇ ਖੱਲ ਨੂੰ ਲੈ ਕੇ ਬਿੱਲੀ ਬਣਾ ਦਿੰਦੇ ਆ ਫਿਰ ਕੀ ਕਰਦੇ ਆ ਜੀ ਪੰਖ ਕਬੂਤਰ ਕਰਾ ਹਾਂ ਫਿਰ ਕਹਿੰਦੇ ਉਹਨੂੰ ਕਬੂਤਰ ਦੇ ਜਿਹੜੇ ਹਨ ਪੰਖ ਉਹਨਾਂ ਦੇ ਵਿੰਗਸ ਲਾ ਕੇ ਕਬੂਤਰ ਦੇ ਉਹਨਾਂ ਨੂੰ ਉਡਾ ਵੀ ਦਿੰਦੇ ਆ ਕਹਿੰਦੇ ਮੈਂ ਬੜੇ ਬੜੇ ਦੇਖੇ ਆ ਜੀ ਦੇਖੋ ਕਿੰਨਾ ਐਡਵਾਂਸ ਸੀ ਜੀ ਉਸ ਵੇਲੇ ਫਿਰ ਕਰੋ ਰੇਤ ਕਸ਼ਤ ਨੇ ਸਮਾਨਾ ਕਹਿ ਲਗੇ ਮਹਾਰਾਜ ਪਿਤਾ ਜੀ ਤੁਸੀਂ ਵੈਸੇ ਹੀ ਰੀਤਾਂ ਕਰਦੇ ਆ ਇੱਕ ਮੈਜਿਕ ਸ਼ੋ ਕਰ ਰਹੇ ਹਾਂ ਮਹਾਰਾਜ ਜੀ ਕੀ ਕਰ ਰਹੇ ਹੋ ਤੁਸੀਂ ਫਿਰ ਠੱਟਿਓ ਕਪਟ ਤੁਮ ਮੈਂ ਮਨ ਜਾਣਾ ਮੈਂ ਕਹਿੰਦਾ ਬਾਬਾ ਸ੍ਰੀ ਚੰਦ ਪਿਤਾ ਜੀ ਮੈਂ ਜਾਣਦਾ ਤੁਸੀਂ ਕਰਨਾ ਹੋਰ ਕੁਛ ਕਰਨਾ ਚਾਹੁੰਦੇ ਹੋ ਤੁਸੀਂ ਕਹਿੰਦੇ ਹੋਰ ਕੁਛ ਆਈ ਅੰਡਰਸਟੈਂਡ ਯੂ ਵੈਰੀ ਵੈਲ ਹਾਂਜੀ ਸ਼ੁਕਰ ਕੁਕਰ ਨਿਜ ਸੰਗ ਲਾਏ ਕਹਿ ਲਗੇ ਹੁਣ ਇਹ ਪਹਿਲਾਂ ਰਿਲੇਟ ਕਰਦੇ ਨੇ ਬਾਬਾ ਸ੍ਰੀ ਚੰਦ ਪਹਿਲਾਂ ਗੱਲ ਰਿਲੇਟ ਕਰਦੇ ਨੇ ਜਦੋਂ ਗੁਰੂ ਨਾਨਕ ਸਾਹਿਬ ਨੇ ਨਾ ਆਪਣੇ ਨਾਲ ਕੁੱਤੇ ਲੈ ਲਏ ਸੀਗੇ
ਤੇ ਥੋੜੀਆਂ ਛੁਰੀਆਂ ਲੈ ਲਈਆਂ ਸੀਗੀਆਂ ਤੇ ਮਹਾਰਾਜ ਨੇ ਐਸਾ ਕੀਤਾ ਜਿਵੇਂ ਮਹਾਰਾਜ ਹੀ ਪਾਗਲ ਹੋ ਗਏ ਹੁੰਦੇ ਹਨਾ। ਤਨਕ ਰੂਪ ਹਾਂ ਰਾਹ ਕਰਤਾ ਗਿਆ, ਤੁਸੀਂ ਉਹ ਡਰਾਉਣਾ ਜਿਹਾ ਮੂੰਹ ਬਣਾ ਕੇ ਮਹਾਰਾਜ ਨੇ ਬਣਾ ਲਿਆ ਸੀ ਪੇਸ਼। ਫਿਰ ਮਹਾਰਾਜ ਤੁਰਦੇ ਗਏ ਕੁੱਤੇ ਤੇ ਬਿੱਲਿਆਂ ਨੂੰ ਲੈ ਕੇ, ਫਿਰ ਮਹਾਰਾਜ ਚਲੇ ਗਏ, ਕਈ ਟੈਸਟ ਦਿੱਤੇ। ਪਿੱਛੇ ਬਾਬਾ ਬੁੱਢਾ ਜੀ, ਭਾਈ ਭਗੀਰਥ ਜੀ, ਭਾਈ ਲਹਿਣਾ ਜੀ ਆਉਂਦੇ, ਅਖੀਰ ਤੇ ਜਾ ਕੇ ਫਿਰ ਕੀ ਕਰਦੇ ਸਨ, ਹਾਂ ਕਹਿਣ ਲੱਗੇ, ਫਿਰ ਬਾਹਰ ਜਾ ਕੇ ਅਖੀਰ ਦਾ ਟੈਸਟ ਕੀ ਕੀਤਾ, ਕਹਿਣ ਲੱਗੇ ਇੱਕ ਮੁਰਦਾ ਦਾ ਸਰੀਰ ਦਿਖਾਤਾ। ਹੀ ਸ਼ੋਡ ਅ ਡੈਡ ਬੋਡੀ ਵਿਦ ਅ ਵਾਈਟ ਕਲੋਥ ਅਬਵ ਇਟ, ਕਫਨ ਉੱਤੇ ਪਾਇਆ ਹੋਇਆ ਸੀ। ਫਿਰ ਕਰ ਕਹਿ ਦਿਓ ਤੇ ਹਾਵਲ ਸੋ, ਕਹਿਣ ਲੱਗੇ ਫਿਰ ਕੀ ਕੀਤਾ ਤੁਸੀਂ ਭਾਈ, ਤੁਸੀਂ ਸਾਰੇ ਸਿੱਖਾਂ ਨੂੰ ਕਿਹਾ, ਬਾਬਾ ਬੁੱਢਾ ਜੀ ਨੂੰ ਕਿਹਾ, ਭਾਈ ਭਗੀਰਥ ਜੀ ਨੂੰ ਕਿਹਾ ਤੇ ਭਾਈ ਲਹਿਣੇ ਨੂੰ ਕਿਹਾ, ਕਹਿੰਦੇ ਮੁਰਦਾ ਪਿਆ ਹੈ, ਜੇ ਤੁਸੀਂ ਸਾਡੇ ਨਾਲ ਰਹਿਣਾ ਮੁਰਦਾ ਖਾਓ। ਉਸ ਵੇਲੇ ਕਹਿੰਦੇ ਬਾਬਾ ਬੁੱਢਾ ਜੀ, ਭਾਈ ਭਗੀਰਥ ਪਿੱਛੇ ਜਾ ਕੇ ਲੁਕ ਗਏ, ਕਹਿੰਦੇ ਹੁਣ ਮੁਰਦਾ ਕੌਣ ਖਾਵੇ, ਵੀ ਆਰ ਨੋਟ ਕੈਨੀਬਲਸ, ਹਾਂਜੀ ਹੁਣ ਕਿਵੇਂ ਖਾਵੇ। ਤੇ ਭਾਈ ਲਹਿਣਾ ਜੀ ਹੱਥ ਜੋੜ ਕੇ ਕੀ ਕੀਤਾ, ਭਾਈ ਲਹਿਣਾ ਨਾ ਪਰਿਕਰਮਾ ਕਰਨ ਲੱਗ ਗਏ ਉਸ ਮੁਰਦੇ ਦੀਆਂ। ਸੋ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਪੁਰਖਾ ਤੂੰ ਕੀ ਕਰੀ ਜਾਂਦਾ, ਗੇੜੇ ਕੱਢੀ ਜਾਂਦਾ, ਹਾਂਜੀ ਕਹਿੰਦੇ ਮਹਾਰਾਜ ਤੁਸੀਂ ਦੱਸਿਆ ਨੀ ਮੈਂ ਸਿਰ ਦੇ ਪਾਸੋਂ ਖਾਵਾਂ ਕਿ ਪੈਰਾਂ ਪਾਸੋਂ ਖਾਵਾਂ, ਕਿਹੜੇ ਪਾਸੋਂ ਸ਼ੁਰੂ ਕਰ। ਮਹਾਰਾਜ ਕਹਿੰਦੇ ਸਿਰ ਦੇ ਪਾਸੋਂ ਖਾਓ, ਕਿ ਉਹਨੇ ਚੱਕਿਆ ਤੇ ਕੜਾ ਪ੍ਰਸ਼ਾਦ ਬਣ ਗਿਆ। ਸੋ ਕਹਿੰਦੇ ਜੋ ਇਹ ਸਾਖੀ ਨੂੰ ਬਾਬਾ ਸ੍ਰੀ ਚੰਦ ਰਿਲੇਟ ਕਰਕੇ ਗੁਰੂ ਨਾਨਕ ਨੂੰ ਦੱਸ ਰਹੇ ਕਿ ਵੀ ਤੁਸੀਂ ਇਹ ਗੱਲ ਪਹਿਲੀ ਵਾਰੀ ਨਹੀਂ ਕਰ ਰਹੇ, ਤੁਸੀਂ ਅੱਗੇ ਵੀ ਬਥੇਰੀ ਵਾਰੀ ਕਰ ਚੁੱਕੇ ਹੋ। ਹਾਂਜੀ ਕੋ ਐਸੋ ਛਲ ਬਹਰੋ ਹੋਈ, ਹਾਂ ਕਹਿਣ ਲੱਗੇ ਤੁਸੀਂ ਐਸਾ ਛਲ ਕਹਿੰਦੇ ਫਿਰ ਮੁੜ ਕੇ ਕਰ ਰਹੇ ਹੋ, ਹਾਂਜੀ ਉਹ ਰਿਪੀਟਿੰਗ ਦ ਸੇਮ ਥਿੰਗ ਅਗੇਨ। ਹਾਂਜੀ ਫਿਰ ਮੁਜਬ ਲੋਕ ਨੇ ਚਾਹੇ ਨਾ ਕੋਈ, ਕਹਿਣ ਲੱਗੇ ਪਿਤਾ ਜੀ ਮੈਨੂੰ ਇਹ ਸਾਰੀਆਂ ਚੀਜ਼ਾਂ ਦੇਖਣ ਦਾ ਕੋਈ ਚਾਹ ਨਹੀਂ, ਆਈ ਡੋਂਟ ਲਾਈਕ ਟੂ ਸੀ ਆਲ ਦਿਸ, ਯੂ ਨੋ ਆਈ ਡੋਂਟ ਲਾਈਕ ਟੂ ਸੀ ਆਲ ਦਿਸ, ਯੂ ਨੋ ਇਟਸ ਇਨਾਫ ਇਸ ਇਨਾਫ। ਹਾਂਜੀ ਫਿਰ ਔ ਨਾ ਉਚੋ ਉਚਾਵੋ ਮ੍ਰਿਤਕ ਜੋ, ਹਾਂ ਕਹਿਣ ਲੱਗੇ ਜੋ ਚੀਜ਼ ਮਰ ਗਈ ਮੈਂ ਨਹੀਂ ਉਹਨੂੰ ਹੱਥ ਲਾਉਂਦਾ, ਮੈਂ ਨਹੀਂ ਉਹਨੂੰ ਚੱਕਣਾ, ਜਵਾਬ ਦਿੱਤਾ ਜੀ ਬਾਬਾ ਸ੍ਰੀ ਚੰਦ ਨੇ। ਫਿਰ ਅਸ ਕਹਿ ਦੂਸ਼ਣ ਮੁਕਤੇ ਠਾਨੀ, ਇਸ ਕਰਕੇ ਚੁੱਪ ਕਰਕੇ ਬਹਿ ਗਿਆ ਫਿਰ ਬਾਬਾ ਸ੍ਰੀ ਚੰਦ, ਫਿਰ ਮੁੜ ਕੇ ਬਾਬਾ ਸ੍ਰੀ ਚੰਦ ਨਹੀਂ ਬੋਲੇ। ਹਾਂਜੀ ਦੁਤੀਆ ਤਾਤ ਸੋ ਕਹਿ ਕੁਰਬਾਨੀ, ਕਹਿਣ ਲੱਗੇ ਉਸ ਵੇਲੇ ਜਿਹੜਾ ਹੈ ਦੁਤੀਆ, ਕਹਿਣ ਲੱਗੇ ਫਿਰ ਆਪਣੇ ਦੂਜੇ ਪੁੱਤਰ ਨੂੰ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਲਖਮੀ ਦਾਸ ਨੋ ਸੋ ਉਠਾ, ਕਹਿਣ ਲੱਗੇ ਲਖਮੀ ਦਾਸ ਤੂੰ ਉੱਠ ਕੇ ਚੱਕ ਲਾ, ਤੂੰ ਜਾ ਕੇ ਉਠਾ, ਤੇਰਾ ਭਰਾ ਤਾਂ ਹੁਣ ਨਹੀਂ ਜਾਂਦਾ, ਤੂੰ ਚੱਕ, ਹਾਂਜੀ ਤੂੰ ਕਰ ਲਾ ਕੰਮ। ਹਾਂਜੀ ਫਿਰ ਨਿਕਟਨਾ ਨੀਕੇ ਵਹਿਰ ਬਗਾ, ਹਾਂ ਕਹਿੰਦੇ ਚੰਗੀ ਨਹੀਂ ਲੱਗਦੀ ਇੱਥੇ ਪਈ, ਚੱਕ ਕੇ ਬਾਹਰ ਸੱਟਿਆ। ਹਾਂਜੀ ਤਬ ਬੋਲਿਓ ਸੋ ਸੁਣੀਏ ਤਾਤਾ, ਹੁਣ ਬਾਬਾ ਲਖਮੀ ਦਾਸ ਕੀ ਕਹਿੰਦੇ, ਕਹਿੰਦੇ ਪਿਤਾ ਜੀ ਮੇਰੀ ਵੀ ਇੱਕ ਗੱਲ ਸੁਣ ਲਓ, ਹਮਕੋ ਉਚਿਤ ਨਾ ਐਸੀ ਬਾਤਾਂ, ਕਹਿਣ ਲੱਗੇ ਪਿਤਾ ਜੀ ਅਸੀਂ ਚੰਗੇ ਲੱਗਦੇ ਹਾਂ ਮੁਰਦਾ ਇੱਕ ਚੂਹੇ ਨੂੰ ਚੱਕਦੇ, ਹੈ ਨਾ ਯੂ ਕੈਟ ਹੈਵ ਸਟੇਟਸ ਮੈਨ, ਤੁਸੀਂ ਲੁੱਕ ਗੁੱਡ ਫੋਰ ਮੀ। ਹਾਂਜੀ ਸ਼ੇਰ ਮ੍ਰਿਤਕ ਮੂਕ ਕੀ ਹਾਥ ਨਾ ਲਾ, ਹਾਂ ਕਹਿਣ ਲੱਗੇ ਮੈਂ ਇੱਕ ਮਰੀ ਹੋਈ ਚੂਹੀ ਨੂੰ ਹੱਥ ਲਾਵਾਂ, ਕਮ ਔਨ। ਹਾਂਜੀ ਕਾਹੋ ਨਾ ਔਰ ਪਾਸ ਪੁਚਾਵੋ, ਮਹਾਰਾਜ ਜੇ ਤੁਸੀਂ ਕਹੋ ਬਹੁਤ ਸਾਰੇ ਸੇਵਕ ਬੈਠੇ ਨੇ ਮੈਂ ਹੋਰਾਂ ਤੋਂ ਚੁਕਾ ਦਿੰਦਾ ਹੈ, ਹਾਂਜੀ ਕਿੰਨੇ ਤਾਂ ਬੈਠੇ ਉੱਥੇ, ਮਹਾਰਾਜ ਕਿਉਂ ਮੈਂ ਹੀ ਚੱਕਾਂ, ਮੈਂ ਵਾਈ ਮੀ, ਦੱਸ ਵਾਈ ਇੱਕ ਸੌਂਗ ਵੀ ਹੈਗਾ ਨਾ ਵਾਈ ਮੀ। ਹਾਂਜੀ ਫਿਰ ਅਸ ਕਹਿ ਤੂਸ਼ਨ ਮਾਨ ਵਸੇਖਾ, ਕਹਿਣ ਲੱਗੇ ਅਸ ਕਹਿ ਤੂਸ਼ਨ, ਕਹਿਣ ਲੱਗੇ ਇਹ ਕਹਿ ਕੇ ਬਾਬਾ ਲਖਮੀ ਦਾਸ ਵੀ ਚੁੱਪ ਕਰ ਗਏ, ਹੀ ਡਿਡਨਟ ਸਪੀਕ ਐਨੀਥਿੰਗ ਆਫਟਰ ਦੈਟ। ਕਹਿਣ ਮਾਨ ਵਸੇਖਾ, ਉਹਨਾਂ ਨੂੰ ਬੜਾ ਮਾਣ ਸੀ ਵੀ ਅਸੀਂ ਗੁਰੂ ਦੇ ਪੁੱਤਰ ਹਾਂ, ਗੁਰੂ ਨਾਨਕ ਜਿਹਨੂੰ ਸਾਰੀ ਦੁਨੀਆਂ ਮੱਥਾ ਟੇਕਦੀ ਹੈ ਮੇਰਾ ਪਿਤਾ ਹੈ, ਹਾਂਜੀ ਉਹਨਾਂ ਨੂੰ ਮਾਣ ਸੀ। ਫਿਰ ਤਬ ਲੈਣੇ ਦੇ ਸ੍ਰੀ ਗੁਰ ਦੇਖਾ, ਫਿਰ ਕੀ ਕੀਤਾ ਐਸ ਯੂਸ਼ਲ ਗੁਰੂ ਨਾਨਕ ਸਾਹਿਬ ਨੇ ਭਾਈ ਲਹਿਣੇ ਵੱਲ ਦੇਖਿਆ, ਭਾਈ ਲਹਿਣੇ ਵੱਲ ਦੇਖ ਕੇ ਕੀ ਕਹਿਣ ਲੱਗੇ ਜੀ, ਕੀ ਬਚਨ ਕੀਤਾ, ਉਠੋ ਤੂੰ ਹੀ ਕਰਤਾਰ ਪਿਆਰੇ, ਕਹਿਣ ਲੱਗੇ ਹੇ ਕਰਤਾਰ ਪਿਆਰੇ, ਹੇ ਪਰਮੇਸ਼ਰ ਦੇ ਪਿਆਰੇ ਤੂੰ ਉੱਠ। ਹਾਂਜੀ ਫਿਰ ਮਹਾਰਾਜ ਇਹ ਨਹੀਂ ਪੁੱਛਿਆ, ਮਹਾਰਾਜ ਇਹ ਨਹੀਂ ਦੱਸਿਆ ਵੀ ਇਸਕੀ ਚੂਹੀ ਸੱਟਣੀ ਹੈ, ਮਹਾਰਾਜ ਕਹਿੰਦੇ ਕਰਤਾਰ ਦੇ ਪਿਆਰੇ ਤੂੰ ਉੱਠ, ਕਿਉਂਕਿ ਪਤਾ ਇਹੀ ਉੱਠਣ ਵਾਲਾ। ਹਾਂਜੀ ਫਿਰ ਮੁਖ ਚਾਏ ਵਹਿਰ ਦੇਹੋ ਢਾਰੇ, ਕਹਿਣ ਲੱਗੇ ਚਲੋ ਚੱਕੋ ਇਹ ਚੂਹੀ ਨੂੰ ਬਾਹਰ ਜਾ ਕੇ ਕਰੋ ਇਹਨਾਂ ਦਾ ਕਿਰਿਆ ਕੰਮ, ਆਦੋ ਬਚਨ ਸੁਰਤ ਤਤਕਾਲ, ਦੇਖੋ ਭਾਈ ਲਹਿਣੇ ਨੇ ਹਜੇ ਅੱਧਾ ਹੀ ਬਚਨ ਸੁਣਿਆ, ਓਨਲੀ ਹਾਫ ਵੇ, ਭਾਈ ਲਹਿਣਾ ਉੱਠ ਖੜਿਆ, ਉਸ ਵੇਲੇ ਉੱਠ ਕੇ ਉਠਿਓ ਉਠਾਈ ਤੁਰਤ ਬੇਸ਼ਾਲਾ, ਕਹਿਣ ਲੱਗੇ ਉੱਠ ਕੇ ਉਸੇ ਵੇਲੇ ਚੂਹੀ ਨੂੰ ਚੁੱਕ ਕੇ ਆਪਣੇ ਹੱਥ ਦੇ ਨਾਲ ਬੜੇ ਸਤਿਕਾਰ ਨਾਲ ਭਾਈ ਲਹਿਣਾ ਜੀ ਚੁੱਕ ਕੇ ਲੈ ਕੇ ਗਏ, ਕਿਉਂਕਿ ਗੁਰੂ ਨਾਨਕ ਦੀ ਨਿਗਾਹ ਪੈ ਗਈ। ਸਭ ਇਤਿਹਾਸਕਾਰਾਂ ਨੇ ਇਹ ਵੀ ਲਿਖਿਆ ਗੁਰੂ ਨਾਨਕ ਸਾਹਿਬ ਦੇ ਬਚਨ ਦੇ ਕਰਕੇ ਉਹ ਚੂਹੀ ਨੂੰ ਆਪਣੇ ਸਿਰ ਤੇ ਚੁੱਕਿਆ ਭਾਈ ਲਹਿਣੇ ਨੇ, ਕਿ ਮੇਰੇ ਗੁਰੂ ਦਾ ਬਚਨ ਤੇ ਮੇਰੇ ਗੁਰੂ ਦੀ ਨਿਗਾਹ ਹੋ ਗਈ ਚੂਹੀ ਤੇ, ਕਿਉਂਕਿ ਆਪਣੇ ਸਾਖੀ ਦਾ ਪਤਾ ਹੈ ਨਾ ਮੁਰਦੇ ਨੂੰ ਸੰਸਕਾਰ ਹੋ ਰਿਹਾ ਸੀ, ਧੂਏ ਨੂੰ ਦੇਖ ਕੇ ਮਹਾਰਾਜ ਕਿਹਾ ਉੱਥੇ ਅੱਗ ਮਿਲੇਗੀ, ਤੇ ਉਹ ਮੁਰਦੇ ਦੀ ਕਲਿਆਣ ਹੋ ਗਈ ਸੀ ਕਿਉਂਕਿ ਗੁਰੂ ਨਾਨਕ ਦੀ ਨਿਗਾਹ ਉਹਦੇ ਸੰਸਕਾਰ ਵਾਲੀ ਅੱਗ ਦੇ ਧੂਏ ਤੇ ਪੈ ਗਈ ਸੀ, ਨੋਟ ਈਵਨ ਦ ਬੋਡੀ, ਹਾਂਜੀ ਨੋਟ ਈਵਨ ਅ ਟੱਚ। ਸੋ ਕਹਿੰਦੇ ਭਾਈ ਲਹਿਣੇ ਨੇ ਚੁੱਕ ਕੇ ਚੂਹੀ ਨੂੰ ਬਾਹਰ ਲੈ ਗਏ। ਹਾਂਜੀ
ਕਿਤ ਕਦੂਰ ਜਾਏ ਸੋ ਢਾਈ, ਕਹਿਣਗੇ ਕੁਝ ਕਦੂਰ ਜਾ ਕੇ ਉਹਦਾ ਕਿਰਿਆ ਕੰਮ ਕਰ ਦਿੱਤਾ ਜੀ ਚੂਹੀ ਦਾ, ਤੇ ਛਿੰਨ ਸ੍ਰੀ ਗੁਰ ਗਿਰਾ ਉਚਾਰੀ। ਉਸ ਵੇਲੇ ਗੁਰੂ ਨਾਨਕ ਸਾਹਿਬ ਨੇ ਬਚਨ ਕੀਤੇ ਜੀ, ਕੀ ਕਿਹਾ? ਮੂਲੇ ਸੂਤਾ ਪਿਖੋ ਮਨ ਗੁਨੀਏ। ਹੁਣ ਮਾਤਾ ਸੁਲੱਖਣੀ ਜੀ ਨੇ ਗੁਰੂ ਨਾਨਕ ਨੂੰ ਐਡਰੈਸ ਕੀਤਾ ਸ੍ਰੀ ਚੰਦ ਪਿਤਾ, ਠੀਕ ਹੈ ਨਾ ਜੀ। ਹੁਣ ਗੁਰੂ ਨਾਨਕ ਕਿਵੇਂ ਐਡਰੈਸ ਕਰਦੇ ਆ ਜੀ ਮਾਤਾ ਸੁਲੱਖਣੀ ਜੀ ਨੂੰ? ਹਾਂਜੀ, ਮੂਲ ਸ੍ਰੀ ਚੰਦ ਮਾਤਾ, ਆ ਗੁੱਡ ਗੈਸ। ਮਹਾਰਾਜ ਨੇ ਮਾਤਾ ਸੁਲੱਖਣੀ ਜੀ ਕੀ ਕਿਹਾ? ਮੂਲੇ ਸੁੱਤਾ, ਕਿਉਂਕਿ ਮਾਤਾ ਸੁਲੱਖਣੀ ਜੀ ਦੇ ਪਿਤਾ ਜੀ ਦਾ ਨਾਂ ਸੀ ਮੂਲਾ, ਮੂਲਾ ਖੱਤਰੀ ਨਾ, ਕਹਿੰਦੇ ਮੂਲੇ ਸੁੱਤਾ, ਮੂਲੇ ਦੀ ਪੁੱਤਰੀ। ਕਹਿਣ ਲੱਗੇ ਵੇਖੋ ਗੁਣ ਗੁਣ ਗੁਣੀਏ, ਕਹਿੰਦੇ ਆ ਤੂੰ ਦੇਖਿਆ ਤੇਰੇ ਸਾਹਮਣੇ ਕੀ ਹੋਇਆ, ਥੋੜ੍ਹੀ ਜਿਹੀ ਵਿਚਾਰ ਕਰ। ਹਾਂਜੀ, ਉਸ ਵੇਲੇ ਜਿਵੇਂ ਅੱਜ ਕੱਲ੍ਹ ਕਹਿੰਦੇ ਆ ਨਾ ਉਸਲਾ ਸੰਗਤ ਦੀ ਡਾਲਿੰਗ ਡੁਲਿੰਗ ਵਰਤੇ ਤਾਂ ਨਹੀਂ ਹੁੰਦੀ। ਹਾਂਜੀ ਚਲੋ, ਮੈਂ ਕੁਛ ਵੀ ਕਹਿੰਦਾ ਤੇਰੇ ਅੱਖਾਂ ਦੇ ਸਾਹਮਣੇ ਤੂੰ ਸਭ ਕੁਛ ਦੇਖਿਆ। ਫਿਰ ਮਨ ਹੈ ਕਹਿਓ ਨਾ ਬਚਨ, ਕਹਿਣਗੇ ਮੇਰੇ ਪੁੱਤਰਾਂ ਨੇ ਤਾਂ ਕਿਤੇ ਬਚਨ ਹੀ ਨੀ ਮੰਨਿਆ ਸਾਡਾ, ਜੋ ਅਸੀਂ ਕਿਹਾ ਸਾਨੂੰ ਉੱਤੋਂ ਜਵਾਬ ਹੀ ਦਿੱਤੇ ਨੇ ਉਹਨਾਂ ਨੂੰ, ਸਾਡੀ ਨਹੀਂ ਉਹਨਾਂ ਨੇ ਕਿਤੇ ਵੀ ਗੱਲ ਸੁਣ। ਫਿਰ ਦੇਖੋ ਮਹਾਰਾਜ ਕਿਵੇਂ ਸਮਝਾਉਂਦੇ ਨੇ ਮਾਤਾ ਸੁਲੱਖਣੀ ਜੀ ਨੂੰ, ਕਹਿੰਦੇ ਕਿਸੇ ਦੇ ਹੱਥ ਦੀ ਗੱਲ ਨਹੀਂ, ਮੈਂ ਨਹੀਂ ਕਹਿੰਦਾ ਬਾਬਾ ਸ੍ਰੀ ਚੰਦ ਬਾਬਾ ਲਕਸ਼ਮੀ ਦਾਸ ਜਿਹੜੇ ਮੇਰੇ ਪੁੱਤਰ ਨੇ ਇਹ ਗਲਤ ਨੇ, ਨਹੀਂ ਕਹਿੰਦੇ ਇਹ ਗੱਲ ਕਿਸੇ ਦੇ ਹੱਥ ਵਿੱਚ ਨਹੀਂ, ਇਹ ਤਾਂ ਪਰਮਾਤਮਾ ਦੇ ਹੱਥ ਵਿੱਚ ਹੈ। ਕਿ ਜੋ ਕਰਦਾ ਪਰਮਾਤਮਾ ਕਰਦਾ, ਬੰਦਾ ਨਹੀਂ ਕਰਦਾ, ਬੰਦਾ ਕੀ ਕਰ ਸਕਦਾ, ਜੋ ਕਰਦਾ ਪਰਮਾਤਮਾ ਕਰਦਾ। ਫਿਰ ਜਿਸ ਪਰ ਕਰਨਾ ਦ੍ਰਿਸ਼ਟ ਹੋਇਆ, ਕਹਿਣਗੇ ਜਿਹਦੇ ਉੱਤੇ ਪਰਮਾਤਮਾ ਕਿਰਪਾ ਕਰ ਦੇਵੇ, ਜਿਹਨੇ ਬਸ ਇਹ ਲੀਨ, ਕਹਿਣਗੇ ਇਹ ਗੁਰਤਾ ਗੱਦੀ ਦੀ ਵਸਤੂ ਉਹਨੂੰ ਹੀ ਮਿਲਣੀ ਹੈ ਜਿਹਨੂੰ ਕਰਤਾਰ ਪਰਮਾਤਮਾ ਨੇ ਦੇਣੀ ਹੈ, ਕਿਉਂਕਿ ਇਹ ਵਸਤੂ ਕਿਸੇ ਦੇ ਜ਼ੋਰ ਵਿੱਚ ਨਹੀਂ, ਕਿਸੇ ਦੇ ਹੱਕ ਵਿੱਚ ਨਹੀਂ, ਕਿਸੇ ਦੀ ਨਿੱਜੀ ਇਹ ਜਾਇਦਾਦ ਨਹੀਂ, ਇਹ ਜਿਹਨੂੰ ਪਰਮਾਤਮਾ ਦੇਣਾ ਚਾਹੇਗਾ ਉਹਨੂੰ ਪਰਮਾਤਮਾ ਆਪੇ ਹੀ ਦੇਵੇ। ਸਾਰਾ ਪਾਣੀ ਜਿਹੜਾ ਇਕੱਠਾ ਹੋ ਕੇ ਉੱਥੇ ਜਿਹੜਾ ਹੈ ਆ ਜਾਂਦਾ ਇਕੱਠਾ ਹੋਣ ਵਾਸਤੇ, ਨੀਵੇਂ ਥਾਂ ਨੂੰ ਪਾਣੀ ਭੱਜ ਕੇ ਜਾਂਦਾ ਹੈ ਉੱਚੇ ਥਾਂ ਨੂੰ ਛੱਡ ਕੇ। ਸੀ ਯੂ ਡ੍ਰੌਪ ਵਾਟਰ ਫਰੋਮ ਦਾ ਟੋਪ ਈਵਲ ਫਲੋ ਡਾਊਨ, ਕਹਿੰਦੇ ਜਿੱਥੇ ਫਲੋ ਡਾਊਨ, ਕਹਿੰਦੇ ਪਾਣੀ ਹਮੇਸ਼ਾ ਨਿਵਾਣ ਵੱਲ ਜਾਂਦਾ ਹੈ। ਕਹਿੰਦੇ ਗੁਰੂ ਪਰਮਾਤਮਾ ਦੀ ਕਿਰਪਾ ਵੀ ਇਸੇ ਤਰ੍ਹਾਂ ਹੀ ਹੈ, ਜਿਹਦੇ ਵਿੱਚ ਹੰਬਲਨੈਸ ਹੈ ਉਹਦੇ ਵਿੱਚ ਹੀ ਜਾਂਦਾ ਹੈ, ਜਿਹੜੇ ਉੱਚੇ ਹੰਕਾਰੀ ਨੇ ਉਹਨਾਂ ਕੋਲ ਕੁਝ ਨਹੀਂ ਰਹਿ ਜਾਂਦਾ। ਫਿਰ ਟਿੱਬਾ ਜਹਾਂ ਉਚੇਰਾ, ਕਹਿਣਗੇ ਭਾਵੇਂ ਟਿੱਬਾ ਕਿੰਨਾ ਵੀ ਉੱਚਾ ਹੈ, ਪਹਾੜੀ ਦੇ ਉੱਤੇ ਟਿੱਬਾ ਜਿਹੜਾ ਹੁੰਦਾ ਭਾਵੇਂ ਕਿੰਨਾ ਵੀ ਉੱਚਾ ਹੋਵੇ, ਪਿੱਕ ਹੈ ਨਾ, ਨਾਉ ਐਵਰੀ ਵਨ ਵਾਂਟਸ ਟੂ ਗੋ ਟੂ ਕਿੰਨਾ ਵਾਲੂ ਪਿੱਕ, ਹਾਂਜੀ ਉਹ ਪਿੱਕ ਆ ਜੀ, ਇਟ ਲੁਕਸ ਹਾਈ, ਇਟ ਲੁਕਸ ਗ੍ਰੇਟਰ ਦੈਨ ਐਵਰੀਬਡੀ ਐਲਸ, ਕਰੈਕਟ, ਆਪਾਂ ਕਹੋਗੇ ਪਿੱਕ ਆ। ਮਹਾਰਾਜ ਕਹਿੰਦੇ ਜਿਹੜੀ ਪਿੱਕ ਹੁੰਦੀ ਹੈ ਜਲ ਬੂੰਦ ਟਿਕਿਆ ਨਾ, ਉੱਥੇ ਕਹਿੰਦੇ ਜਲ ਤਾਂ ਕੀ ਜਿਹੜਾ ਟਿਕਣਾ, ਇੱਕ ਬੂੰਦ ਇੱਕ ਡ੍ਰੌਪ ਪਾਣੀ ਦੀ ਨਹੀਂ ਟਿਕਦੀ, ਪਾ ਦਿਓ ਪਾਣੀ ਉੱਤੇ ਉਹਨੇ ਰੁੜ ਕੇ ਥੱਲੇ ਆ ਜਾਣਾ, ਨਥਿੰਗ ਸਟੇਸ ਦੈ, ਇਟਸ ਓਨਲੀ ਦੈਟ ਇਟਸ ਹਾਈ, ਦੈਟਸ ਆਲ, ਬਟ ਇਟ ਹੈਜ਼ ਨਥਿੰਗ। ਕੁਝ ਦਿਨ ਹੋਰ ਬੀਤ ਗਏ ਜੀ ਇਸੇ ਤਰ੍ਹਾਂ ਹੀ, ਮਹਾਰਾਜ ਹੁਣ ਹੋਰ ਟੈਸਟ ਲੈਣਾ ਚਾਹੁੰਦੇ ਨੇ, ਹੁਣ ਟੈਸਟ ਭਾਈ ਲੈਣਾ ਜਾਂ ਨਹੀਂ ਲੈਣਾ ਚਾਹੁੰਦੇ। ਗੁਰੂ ਮਹਾਰਾਜ ਵਾਸ ਟੋਟਲੀ ਕਨਵਿੰਸ ਬਿਕੋਜ਼ ਨਥਿੰਗ ਵਾਸ ਹਿਡਨ ਫਰੋਮ ਹਿਮ, ਹੀ ਨਿਊ ਐਵਰੀਥਿੰਗ, ਬਟ ਗੁਰੂ ਮਹਾਰਾਜ ਨੇ ਦੁਨੀਆਂ ਨੂੰ ਦਿਖਾਉਣਾ ਸੀਗਾ, ਹੀ ਵਾਂਟਸ ਟੂ ਸ਼ੋ ਹਾਊ ਕੁਆਲੀਫਾਈਡ ਭਾਈ ਲੈਣਾ ਇਸ, ਹਾਊ ਗ੍ਰੇਟ ਭਾਈ ਲੈਣਾ ਇਸ। ਦੇਖੋ ਨਾ ਜਦੋਂ ਆਪਣੇ ਟੈਸਟ ਹੁੰਦੇ ਆ ਨਾ, ਮਹਾਰਾਜ ਆਪਣੇ ਵੀ ਇਮਤਿਹਾਨ ਲੈਂਦਾ ਨਾ, ਆਪਾਂ ਨੂੰ ਦੁੱਖ ਆ ਜਾਂਦੇ ਨੇ, ਆਪਾਂ ਨੂੰ ਪੀੜਾਂ ਆ ਜਾਂਦੀਆਂ ਨੇ, ਤੁਸੀਂ ਸੇਵਾ ਕਰਦੇ, ਸਟਿਲ ਯੂ ਹੈਵ ਟੂ ਗੋ ਥਰੂ ਸੋ ਮਚ ਆਫ ਪੇਨ, ਦਿਸ ਵਾਂਟ ਦੈਟ ਵਾਂਟ, ਮੈਨੀ ਥਿੰਗਸ ਹੈਪਨ। ਐਕਚੁਲੀ ਉਹ ਟੈਸਟ ਜਿਹੜਾ ਹੈ ਗੁਰੂ ਮਹਾਰਾਜ ਲੈਂਦਾ ਹੈ
to make us greater, to shine you over everyone else in the world. He does that for you. He doesn't need the test. Why do Paramatma need to test you? He knows you. ਉਹ ਤਾਂ ਤੁਹਾਨੂੰ ਜਾਣਦਾ ਹੀ ਹੈ, ਉਹਦੇ ਤੋਂ ਤੁਸੀਂ ਛੁੱਪ ਨਹੀਂ ਸਕਦੇ ਨਾ। ਪਰ ਕਹਿੰਦੇ ਜਦੋਂ ਉਹ ਟੈਸਟ ਲੈਂਦਾ ਹੈ, ਉਹ ਦੁਨੀਆਂ ਨੂੰ ਦਿਖਾਉਂਦਾ ਤੁਸੀਂ ਕੀ ਹੋ। ਦੇਖੋ ਇਹ ਅਨੋਖੀ ਗੱਲ ਹੈ। ਸੋ ਮਹਾਰਾਜ ਕਹਿੰਦੇ ਹੁਣ ਭਾਈ ਲਹਿਣੇ ਨੂੰ ਹੋਰ ਵੀ ਦੁਨੀਆਂ ਨੂੰ ਦਿਖਾਉਣਾ ਚਾਹੁੰਦੇ ਨੇ ਭਾਈ ਲਹਿਣੇ ਦੇ ਗੁਣ ਕਿਹੜੇ ਨੇ, ਕਿੰਨਾ ਕੁ ਉਹਨਾਂ ਵਿੱਚ ਸਹਿਨਸ਼ੀਲਤਾ ਹੈ, ਹਾਊ ਗ੍ਰੇਟ ਹੀ ਇਜ਼। ਫਿਰ ਕਹਿਣਗੇ ਸੰਸਾਰ ਸਾਗਰ ਨੂੰ ਤਾਰਨ ਵਾਲੇ ਨੇ ਗੁਰੂ ਸਾਹਿਬ, ਤੇ ਗੁਰੂ ਇੱਕ ਜਹਾਜ਼ ਹੈ। ਜਹਾਜ਼ ਉਹ ਹੁੰਦਾ ਹੈ, ਇਫ ਯੂ ਈਵਨ ਡੋਂਟ ਨੋ ਹਾਊ ਟੂ ਸਵਿਮ, ਯੂ ਨੀਡ ਟੂ ਜਸਟ ਜੰਪ ਓਵਰ ਦ ਸ਼ਿਪ, ਇਟ ਵਿਲ ਟੇਕ ਯੂ। ਠੀਕ ਹੈ ਨਾ ਜੀ। ਯੂ ਡੋਂਟ ਹੈਵ ਟੂ ਵੇਅਰ ਅ ਜੈਕਟ ਈਵਨ, ਇਟ ਵਿਲ ਟੇਕ ਯੂ ਅਕ੍ਰੋਸ। ਬਟ ਇਫ ਯੂ ਟੇਕ ਅ ਬਿਗ ਸ਼ਿਪ, ਯੂ ਥਿੰਕ ਇਟਸ ਅ ਗੁੱਡ ਸ਼ਿਪ ਲਾਈਕ ਹਾਂਜੀ ਟੈਕਨਿਕ, ਦੈਨ ਯੂ ਆਰ ਰੋਂਗ। ਹਾਂਜੀ ਗੁਰੂ ਦੀ ਸ਼ਿਪ ਜਿਹੜੀ ਹੈ ਨਾ, ਕਹਿੰਦੇ ਵਿੱਚ ਬਹਿ ਜਾਓ ਬਸ, ਤੁਹਾਨੂੰ ਫਿਕਰ ਕੋਈ ਨਹੀਂ। ਸੀ ਇਫ ਯੂ ਵਾਂਟ ਟੂ ਅਟੇਨ ਸਲਵੇਸ਼ਨ, ਉਹਦੇ ਵਿੱਚ ਕਿੰਨੇ ਗੁਣ ਚਾਹੀਦੇ, ਕਿੰਨੀ ਕਮਾਈ ਚਾਹੀਦੀ ਹੈ, ਮੈਨੂੰ ਨਹੀਂ ਲੱਗਦਾ ਆਪਾਂ ਕਦੇ ਕਰ ਸਕਦੇ। ਆਵਰ ਲਾਈਫ ਟਾਈਮ ਇਜ਼ ਟੂ ਸ਼ੋਰਟ ਫੋਰ ਦੈਟ। ਬਟ ਗੁਰੂ ਦੀ ਕਿਰਪਾ ਹੋ ਜਾਵੇ, ਦਿਲ ਪੁੱਟ ਯੂ ਔਨ ਦ ਸ਼ਿਪ, ਗੋ, ਦੈਨ ਯੂ ਕੈਨ ਰਿਲੈਕਸ, ਯੂ ਕੈਨ ਸਲੀਪ ਔਨ ਦ ਸ਼ਿਪ, ਸਭ ਕੁਛ ਕਰਕੇ ਵੀ ਤੁਸੀਂ ਪਹੁੰਚ ਜਾਣਾ ਆਰਾਮ ਦੇ ਨਾਲ। ਸੋ ਕਹਿੰਦੇ ਗੁਰੂ ਐਸਾ ਹੈ, ਗੁਰੂ ਇਸ ਸ਼ਿਪ ਹੂ ਟੇਕਸ ਯੂ ਅਕ੍ਰੋਸ ਦ ਵਰਲਡਲੀ ਓਸ਼ਨ। ਫਿਰ ਹਾਂਜੀ ਜਾਮਨ ਏਕ ਭਾਵ ਨਿਜ ਸੋਤਾ। ਇੱਕ ਦਿਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਸੁੱਤੇ ਪਏ ਸਨ, ਲੰਮੇ ਪਏ ਸਨ, ਰਾਤ ਦੇ ਵੇਲੇ ਮਹਾਰਾਜ ਜੀ ਲੰਮੇ ਪਏ ਸਨ ਆਪਣੇ ਮੰਜੇ ਦੇ ਉੱਤੇ। ਹਾਂਜੀ ਉਬੈ ਤਾਰ ਤੇ ਕਾਲ ਸਮੀਪਾ, ਕਹਿਣ ਲੱਗੇ ਮਹਾਰਾਜ ਨੇ ਉਸ ਵੇਲੇ ਕੀ ਕੀਤਾ, ਮਹਾਰਾਜ ਨੇ ਆਪਣੇ ਜਿਹੜੇ ਹਨ ਰੰਗ ਦੇ ਵਿੱਚ, ਆਪਣੇ ਆਪਣਾ ਰੰਗ ਹੁੰਦਾ ਮਹਾਰਾਜ ਦਾ, ਅਤੇ ਉਸ ਵੇਲੇ ਕਹਿੰਦੇ ਆਪਣੇ ਜਿਹੜੇ ਪੁੱਤਰ ਸਨ ਨਾ, ਕਹਿਣਗੇ ਪੁੱਤਰਾਂ ਨੂੰ ਜਿਹੜਾ ਹੈ, ਦੋਨੋਂ ਪੁੱਤਰ ਉਹਨਾਂ ਦੇ ਨਾਲ ਪਏ ਸਨ, ਮਿੰਜਾਂ ਦੇ ਨਾਲ ਦੋਨੋਂ ਹੀ ਪੁੱਤਰ ਪਏ ਸਨ। ਫਿਰ ਸ੍ਰੀ ਸੱਸ ਪ੍ਰਤ ਤਬ ਨਿਕਟ ਬਲੀ, ਕਹਿੰਦੇ ਬਾਬਾ ਸ੍ਰੀ ਚੰਦ ਨੂੰ ਦੇਖ ਕੇ ਨਾ ਗੁਰੂ ਨਾਨਕ ਸਾਹਿਬ ਜੀ ਨੇ ਬਚਨ ਕੀਤਾ, ਕੁਛ ਕਿਹਾ, ਕੀ ਕਹਿੰਦੇ ਜੀ, ਰਾਤ ਸਮਿਆਨ ਸੰਭਿਆਨ ਧੋਨ ਸਰ ਜਈਏ। ਹੁਣ ਦੇਖੋ ਰਾਤ ਪਈ ਹੋਈ ਹੈ, ਇਟ ਵਾਸ ਆਲਮੋਸਟ ਲਾਈਕ ਮਿਡ ਨਾਈਟ। ਗੁਰੂ ਨਾਨਕ ਸਾਹਿਬ ਕਹਿੰਦੇ ਪੁੱਤਰ ਉੱਠ, ਆਹ ਸਾਡੀ ਚਾਦਰ ਧੋ ਕੇ ਲਿਆ। ਕਹਿੰਦੇ ਆਹ ਚਾਦਰ ਥੋੜ੍ਹੀ ਜਿਹੀ ਗੰਦੀ ਹੈ, ਕਹਿੰਦੇ ਆਹ ਚਾਦਰ ਨੂੰ ਧੋ ਕੇ ਵੀ ਲਿਆਉਣਾ, ਸੁਕਾ ਕੇ ਵੀ ਲਿਆਉਣਾ ਹੈ। ਪੁੱਤਰ ਜਾ ਧੋ ਕੇ ਲਿਆ, ਟਰਾਈ ਵਿਦ ਯੋਰ ਸਨ ਟੁਡੇ। ਹਾਂਜੀ ਕਹਿੰਦੇ ਕਹਿੰਦੇ ਜਿਹੜਾ ਹੈ, ਕਹਿੰਦੇ ਬਾਬਾ ਜਿਹੜਾ ਹੈ, ਕਹਿੰਦੇ ਬਾਬਾ ਜੀ ਤਤ ਤਾਤ ਸੰਭਿਆਨ ਧੋਨ ਸਰ ਜਈਏ, ਸੋਖਤ ਸੋਖਤ ਕਰ ਤੋਰਨ ਢਿੱਗ ਲਈ। ਕਹਿੰਦੇ ਸੁਕਾ ਕੇ, ਪੂਰੀ ਸੁਕਾ ਕੇ ਲਿਆਉਣੀ ਆ, ਸੁਕਾ ਕੇ ਫਿਰ ਸਾਡੇ ਕੋਲ ਆ ਜਾਣਾ। ਤਾਤ ਕਹਿਤ ਹਮ ਸਰਬਤ ਕਰਨ ਤੇ, ਕਹਿੰਦਾ ਬਾਬਾ ਸ੍ਰੀ ਚੰਦ ਕਹਿੰਦੇ ਮਹਾਰਾਜ ਥੱਕੇ ਪਏ, ਹਾਂਜੀ ਆਰਾਮ ਕਰ ਰਹੇ ਹਾਂ, ਹਾਂਜੀ ਤੁਸੀਂ ਕੀ ਕਰ ਰਹੇ ਹੋ, ਅੱਧੀ ਰਾਤ ਨੂੰ ਚਾਦਰ ਕਿਉਂ ਧੋਣੀ, ਆਈ ਰੀਲੀ ਡੋਂਟ ਅੰਡਰਸਟੈਂਡ। ਕੋਮਲ ਕਰ ਹਮ ਵਿਸਾਰ ਥੋੜੇ ਚਿਰ ਜਿਹਾ ਹੈ, ਕੁਝ ਘੰਟੇ ਦੇਖ ਲੋ, ਹਾਂਜੀ ਸਵੇਰ ਹੋ ਜਾਣੀ ਹੈ, ਆਪਾਂ ਆਪਣੇ ਦਾਸਾਂ ਨੂੰ ਕਹਿ ਦੇਣਾ ਡਿਸਟਰਬੈਂਸ ਵਿਲ ਵਾਸ਼ ਇਟ ਵੈਰੀ ਨਾਈਸ, ਹਾਂਜੀ ਉਹ ਸਵਾਰ ਕੇ ਧੋ ਕੇ ਲਿਆਉਣਗੇ, ਹੈਂ ਧਿਆਨ ਆ ਕੇ ਵੀ ਲਿਆਉਣਗੇ ਸੁਕਾ ਕੇ। ਫਿਰ ਹਮ ਤੇ ਯਾ ਕ੍ਰਿਤ ਹੋਏ ਨਾ ਮਹਾਰਾਜ, ਪਿਤਾ ਜੀ ਸਾਤੋਂ ਨਹੀਂ ਹੁੰਦੀ, ਪਲੀਜ਼ ਆਈ ਐਮ ਵੈਰੀ ਸੌਰੀ, ਯੂ ਨੋ ਨੋ ਆਈ ਹੈਵ ਟੂ ਸਲੀਪ। ਫਿਰ ਲਾਗ ਸੁਤ ਪ੍ਰਾਪਤ ਜਬ ਕਹਿ ਗੁਰ ਆਏ, ਫਿਰ ਮਹਾਰਾਜ ਨੇ ਬਾਬਾ ਲਖਮੀ ਦਾਸ ਨੂੰ ਉਠਾ ਦਿੱਤਾ, ਕਹਿੰਦੇ ਪੁੱਤਰ ਤੂੰ ਉਠ ਪੜੋ। ਹਾਂਜੀ ਪ੍ਰਾਤ ਉੱਤਰ ਸੋ ਕਹਿ ਤੋ ਕੈਸੇ, ਉਸ ਵੇਲੇ ਕੀ ਹੋਇਆ, ਬਾਬਾ ਸ੍ਰੀ ਚੰਦ ਅੱਖਾਂ, ਬਾਬਾ ਲਖਮੀ ਦਾਸ ਅੱਖਾਂ ਖੋਲ ਕੇ ਕਹਿੰਦੇ ਕਹਿੰਦੇ ਜਿਹੜਾ ਹੈ ਕੈਸੇ ਕੈਸੇ, ਕਹਿੰਦੇ ਮਹਾਰਾਜ ਕਿਵੇਂ ਆਓ। ਜਬ ਲੈਨੇ ਪ੍ਰਤ ਸਤਗੁਰ ਭਾਖਾ, ਦੇਖੋ ਬਾਬਾ ਸ੍ਰੀ ਚੰਦ ਬਸ ਇੱਕ ਹੀ ਗੱਲ ਕਹੀ, ਮਹਾਰਾਜ ਕਿਵੇਂ ਆਓ, ਤੇ ਚੁੱਪ ਕਰ ਓਕੇ ਮੇ ਬੀ ਹਿਸ ਸਰ। ਸੋ ਕਹਿੰਦੇ ਉਦੋਂ ਜਿਹੜਾ ਹੈ ਗੁਰੂ ਨਾਨਕ ਸਾਹਿਬ ਨੇ ਭਾਈ ਲਹਿਣੇ ਨੂੰ ਜਿਹੜਾ ਹੈ ਬਚਨ ਕੀਤੇ, ਭਾਈ ਲਹਿਣੇ ਨੂੰ ਕਿਹਾ, ਕੀ ਕਹਿੰਦੇ ਜੀ,
हम चादर पुरखा धो लाखा कह लगे हे भाई लैणिया ए चादर धो के लिया माड़ी जी हां जी जा धो के लिया तबे उठियो लहने बड भागा जिने वड्डे भागा वाला कहंदे भाई लैणा उसे वेले उठ खड़िया उठ के ते महाराज दी चादर ले चादर लेके तुर पिया जी नदी वां फिर सन मैं जा पट धोवन लागा एंड देन दैट वाज अ विंटर टाइम यू नो विंटर सी उस वेले ਕਹਿਣ ਲੱਗੇ ਨਦੀ ਵੱਲ ਜਾ ਕੇ ਉਹਨਾਂ ਨੇ ਕੀ ਕੀਤਾ ਚਾਦਰ ਵਿੱਚ ਪਾ ਕੇ ਤੋ ਜਿਹੜਾ ਹੈ ਪਾਣੀ ਨਾਲ ਭਿਉਂ ਕੇ ਫਿਰ ਉਹ ਸਰਫ ਲਾ ਕੇ ਜਿਹੜਾ ਆਪਾਂ ਸੁੱਪ ਕਹਿੰਦੇ ਹਾਂ ਅੱਜ ਕੱਲ੍ਹ ਉਹ ਲਾ ਕੇ ਧੋਣ ਲੱਗ ਗਿਆ ਭਾਈ ਲੈਣਾ ਜੀ ਕਿਉਂਕਿ ਪੱਥਰ ਹੁੰਦੇ ਨਾ ਉਸ ਪਾਸੇ ਤੇ ਧੋਣ ਕਿਉਂ ਪੱਥਰਾਂ ਦੇ ਉੱਤੇ ਧੋਣ ਲੱਗ ਗਿਆ ਜੀ ਭਾਈ ਲੈਣਾ ਜੀ ਫਿਰ ਬਾਸੁਰ ਅਰਧ ਭਾਨ ਖਈਨ ਪਰਤੂ ਹਾਂਜੀ ਤੇ ਕਹਿੰਦੇ ਬਾਸੁਰ ਅਰਧ ਕਹਿਣ ਲੱਗੇ ਕੀ ਹੋਇਆ ਜੀ ਚਾਦਰ ਧੋਤੀ ਆ ਕੰਪਲੀਟ ਹੋਈ ਕੀ ਹੋਇਆ ਦਿਨ ਚੜ ਗਿਆ ਭਾਈ ਲੈਣਾ ਵਾਸ ਸਰਪ੍ਰਾਈਜ਼ ਟੂ ਸੀ ਇਟ ਵਾਸ ਆਫਟਰਨੂਨ ਸੂਰਜ ਚੜਿਆ ਹੋਇਆ ਬੜਾ ਤੇਜ਼ ਹਾਂਜੀ ਭਾਈ ਲੈਣੇ ਨੇ ਕੀ ਕੀਤਾ ਚਾਦਰ ਨੂੰ ਤਾਂ ਝਾੜ ਝੂੜ ਕੇ ਪਾਇਆ ਉੱਥੇ ਡੀਕਿਆ ਥੋੜ੍ਹਾ ਜਿਹਾ ਇੱਕ ਦੋ ਘੰਟੇ ਸੁੱਕ ਗਈ ਜੀ ਚਾਦਰ ਕਿਹਾ ਮਹਾਰਾਜ ਕਿਹੜੇ ਉੱਥੇ ਕੰਫਰਟ ਵਰਤਦੇ ਸਨ ਚਾਦਰ ਸੀ ਹਾਂਜੀ ਸੁੱਕ ਜਾਣੀ ਸੀ ਹਾਂਜੀ ਸੋ ਚਾਦਰ ਜੀ ਨੇ ਧੋ ਕੇ ਪਾਈ ਉਹ ਦੋ ਘੰਟਿਆਂ 'ਚ ਸੁੱਕ ਗਈ ਭਾਈ ਲੈਣਾ ਜੀ ਉਹਨੂੰ ਤਿਆਹ ਲਾ ਕੇ ਅਤੇ ਚੁੱਕ ਲਿਆ ਜੀ ਨਾਲ ਲੱਖ ਲੈਣੇ ਮਨ ਅਜਰਜ ਸਮਝੋ ਕਹਿਣਗੇ ਭਾਈ ਲੈਣਾ ਹੈਰਾਨ ਤਾਂ ਹੋਇਆ ਕਹਿੰਦਾ ਅੱਧੀ ਰਾਤ ਦਾ ਸਮਾਂ ਉਹਨਾਂ ਸੂਰਜ ਕਿੱਥੋਂ ਚੜ ਗਿਆ ਨੋ ਪਰ ਉਹਨਾਂ ਨੂੰ ਇਹ ਜਿਹੜਾ ਹੈ ਪ੍ਰੋਸੈਸ ਨੇ ਗੁਰੂ ਨਾਨਕ ਸਾਹਿਬ ਤੇ ਉਹ ਕਰਨ ਵਾਲੇ ਨੇ ਫਿਰ ਕੋਈ ਸੁਕਾਏ ਚੈਲ ਲੈ ਆਵਾ ਹਾਂਜੀ ਕੋਈ ਸੁਕਾ ਕੇ ਪੂਰੀ ਤਰ੍ਹਾਂ ਧਿਆ ਮਾਰ ਕੇ ਲਿਆਂਦੀ ਜੀ ਚੰਦ ਫਿਰ ਘਰ ਸਤਿਗੁਰੂ ਟੇਕ ਭਾਲ ਨੇ ਬਾਬਾ ਕਹਿਣ ਲੱਗੇ ਮਹਾਰਾਜ ਦੇ ਅੱਗੇ ਧਰ ਕੇ ਉਹਨਾਂ ਨੇ ਆਪਣਾ ਮੱਥਾ ਗੁਰੂ ਨਾਨਕ ਮਹਾਰਾਜ ਦੇ ਚਰਨਾਂ ਵਿੱਚ ਲਾਤਾ ਤੇ ਜਦੋਂ ਗੁਰੂ ਨਾਨਕ ਸਾਹਿਬ ਵੱਲ ਆਏ ਫਿਰ ਰਾਤ ਉਹੀ ਸਮਾਂ ਫਿਰ ਆ ਗਿਆ ਉਹ ਅੱਧੀ ਰਾਤ ਦਾ ਸਮਾਂ ਹੈ ਚਾਦਰ ਧੋ ਲਿਆਂਦੀ ਪਰ ਸਮਾਂ ਅੱਜ ਵੀ ਅੱਧੀ ਰਾਤ ਦਾ ਹੈ ਹਾਂਜੀ ਫਿਰ ਡਾਕਟਰ ਈਸ਼ਵਰ ਨਿਜ ਪਾਨ ਉਠਾਇਓ ਕਹਿਣ ਲੱਗੇ ਉਸ ਵੇਲੇ ਜਿਹੜਾ ਹੈ ਫਿਰ ਜਗਤੇਸ਼ਵਰ ਨਿਜ ਪਾਨ ਉਠਾਇਓ ਕਹਿਣ ਲੱਗੇ ਜਗਤੇਸ਼ਵਰ ਜਗਤ ਦਾ ਈਸ਼ਵਰ ਪਰਮਾਤਮਾ ਹਾਂਜੀ ਜਗਤ ਦਾ ਈਸ਼ਵਰ ਪਰਮਾਤਮਾ ਜਿਹੜਾ ਹੈ ਗੁਰੂ ਨਾਨਕ ਰੂਪ ਕਹਿਣ ਲੱਗੇ ਉਹਨਾਂ ਨੇ ਕੀ ਕੀਤਾ ਆਪਣੇ ਹੱਥ ਵਿੱਚ ਉਹ ਚਾਦਰ ਨੂੰ ਚੁੱਕ ਲਿਆ ਗੁਰੂ ਨਾਨਕ ਸਾਹਿਬ ਜੀ ਨੇ ਹਾਂਜੀ ਕਹਿ ਸੁਮਤੇ ਜਗ ਅਪਰ ਨਾ ਜਾਇਓ ਕਹਿਣ ਲੱਗੇ ਹੇ ਸੁਮਤੇ ਸੁਮਤ ਵਾਲੇ ਚੰਗੀ ਮਤ ਵਾਲੇ ਭਾਈ ਲੈਣਿਆ ਤੇਰੇ ਵਰਗਾ ਦੁਨੀਆ ਵਿੱਚ ਕੋਈ ਨਹੀਂ ਹੈਗਾ ਯੁੱਧ ਓਨਲੀ ਵਨ ਤੇਰੇ ਵਰਗਾ ਨਹੀਂ ਕੋਈ ਹੋ ਸਕਦਾ ਦੇਰ ਇਜ਼ ਨੋਬਡੀ ਲਾਈਕ ਯੂ ਭੈਣ ਜੀ ਕਿਤਕ ਨਿਸਾਥੀ ਪਟ ਧੋ ਆਨੇ ਕਹਿ ਲਗੇ ਅੰਨੀ ਅੱਧੀ ਰਾਤ ਸੀਗੀ ਤੂੰ ਕਿਵੇਂ ਚਾਦਰ ਧੋ ਕੇ ਸੁਕਾ ਕੇ ਲਿਆਂਦੀ ਹਾਂਜੀ ਦੇਖੋ ਕਰਨ ਵਾਲਾ ਬਾਹਰ ਆ ਜਾ ਨਾ ਪਰ ਦੇਖੋ ਭਾਈ ਲੈਣੇ ਨੂੰ ਪੁੱਛਦੇ ਆ ਤੂੰ ਕਿਵੇਂ ਸੁਕਾ ਕੇ ਲਿਆਂਦੀ ਹਾਂਜੀ ਤੇਰੀ ਕਾਤ ਤੂੰ ਜਾਨ ਬਖਾਨੇ ਹੁਣ ਦੇਖੋ ਭਾਈ ਲੈਣੇ ਦਾ ਹੱਥ ਕਿੱਦਾਂ ਸੋਹਣਾ ਮਹਾਰਾਜ ਅੱਜ ਸੰਸਾਰ ਨੂੰ ਨਹੀਂ ਪਤਾ ਤੂੰ ਹੀ ਕਰਦਾ ਜੋ ਕਰਦਾ ਆਈ ਡੋਂਟ ਨੋ ਕਹਿੰਦੇ ਮਹਾਰਾਜ ਮੈਨੂੰ ਨਾ ਪੁੱਛੋ ਕਰਨ ਵਾਲਾ ਤੁਸੀਂ ਤੁਸੀਂ ਕਰਦੇ ਹੋ ਮਹਾਰਾਜ ਤੁਹਾਨੂੰ ਪਤਾ ਉਹ ਆਈ ਨੈਪਨ ਨੂੰ ਆਈ ਡੋਂਟ ਹਾਂਜੀ ਜੇ ਆਪਣੇ ਵਰਗਾ ਉੱਥੇ ਹੁੰਦਾ ਨਾ ਕਿਹਾ ਮਹਾਰਾਜ ਦੇਖੋ ਮੈਂ ਉੱਥੇ ਸੁਕਾ ਕੇ ਲੈਂਦੀ ਮਹਾਰਾਜ ਮੈਂ ਬਹਿਣ ਚੰਗੀ ਤਰ੍ਹਾਂ ਕੀਤੀ ਬਿਕੋਜ਼ ਆਈ ਹੈਵ ਫੇਥ ਇਨ ਯੋਰ ਵਰਡਸ ਆਪਾਂ ਤਾਂ ਉੱਥੇ ਪੂਰੀ ਲੈਕਚਰ ਕਰ ਦੇਣਾ ਸੀ ਜੀ ਭਾਈ ਜਾਣਾ ਕਹਿੰਦਾ ਨਹੀਂ ਮਹਾਰਾਜ ਤੁਹਾਡੀਆਂ ਤੁਸੀਂ ਜਾ ਯੂ ਨਿਊ ਯੂ ਆਰ ਡੂਇੰਗ ਐਵਰੀਥਿੰਗ ਨੋਟ ਮੀ ਸੀ ਦੈਟ ਇਜ਼ ਸੇਵਾ ਇਨ ਸੇਵਾ ਯੂ ਸ਼ੁਡਨਟ ਹੈਵ ਦ ਫੀਲਿੰਗ ਆਫ ਈਵਨ ਡੂਇੰਗ ਇਟ ਫਲ ਦੀ ਤਾਂ ਇੱਛਾ ਬਹੁਤ ਦੂਰ ਦੀ ਗੱਲ ਆ ਯੂ ਡੋਂਟ ਯੂ ਸ਼ੁਡ ਨੋਟ ਈਵਨ ਫੀਲ ਦੈਟ ਯੂ ਆਰ ਡੂਇੰਗ ਸੇਵਾ ਉਹ ਗੱਲ ਆ ਉਹ ਵੀ ਇੱਕ ਲੇਸ਼ ਨਹੀਂ ਹੋਣੀ ਚਾਹੀਦੀ ਵਿੱਚ ਫਿਰ ਦੋਹਰਾ ਸਤਿਗੁਰ ਕਾ ਜੋ ਵਸਤ ਹੈ ਭਾਵ ਜਿਸੇ ਸੋ ਪਾਏ ਮਹਾਰਾਜ ਕਹਿੰਦੇ ਇਹ ਵਸਤੂ ਗੁਰਤਾ ਗੱਦੀ ਜੀ ਉਹਦੀ ਹੋਵੇਗੀ ਜਿਹਦੇ ਭਾਗਾਂ ਵਿੱਚ ਹੈ ਉਹ ਭਾਗਾਂ ਵਾਲੇ ਨੂੰ ਇਹ ਮਿਲਣੀ ਹੈ ਬਿਨਾਂ ਭਾਗਾਂ ਨੇ ਮਿਲਤ ਹੈ ਕੋਟਕ ਯਤਨ ਕਮਾਏ ਕਹਿੰਦੇ ਇਹ ਭਾਗਾਂ ਤੋਂ ਬਗੈਰ ਨਹੀਂ ਮਿਲਦੀ ਭਾਵੇਂ ਬੰਦਾ ਕਰੋੜਾਂ ਹੀ ਯਤਨ ਕਰ ਲਵੇ ਇਫ ਯੂ ਕੈਨ ਸਟ੍ਰਾਈਵ ਮਿਲੀਅਨ ਵੇਸ ਯੂ ਵੋਂਟ ਗੈਟ ਵਟ ਇਜ਼ ਨਾਟ ਡੈਸਟੀਨ ਫੋਰ ਯੂ ਜਿਹੜੀ ਨਹੀਂ ਭਾਗਾਂ ਦੇ ਵਿੱਚ ਉਹ ਤੁਹਾਨੂੰ ਨਹੀਂ ਮਿਲਣੀ ਅਪਰ ਪਰਖਿਆ ਲੈਣ ਕੀ ਸਤਿਗੁਰ ਕੇ ਮਨ ਚਾਹੇ ਮਹਾਰਾਜ ਕਹਿੰਦੇ ਭਾਈ ਲੈਣੇ ਨੂੰ ਆਪਾਂ ਹੋਰ ਵੀ ਚਮਕਾਉਣਾ ਹੈ ਦੁਨੀਆ ਵਿੱਚ ਤਾਂ ਕਿ ਦੁਨੀਆ ਯਾਦ ਰੱਖੇਗੀ ਭਾਈ ਲੈਣੇ ਦੀ ਕਮਾਈ ਨੂੰ ਕਹਿੰਦੇ ਕਿ ਹੁਣ ਹੋਰ ਵੀ ਟੈਸਟ ਲੈਣੇ ਨੇ ਇੱਕ ਦਿਨ ਸਿੱਖਣ ਕਰ ਬਲਤ ਉਭਿਓ ਤਾਤ ਟਿਗ ਆਹੇ ਕਹਿ ਲਈਏ ਇੱਕ ਦਿਨ ਮਹਾਰਾਜ ਜੀ ਬੈਠੇ ਸਨ ਸਾਰੇ ਸਿੱਖ ਆਲੇ ਦੁਆਲੇ ਗੁਰੂ ਨਾਨਕ ਸਾਹਿਬ ਦੇ ਬੈਠੇ ਸਨ ਤੇ ਬਾਬਾ ਸ਼੍ਰੀ ਚੰਦ ਤੇ ਬਾਬਾ ਲਖਮੀ ਦਾਸ ਚੱਲ ਕੇ ਗੁਰੂ ਨਾਨਕ ਸਾਹਿਬ ਦੇ ਕੋਲ ਆਏ ਜੀ ਚੌਪਾਈ ਹੁਤੀ ਸੁਲਖਨੀ ਟਿਗ ਤਿਤਕਾਲਾ ਮਾਤਾ ਸੁਲਖਨੀ ਜੀ ਵੀ ਕੋਲੇ ਬੈਠੇ ਸਨ ਉਸ ਵੇਲੇ ਐਹਾਂ ਬਾਸਨ ਨੀਨ ਕਿਰਪਾਲਾ ਮਹਾਰਾਜ ਨੇ ਨਾ ਇੱਕ ਤਾਂਬੇ ਦਾ ਮੀਨਸ ਕੋਪਰ ਦਾ ਇੱਕ ਭਾਂਡਾ ਲਿਆ ਕੋਪਰ ਦਾ ਭਾਂਡਾ ਮਹਾਰਾਜ ਨੇ ਹੱਥ ਵਿੱਚ ਫੜਿਆ ਇੱਕ ਕੌਲਾ
ਝੂਠ ਨੀਰ ਕਰਦਮ ਗੰਭੀਰਾ। ਤੇ ਜਿੱਥੇ ਨਾ ਇਹ ਸਾਰੀ ਝੂਠ ਇਕੱਠੀ ਹੋਇਆ ਕਰਦੀ ਸੀ, ਸੰਗਤ ਦੇ ਜਦੋਂ ਭਾਂਡੇ ਧੋਂਦੇ ਆ ਨਾ, ਉਹ ਸਾਰੀ ਝੂਠ ਜਿੰਨਾ ਵੀ ਪਾਣੀ ਧੋਤਾ ਹੋਇਆ ਨਾ ਇੱਕ ਡਿੱਚ ਵਿੱਚ ਜਾਂਦਾ ਹੁੰਦਾ ਸੀਗਾ, ਇੱਕ ਡਿੱਚ ਜੀ ਬਣੀ ਹੋਈ ਸੀ ਸੋਇਲ ਦੇ ਥੱਲੇ, ਉਹਦੇ ਵਿੱਚ ਇਕੱਠਾ ਹੋ ਜਾਂਦਾ ਸੀ ਸਾਰਾ। ਤੇ ਮਹਾਰਾਜ ਨੇ ਕੀ ਕੀਤਾ ਜੀ, ਤੇ ਮੈਂ ਡਾਰਿਓ ਗੁਣੀ ਗਹੀਰਾ, ਮਹਾਰਾਜ ਨੇ ਕੀ ਕੀਤਾ, ਉਹ ਬਰਤਨ ਚੱਕ ਕੇ ਨਾ ਕੱਪ ਵਾਲਾ ਵਿੱਚ ਸੁੱਟ ਦਿੱਤਾ, ਉਹ ਡਿੱਚ ਦੇ ਵਿੱਚ ਜਿਹਦੇ ਵਿੱਚ ਝੂਠ ਭਰੀ ਪਈ ਨਾ। ਉਹ ਹੈਵ ਯੂ ਐਵਨ ਸੀ, ਜਿੱਥੇ ਆਪਾਂ ਭਾਂਡੇ ਧੋਂਦੇ ਹਾਂ ਨਾ, ਜਿੱਥੇ ਸੰਗਤਾਂ ਦੀ ਝੂਠ ਇਕੱਠੀ ਹੁੰਦੀ ਆ, ਵੀ ਪੁੱਟ ਇਨ ਅ ਬਕੈਟ, ਆਰ ਯੂ ਡੈਅਰ ਟੂ ਪੁੱਟ ਯੋਰ ਹੈਂਡ ਇਨ ਨਾ, ਵੀ ਡੋਂਟ ਈਵਨ ਡੈਅਰ ਟੂ ਪੁੱਟ ਅਵਰ ਹੈਂਡ ਇਨ ਨਾ, ਹਾਂ ਉਹ ਡਿੱਚ ਭਰੀ ਪਈ ਹੈ। ਹਾਂਜੀ, ਤੇ ਗੁਰੂ ਨਾਨਕ ਸਾਹਿਬ ਨੇ ਆਪਣਾ ਬਰਤਨ ਉਹਦੇ ਵਿੱਚ ਸੁੱਟ ਦਿੱਤਾ। ਫਿਰ ਸ੍ਰੀ ਚੰਦ ਸੋ ਆਏ ਸਪਰਾਹੀ, ਹੁਣ ਬਾਬਾ ਸ੍ਰੀ ਚੰਦ ਕੋਲੇ ਖੜੇ ਸੀ, ਗੁਰੂ ਨਾਨਕ ਸਾਹਿਬ ਜੀ ਕਹਿੰਦੇ ਵਾਸਨ ਕਰਿਓ ਪੰਖ ਕੇ ਮਾਹੀ, ਕਹਿੰਦੇ ਪੁੱਤਰ ਮੇਰਾ ਨਾ ਭਾਂਡਾ ਡਿੱਗ ਗਿਆ। ਹਾਂਜੀ, ਇਹ ਜਿਹੜਾ ਹੈ ਇਹ ਮੜ ਦੇ ਵਿੱਚ ਜਿੱਥੇ ਸਾਰੀ ਝੂਠ ਪਈ ਆ, ਇਹਦੇ ਵਿੱਚ ਮੇਰਾ ਭਾਂਡਾ ਡਿੱਗ ਪਿਆ। ਸੋ ਨਿਕਾਸ ਆਨੋ ਮਮ ਪਾਈ, ਕਹਿਣਗੇ ਪੁੱਤਰ ਜਾ ਕੱਢ ਕੇ ਲਿਆ, ਮੈਨੂੰ ਚਾਹੀਦਾ ਉਹ ਭਾਂਡਾ। ਹਾਂਜੀ, ਫਿਰ ਚੜ੍ਹੈ ਪਕਾਰ ਸਵੱਛ ਕਰ ਤਾਹੀ, ਕਹਿਣਗੇ ਫਿਰ ਪੁੱਤਰ ਕੀ ਕਰਨਾ, ਕੱਢ ਕੇ ਉਹਨੂੰ ਸਾਫ਼ ਕਰਕੇ ਮਾਂਜ ਕੇ ਸਾਨੂੰ ਵਾਪਸ ਦੇਣਾ, ਸਾਡੇ ਕੋਲ ਲੈ ਕੇ ਆਉਣਾ ਜੀ। ਦੋਹਰਾ ਸੋ ਸੁਣ ਕੇ ਬੋਲਿਓ ਬਚਨ, ਬਾਬਾ ਗੁਰਬਹੁ ਮੋਲੇ ਚੀਰ, ਗੁਰੂ ਨਾਨਕ ਸਾਹਿਬ ਦਾ ਬਚਨ ਸੁਣ ਕੇ ਨਾ ਬਾਬਾ ਸ੍ਰੀ ਚੰਦ ਕਹਿਣ ਲੱਗੇ, ਪਿਤਾ ਜੀ ਮੇਰੇ ਕੱਪੜੇ ਬਹੁਤ ਮਹਿੰਗੇ, ਤੁਹਾਡਾ ਬਰਤਨ ਤਾਂ ਸਸਤਾ ਹੀ ਆ, ਇਹਨੂੰ ਆਹ ਜਿਹੜੇ ਕੱਪੜੇ ਮੈਂ ਪਾਏ ਹੋਏ ਤੁਹਾਨੂੰ ਪਤਾ ਕਿੰਨੇ ਮਹਿੰਗੇ ਨੇ। ਹਾਂਜੀ, ਜੇ ਅੱਜ ਕੱਲ੍ਹ ਦੇ ਸਮੇਂ 'ਚ ਆਪਾਂ ਬੱਚਿਆਂ ਨੂੰ ਕਹਿੰਦੇ ਹਾਂ ਨਾ ਵੀ ਕੱਪੜੇ ਉਹਨਾਂ ਦੇ ਬ੍ਰੈਂਡਡ ਹੁੰਦੇ ਆ, ਕਿੰਨੇ ਹੈ, ਮਾਰਕ ਐਂਡ ਸਪੈਂਸਰ ਦਾ ਹੋਇਆ, ਹਾਂ ਈਸਟ ਬ੍ਰਿਟਿਸ਼ ਕੰਪਨੀ ਦਾ ਹੋਇਆ। ਹਾਂਜੀ, ਆਪਾਂ ਕਹਿੰਦੇ ਜੀ ਮੇਰੇ ਕੱਪੜੇ ਬੜੇ ਮਹਿੰਗੇ ਨੇ ਜੀ, ਮਹਾਰਾਜ ਮੇਰੇ ਕੱਪੜੇ ਇੰਨੇ ਮਹਿੰਗੇ ਨੇ, ਤੁਹਾਡਾ ਬਰਤਨ ਸਸਤਾ ਹੈ ਜੀ, ਦਿਸ ਇਜ਼ ਨਾਟ ਅ ਗੁੱਡ ਡੀਲ। ਫਿਰ ਇਤ ਬਾਸਨ ਕੈ ਨਹ ਬਰੋ ਮਲਨ ਝੂਠ ਯਹ ਨੀਰ, ਕਹਿਣ ਲੱਗੇ ਦੇਖੋ ਮਹਾਰਾਜ ਜੇ ਮੈਂ ਅੰਦਰ ਵੜ ਗਿਆ ਬਰਤਨ ਚੱਕਣ ਵਾਸਤੇ, ਮੇਰੇ ਕੱਪੜੇ ਮੈਲੇ ਹੋ ਜਾਣਗੇ, ਇਹਨਾਂ ਨੂੰ ਧੋਣ ਵਿੱਚ ਇਹਨਾਂ ਨੇ ਧੋ ਕੇ ਵੀ ਠੀਕ ਨਹੀਂ ਹੋਣਾ, ਇਹਨਾਂ ਵਿੱਚੋਂ ਬਦਬੂ ਹੀ ਆਵੇਗੀ, ਇਹਨੂੰ ਯੂਅਰ ਸਮੈਲ ਬਿਕੋਜ਼ ਇਟਸ ਅ ਫੂਡ ਵੇਸਟ। ਹਾਂਜੀ, ਫਿਰ ਮੈਂ ਕੀ ਕਰਾਂਗਾ ਮਹਾਰਾਜ, ਮੇਰਾ ਕੱਪੜਾ ਖਰਾਬ ਹੋ ਜਾਏਗਾ। ਫਿਰ ਹਾਂਜੀ, ਦਾਸ ਸਿੱਖ ਆਗੇ ਬਹੁ ਮੇਰੇ, ਕਹਿਣ ਲੱਗੇ ਦੇਖੋ ਮਹਾਰਾਜ ਆਹ ਦੇਖਦੇ ਲਾਈਨ, ਮੇਰੇ ਅੱਗੇ ਬਹੁਤ ਸਿੱਖ ਬੈਠੇ, ਅੰਨੇ ਸਿੱਖ ਹੈਗੇ ਨੇ ਜੀ ਮੇਰੇ ਸਾਹਮਣੇ। ਫਿਰ ਮਾਨੇ ਬਚਨ ਨਾ ਕਰਹੀ ਦੇ, ਕਹਿਣਗੇ ਮਹਾਰਾਜ ਇਹਨਾਂ ਨੂੰ ਕਹਿ ਦਿਓ ਇਹ ਕਿਤੇ ਨਾ ਨਹੀਂ ਕਰਨਗੇ, ਦੇ ਹੁਣ ਸੇ ਨੂੰ ਪਲੀਜ਼ ਟੈਲ ਦੇ, ਓ ਯੂ ਵਾਂਟ ਮੀ ਟੂ ਟੈਲ ਦੇ। ਹਾਂਜੀ, ਫਿਰ ਆਇਸ ਦਿਓ ਨਿਕਾਸੈ ਸੋ, ਹਾਂ ਕਹਿੰਦੇ ਬਸ ਆਗਿਆ ਦੇਣ ਦੀ ਲੋੜ ਹੈ, ਇਹਨਾਂ ਨੇ ਚੁੱਕ ਕੇ ਲਿਆਉਣਾ ਬਾਹਰ ਉਹ ਭਾਂਡਾ, ਕੋਈ ਵੱਡੀ ਗੱਲ ਨਹੀਂ। ਹਾਂਜੀ, ਮੈਂ ਕਾਟੋ ਮਹਿਮਾ ਘੱਟ ਹੋਈ, ਕਹਿਣਗੇ ਮਾਮਾ ਮਹਾਰਾਜ ਜੇ ਮੈਂ ਗਿਆ ਨਾ, ਕਹੋਗੇ ਗੁਰੂ ਦਾ ਪੁੱਤਰ ਉੱਥੇ ਡਿੱਚ ਵਿੱਚ ਤੁਰਿਆ ਫਿਰਦਾ ਸੀ, ਹਾਂਜੀ ਮੇਰੀ ਇੱਜ਼ਤ ਦਾ ਕੀ ਸਵਾਲ ਹੈ, ਹਾਂਜੀ ਮੇਰੀ ਇੱਜ਼ਤ ਜਿਹੜੀ ਹੈਗੀ ਸੁਣ ਸਟੇਕ। ਹਾਂਜੀ, ਫਿਰ ਇਸ ਪ੍ਰਕਾਰ ਸੁਣ ਕੇ ਜਗਨਾਥਾ, ਇਹ ਗੱਲ ਸੁਣ ਕੇ ਜਗ ਦਾ ਨਾਥ ਜਗ ਦਾ ਸਵਾਮੀ ਗੁਰੂ ਨਾਨਕ ਸਾਹਿਬ ਜੀ ਬੋਲੇ ਪੰਦੂਸ ਸੁਤ ਸਾਥਾ, ਮਹਾਰਾਜ ਨੇ ਆਪਣੇ ਦੂਜੇ ਪੁੱਤਰ ਨੂੰ ਕਿਹਾ ਬਾਬਾ ਲਖਮੀ ਦਾਸ ਜੀ ਨੂੰ, ਲਖਮੀ ਦਾਸ ਨਿਕਾਸ ਹੋ ਜਾ, ਕਹਿਣਗੇ ਲਖਮੀ ਦਾਸ ਤੂੰ ਕੱਢ ਲਿਆ ਜਾ ਕੇ। ਹਾਂਜੀ, ਮਾਂਜੋ ਸੋਚ ਕਰੀਏ ਤੇ ਤਾਂ, ਹਾਂ ਕਹਿਣਗੇ ਉਹ ਸਵਾਰ ਕੇ ਮਾਂਜ ਕੇ ਸਾਨੂੰ ਵਾਪਸ ਜਿਹੜਾ ਹੈ ਲੈ ਕੇ ਆਓ ਪਾਂਡਾ। ਹਾਂਜੀ, ਕਹਿਣਗੇ ਸੁਣ ਕੇ ਭਾਈ ਲਹਿਣਾ ਜੀ ਜਿਹੜਾ ਬਾਬਾ ਲਖਮੀ ਦਾਸ ਕੀ ਕਹਿਣ ਲੱਗੇ ਜੀ, ਕੀ ਕਹਿੰਦੇ ਨੇ, ਕਹਿੰਦੇ ਪਿਤਾ ਜੀ, ਹਾਂਜੀ ਅੱਖ ਕੇ ਇਹੋ ਕਹਿੰਦੇ ਹੁੰਦੇ ਬੱਚੇ ਨਾ, ਕਹਿੰਦੇ ਤੁਮ ਹੋ ਅਧਿਕ ਸਿਆਣੇ, ਮੈਨੂੰ ਲੱਗਦਾ ਤੁਸੀਂ ਬੁੱਢੇ ਹੋ, ਯੂ ਆਰ ਬੀ ਏਜਡ ਨਾਉ। ਹਾਂਜੀ, ਫਿਰ ਮਨ ਕਾਮ ਹਮ ਪੈ ਕਰ ਬਾਬਾ, ਤੁਸੀਂ ਗੰਦੇ ਗੰਦੇ ਕੰਮ ਸਾਤੋਂ ਕਿਉਂ ਕਰਾਉਂਦੇ, ਬੱਚੇ ਬਹੁਤ ਕੁਛ ਕਹਿ ਜਾਂਦੇ ਜੀ ਅੰਗਰੇਜ਼ੀ ਵਿੱਚ, ਕਿਉਂਕਿ ਅੰਗਰੇਜ਼ੀ ਅੱਧੀ ਕੁ ਬੋਲਣੀ ਪੈਂਦੀ ਹੈ, ਪੂਰੀ ਨਹੀਂ ਬੋਲਣੀ ਪੈਂਦੀ। ਹਾਂਜੀ, ਫਿਰ ਇਸੇ ਪ੍ਰਕਾਰ ਤੁਮਾਰ ਸੁਭਾਓ, ਹਾਂ ਕਹਿੰਦੇ ਮਹਾਰਾਜ ਤੁਹਾਡਾ ਸੁਭਾਓ ਐਸਾ ਹੀ ਹੈ, ਵਾਈ ਯੂ ਲਾਈਕ ਟੂ ਡੂ ਥਿੰਗਸ, ਮਹਾਰਾਜ ਤੁਸੀਂ ਕਹੀ ਜਾਓ ਮੈਂ ਨਹੀਂ ਕਰਦਾ, ਫਿਰ ਮਹਾਰਾਜ ਨੇ ਭਾਈ ਲੈਣੇ ਵੱਲ ਦੇਖਿਆ। ਹਾਂਜੀ, ਅਬ ਲੋਕਿਓ ਅਸ ਬਚਨ ਬਖਾਨਾ, ਦੇਖ ਕੇ ਕਹਿਣ ਲੱਗੇ ਭਾਈ ਲਹਿਣੇ ਨੂੰ ਮਹਾਭਾਗ ਕਰਦਮ ਕੈ ਮਾਹੀ, ਕਹਿਣਗੇ ਮਹਾਭਾਗਾਂ ਵਾਲੇ ਵੱਡੇ ਭਾਗਾਂ ਵਾਲੇ ਤੂੰ ਉੱਠ, ਕਹਿਣਗੇ
ਜਿਹੜਾ ਮੰਡ ਆ ਨਾ ਇੱਥੇ ਚੱਕੀ ਦਾ ਮੇਰਾ ਮੇਰਾ ਜਿਹੜਾ ਬਰਤਨ ਹੈ ਜਾਏ ਨਿਕਾ ਸਵੱਛ ਕਰਤਾ ਹਾਂ ਕੱਢ ਕੇ ਸਾਫ਼ ਕਰਕੇ ਸਾਨੂੰ ਵਾਪਸ ਦੇ ਕੇ ਜਾ ਹਾਂਜੀ ਘਰ ਬਹੁ ਮੁੱਲੇ ਜੀਰ ਸੁਹਾਈ ਕਹਿ ਲਈਏ ਭਾਈ ਲਹਿਣਾ ਉਸ ਵੇਲੇ ਉਹ ਵੀ ਕੋਈ ਸਸਤੇ ਕੱਪੜੇ ਨਹੀਂ ਪਾਉਂਦੇ ਸਨ ਬਿਕੋਜ਼ ਭਾਈ ਲਹਿਣਾ ਇੱਕ ਬਿਜ਼ਨਸਮੈਨ ਸੀਗਾ ਗੁਰੂ ਨਾਨਕ ਮਹਾਰਾਜ ਤੋਂ ਆਉਣ ਤੋਂ ਪਹਿਲਾਂ ਉਹਨਾਂ ਦਾ ਕਾਫ਼ੀ ਚੰਗਾ ਬਿਜ਼ਨਸ ਸੀਗਾ ਅਤੇ ਉਹਨਾਂ ਦੇ ਘਰ ਵਿੱਚ ਬਹੁਤ ਧਨ ਦੌਲਤ ਸੀਗੀ ਹੀ ਵਾਸ ਫਰੋਮ ਅ ਰਿਚ ਫੈਮਿਲੀ ਭਾਈ ਲਹਿਣਾ ਜੀ ਹਾਂਜੀ ਸੋ ਉਹਨਾਂ ਦੇ ਵੀ ਕੱਪੜੇ ਸੋਹਣੇ ਪਾਏ ਹੋਏ ਸਨ ਇਹ ਨਹੀਂ ਵੀ ਉਹਨਾਂ ਦੇ ਪਾਟੇ ਕੱਪੜੇ ਪਾਏ ਜਾਂ ਗੰਦੇ ਕੱਪੜੇ ਪਾਏ ਹੀ ਵਾਸ ਵੇਅਰਿੰਗ ਗੁੱਡ ਕੁਆਇਟ ਗੁੱਡ ਕੁਆਲਿਟੀ ਸ਼ਰਟ ਓਕੇ ਨੋ ਨੋ ਇਟ ਵਾਸ ਟੂ ਲਾਕੇ ਕੁਛ ਵੀ ਨਹੀਂ ਦੇਖਿਆ ਨਾ ਸ਼ਰਟ ਦੇਖੀ ਨਾ ਟੀ ਸ਼ਰਟ ਦੇਖੀ ਕੁਛ ਵੀ ਨਹੀਂ ਦੇਖਿਆ ਫਿਰ ਕਹਿਣਗੇ ਛਾਲ ਮਾਰ ਕੇ ਉਸ ਡਿਚ ਦੇ ਵਿੱਚ ਚਲੇ ਗਏ ਇਹਨੂੰ ਹੀ ਕੁੱਟ ਰਹੇ ਟਿਕ ਲੱਕੜ ਗੁੱਟੂ ਕਾ ਸ਼ਾਬਾ ਫਿਸ਼ ਇਟ ਆਊਟ ਹੈ ਨਾ ਪਰ ਉਹਨਾਂ ਨੇ ਐਂ ਨਹੀਂ ਕੀਤਾ ਉਹਨਾਂ ਨੇ ਕੀ ਕੀਤਾ ਚੁੱਪ ਕਰਕੇ ਜਾ ਕੇ ਸਿੱਧੀ ਛਾਲ ਮਾਰੀ ਜੀ ਉਹ ਡਿਚ ਦੇ ਵਿੱਚ ਉਹਨਾਂ ਨੂੰ ਇਹ ਵੀ ਨਹੀਂ ਪਤਾ ਉਹ ਡਿਚ ਕਿੰਨੀ ਕੁ ਡੂੰਘੀ ਹੈ ਹੀ ਡਿਡਨਟ ਆਸਕ ਆਪਾਂ ਪੂਲ ਤੋਂ ਵੜਨ ਤੋਂ ਪਹਿਲਾਂ ਪੁੱਛਦੇ ਨਾ ਹਾਊ ਡੀਪ ਇਜ਼ ਦ ਪੂਲ ਹਾਂਜੀ ਉਹਨਾਂ ਨੇ ਇਹ ਵੀ ਨਹੀਂ ਪੁੱਛਿਆ ਮਹਾਰਾਜ ਦੀ ਆਗਿਆ ਹੋਈ ਚੁੱਪ ਕਰਕੇ ਜਾ ਕੇ ਛਾਲ ਮਾਰੀ ਜੀ ਵਿੱਚ ਫਿਰ ਆਇਸ ਅਨਸਾਰੀ ਪ੍ਰਣ ਜਾਹੀ ਕਹਿਣ ਲੱਗੇ ਆਇਸ ਅਨਸਾਰੀ ਪ੍ਰਣ ਜਾਹੀ ਕਹਿਣ ਲੱਗੇ ਭਾਈ ਲੈਣੇ ਵਾਸਤੇ ਉਹਨਾਂ ਦੀ ਜਾਨ ਵੀ ਚਲੀ ਜਾਵੇ ਡਸਨਟ ਮੈਟਰ ਪਰ ਉਹਨਾਂ ਨੇ ਆਗਿਆ ਦਾ ਉਲੰਘਣਾ ਨਹੀਂ ਕਰਨਾ ਫੋਰ ਹਿਮ ਹਿਸ ਲਾਈਫ ਡਸਨਟ ਵਰਥ ਆਫ ਐਨੀਥਿੰਗ ਉਹਨਾਂ ਦੀ ਲਾਈਫ ਕੁਝ ਵੀ ਨਹੀਂ ਹੈ ਮਹਾਰਾਜ ਦੀ ਆਗਿਆ ਵਾਸ ਐਵਰੀਥਿੰਗ ਫੋਰ ਹਿਮ ਮਹਾਰਾਜ ਦੀ ਆਗਿਆ ਮਹਾਰਾਜ ਦਾ ਬਚਨ ਵਾਸ ਦਾ ਲਾਈਫ ਫੋਰ ਹਿਮ ਸੋ ਕੀ ਹੋਇਆ ਫਿਰ ਬਾਸਨ ਕੋ ਨਿਕਾਸ ਲੈ ਆਵਾ ਕਹਿਣ ਲੱਗੇ ਬਰਤਨ ਨੂੰ ਕੱਢ ਕੇ ਲਿਆਂਦਾ ਜੀ ਭਾਈ ਲੈਣੇ ਨੇ ਮਾਂਜ ਪਖਾਰਿਓ ਭਲੋ ਬਣਾ ਕਹਿਣ ਲੱਗੇ ਚੰਗੀ ਤਰ੍ਹਾਂ ਮਾਂਜ ਕੇ ਸਾਫ਼ ਕਰਕੇ ਲਿਆਂਦਾ ਪੰਖ ਸੰਗ ਪੱਟ ਭਲੇ ਮਲੀਨਾ ਕਹਿਣ ਲੱਗੇ ਸਾਰੇ ਕੱਪੜੇ ਮੈਲੇ ਹੋ ਗਏ ਕਿਤੇ ਰੋਟੀ ਲਮਕਦੀ ਹੈ ਕਿਤੇ ਕੋਈ ਦਾਲ ਲਮਕਦੀ ਹੈ ਇੱਧਰ ਉੱਧਰ ਸਾਰਾ ਗੁੱਛ ਹੋ ਗਿਆ ਜੀ ਭਾਈ ਲੈਣਾ ਜੀ ਫਰੋਮ ਹੇਡ ਟੂ ਦ ਟੋ ਐਵਰੀਥਿੰਗ ਵਾਸ ਮੱਡ ਹਾਂਜੀ ਫਿਰ ਅਗਨ ਲੱਗਿਓ ਜਾਤ ਨਹਿਚੀਨਾ ਕਹਿਣ ਲੱਗੇ ਇੰਨਾ ਜ਼ਿਆਦਾ ਉਹਨਾਂ ਨੂੰ ਉਹ ਸਾਰਾ ਲੱਗਿਆ ਕੋਈ ਪਛਾਣ ਵੀ ਨਹੀਂ ਸਕਦਾ ਸੀਗਾ ਵੀ ਇਹ ਭਾਈ ਲੈਣਾ ਹਾਂਜੀ ਉਹਨਾਂ ਦਾੜੀ ਵਿੱਚ ਵੀ ਫਸ ਗਿਆ ਮੂੰਛਾਂ ਵਿੱਚ ਫਸ ਗਿਆ ਮੂੰਹ 'ਤੇ ਫਸ ਗਿਆ ਸਿਰ 'ਤੇ ਆ ਗਏ ਜੀ ਕੁਛ ਉਹਨਾਂ ਬਿਲਕੁਲ ਲਾਈਕ ਵਾਸ ਮਾਟ ਵਾਕਿੰਗ ਅਰਾਊਂਡ ਇਸ ਤਰ੍ਹਾਂ ਹਾਲਾਤ ਹੋ ਗਏ ਭਾਈ ਲੈਣੇ ਦੇ ਹਾਂਜੀ ਫਿਰ ਸਰਬਲ ਬਿਲੋਕਕ ਬਿਸਮਿਤਾ ਠਾਨੀ ਲੋਕ ਦੇਖ ਕੇ ਹੈਰਾਨ ਹੋ ਗਏ ਕਹਿੰਦੇ ਬੰਦਾ ਕੀ ਹੈ ਯੂ ਨੋ ਵਾਟ ਡਸ ਹੀ ਥਿੰਕ That's the problem. When you start thinking, you cannot become a true Guru da Sikh. Because you are thinking. See, you should understand Guru has already thought for you. You don't have to think. Anji? Te kehnde, us vele ki hoya ji? Log haran han. Ve ki hai pailana ki kar de ne? Tan tan kahe ke tak bani. Kehne ke tan tan kehnde ne pailana tu tan hai. ਤਨ ਹੈ ਤੇਰੀ ਕਮਾਈ ਗੁਰਸਿੱਖੀ ਤਿੱਖੀ ਆਸ ਹੂੰ ਤੇ ਕਹਿਣ ਲੱਗੇ ਗੁਰਸਿੱਖੀ ਜਿਹੜੀ ਹੈ ਬਹੁਤ ਤਿੱਖੀ ਹੈ ਜਿਵੇਂ ਕਹਿੰਦੇ ਕਿਰਪਾਨ ਨਾਲੋਂ ਕਿਰਪਾਨ ਦੀ ਧਾਰ ਨਾਲੋਂ ਇਸ ਸ਼ਪ ਦੈਨ ਅ ਸਵਾਰਡਸ ਏਜ ਕਹਿਣ ਲੱਗੇ ਉਹਦੇ ਨਾਲੋਂ ਵੀ ਤਿੱਖੀ ਹੈ ਗੁਰਸਿੱਖੀ ਹਾਂਜੀ ਫਿਰ ਧਨ ਜੇ ਨਰ ਜੇ ਜਾਏ ਪਹੁੰ ਕਹਿਣ ਲੱਗੇ ਜਿਹੜਾ ਜਿਹੜਾ ਨਰ ਜਿਹੜਾ ਮਨੁੱਖ ਉਹਦੇ ਉੱਤੇ ਤੁਰ ਕੇ ਪਾਰ ਚਲਿਆ ਜਾਵੇ ਨਾ ਕਹਿੰਦੇ ਉਹ ਤਨ ਹੈ ਹੀ ਇਜ਼ ਗ੍ਰੇਟ ਫਿਰ ਅਧਿਕ ਪ੍ਰਸੀਦੇ ਕਿਰਪਾ ਨਿਧਾਨ ਕਹਿਣ ਲੱਗੇ ਮਹਾਰਾਜ ਬਹੁਤ ਖੁਸ਼ ਹੋਏ ਭਾਈ ਲੈਣੇ ਦੇ ਉੱਤੇ ਮਿਰਦੁਲ ਸੁਮਤ ਸੋ ਬਚਨ ਬਖਾਨਾ ਕਹਿਣ ਲੱਗੇ ਉਸ ਵੇਲੇ ਮਿਰਦੁਲ ਸੁਮਤ ਕਹਿਣ ਲੱਗੇ ਮਿਰਦੁਲ ਬਹੁਤ ਮਿੱਠਾ ਸੁਭਾਉ ਚੰਗੇ ਸੁਭਾਉ ਵਾਲੇ ਚੰਗੀ ਮਤ ਵਾਲੇ ਕਹਿਣ ਲੱਗੇ ਫਿਰ ਇਹ ਬਚਨ ਕੀਤਾ ਦੋਹਰਾ ਕਰ ਜੋਰੇ ਕਰਤਾਰ ਕੋ ਬੰਧਨ ਕਰ ਸਰਨਿਆ ਕਹਿਣ ਲੱਗੇ ਜੋ ਮਹਾਰਾਜ ਨੇ ਐਸਾ ਕਿਹਾ ਨਾ ਭਾਈ ਲੈਣੇ ਨੇ ਹੱਥ ਜੋੜ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਮੱਥਾ ਟੇਕਿਆ ਸਿਰ ਨਿਵਾ ਕੇ ਤਬ ਸਮਤਾ ਨੇ ਅਪਰ ਮਹਿ ਅਤ ਉਤੰਗ ਪਦ ਪਾਏ ਕਹਿਣ ਲੱਗੇ ਤਬ ਸਮਤਾ ਨਹੀਂ ਗੁਰੂ ਨਾਨਕ ਕਹਿੰਦੇ ਤੇਰੇ ਜਿੰਨਾ ਕੋਈ ਉੱਚਾ ਨਹੀਂ ਕਹਿਣ ਲੱਗੇ ਤੇਰੇ ਜਿੱਡਾ ਕੋਈ ਸਿੱਖ ਨਹੀਂ ਹੋਵੇ ਕਹਿੰਦੇ ਗੁਰੂ ਨਾਨਕ ਨੇ ਬਚਨ ਕੀਤਾ ਤੈਨੂੰ ਉਹ ਪਦ ਮਿਲੇਗਾ ਜਿਹੜਾ ਸਭ ਤੋਂ ਉੱਚਾ ਹੋਊਗਾ ਦੁਨੀਆ ਵਿੱਚ ਜਿਹੜੀ ਰਹਿੰਦੀ ਦੁਨੀਆ ਤੱਕ ਰਹਿਣ ਵਾਲਾ ਹੋਵੇਗਾ ਜਿਵੇਂ ਕਿੰਗ ਆ ਨਾ ਉਹਦਾ ਰਾਜ ਮੁੱਕ ਜਾਂਦਾ ਹੈ ਅਨਦਰ ਕਿੰਗ ਵਿਲ ਕਮ ਪਰ ਗੁਰੂ ਨਾਨਕ ਰਾਜ ਵਿਲ ਨੈਵਰ ਫਿਨਿਸ਼ ਅੰਟਿਲ ਦ ਵਰਲਡ ਇਜ਼ ਦੇਅਰ ਗੁਰੂ ਨਾਨਕ ਰਾਜ ਇਜ਼ ਦੇਅਰ ਇਟ ਵਿਲ ਨੈਵਰ ਗੋ ਐਨੀਵੇਅਰ ਹਾਂਜੀ ਫਿਰ ਚੌਪਾਈ ਸੁਣ ਲੈਣੇ ਕਹਿ ਪਦ ਅਰਬੰਦਾ ਭਾਈ ਲੈਣੇ ਨੇ ਮਹਾਰਾਜ ਦੇ ਚਰਨਾਂ ਨੂੰ ਕੁੱਟ ਕੇ ਜੱਫੀ ਪਾ ਲਈ ਹਾਂਜੀ ਫਿਰ ਕਰਿਓ ਸੀਸ ਲੈ ਹਿਰਦੇ ਅਨੰਦ ਕਹਿ ਲਗੇ ਆਪਣਾ ਸੀਸ ਆਪਣਾ ਦੇ ਚਰਨਾਂ ਵਿੱਚ ਰੱਖ ਦਿੱਤਾ ਗੁਰੂ ਨਾਨਕ ਸਾਹਿਬ ਜੀ ਦੇ ਔਰ
ਕਿਤਕ ਬਤਾਇਓ ਕਲ। ਕਹਿਣਗੇ ਕੁਝ ਕੁ ਸਮਾਂ ਹੋਰ ਬੀਤ ਗਿਆ ਜੀ। ਸੇਵੈ ਸੇਰੀ ਗੁਰ ਚਰਨ ਰਸਾਲਾ। ਕਹਿਣਗੇ ਸੇਵੀ ਉਹ ਸੇਵਾ ਕਰਦੇ ਨੇ ਸਤਿਗੁਰਾਂ ਦੇ ਚਰਨਾਂ ਦੀ, ਗੁਰੂ ਭਾਈ ਲਹਿਣਾ ਜੀ ਦਿਨ ਰਾਤ ਸੇਵਾ ਕਰੇ। ਐਂਡ ਡੂ ਯੂ ਨੋ ਗੁਰੂ ਭਾਈ ਲਹਿਣਾ ਜੀ ਨੈਵਰ ਸਲੈਕਟ। ਉਹਨਾਂ ਨੇ ਕੀ ਕਰਨਾ, ਗੁਰੂ ਨਾਨਕ ਸੁੱਤੇ ਪਏ ਨੇ ਮਹਾਰਾਜ ਵਿਰਾਜ ਰਹੇ, ਉਹਨਾਂ ਨੇ ਕੋਲੇ ਪੈ ਜਾਣਾ ਸਾਰੀ ਰਾਤ, ਵੀ ਪਤਾ ਨਹੀਂ ਮਹਾਰਾਜ ਨੂੰ ਕਦੋਂ ਲੋੜ ਪੈ ਜਾਣੀ ਹੈ ਪਾਣੀ ਦੀ ਜਾਂ ਕੁਝ, ਉਹਨਾਂ ਨੇ ਸਾਰੀ ਰਾਤ ਬੈਠੇ ਰਹਿਣਾ। ਜਦੋਂ ਮਹਾਰਾਜ ਇਸ਼ਨਾਨ ਕਰਨ ਜਾਣਾ ਨਾਲ ਜਾਣਾ, ਸਾਰੀ ਸੇਵਾ ਅਟਲ ਭਾਈ ਲਹਿਣਾ ਫੋਰ ਹਿਮ ਹਿਸ ਲਾਈਫ ਵਾਸ ਓਨਲੀ ਗੁਰੂ ਨਾਨਕ ਨਥਿੰਗ ਐਲਸ। ਫਿਰ ਇੱਕ ਦਿਨ ਬੂੜੇ ਕੇ ਮਨ ਆਈ, ਇੱਕ ਦਿਨ ਬਾਬਾ ਬੁੱਢਾ ਜੀ ਦੇ ਮਨ ਵਿੱਚ ਨਾ ਇੱਕ ਸ਼ੰਕਾ ਆਈ। ਬਾਬਾ ਬੁੱਢਾ ਜੀ ਹੀ ਵਾਸ ਕਲੋਜ਼ ਟੂ ਗੁਰੂ ਨਾਨਕ, ਬਹੁਤ ਕਲੋਜ਼ ਸੀਗੇ ਗੁਰੂ ਨਾਨਕ ਨਾਲ, ਗੁਰੂ ਨਾਨਕ ਮਹਾਰਾਜ ਬਹੁਤ ਪਿਆਰ ਕਰਦੇ ਸਨ। ਪਰ ਬਾਬਾ ਬੁੱਢਾ ਜੀ ਮਨ 'ਚ ਇੱਕ ਸ਼ੰਕਾ ਆ ਗਈ, ਇੱਕ ਡਾਊਟ ਆ ਗਿਆ ਇੱਕ ਦਿਨ। ਕੀ ਡਾਊਟ ਸੀ ਜੀ? ਉਹ ਪੀ ਸੇਵ ਕਰੋ ਅਧਿਕਾਰੀ। ਕਹਿਣ ਲੱਗੇ ਵੀ ਸੇਵਾ ਤਾਂ ਮੈਂ ਵੀ ਬਹੁਤ ਕਰਦਾ। ਬਾਬਾ ਬੁੱਢਾ ਜੀ ਕਹਿਣ ਲੱਗੇ, ਕਹਿੰਦੇ ਵੀ ਬਾਬਾ ਬੁੱਢਾ ਜੀ ਕਹਿੰਦੇ ਵੀ ਮੈਂ ਸੇਵਾ ਵੀ ਬਹੁਤ ਕਰਦਾ। ਬਾਬਾ ਬੁੱਢਾ ਜੀ ਜੱਟ ਸਨ, ਸੋ ਕਿਤੇ ਕਿਤੇ ਮਨ 'ਚ ਆ ਹੀ ਜਾਂਦਾ, ਕਹਿੰਦੇ ਵੀ ਸੇਵਾ ਤਾਂ ਮੈਂ ਵੀ ਬੜੀ ਕੀਤੀ ਹੈ। ਹਾਂਜੀ। ਫਿਰ ਸਦਾ ਰਹੋ ਆਇਸ ਅਨੁਸਾਰੀ। ਕਹਿਣ ਲੱਗੇ ਮੈਂ ਵੀ ਹਮੇਸ਼ਾ ਗੁਰੂ ਦੀ ਆਗਿਆ ਵਿੱਚ ਹੀ ਰਿਹਾ, ਜੋ ਮਹਾਰਾਜ ਨੇ ਕਿਹਾ ਮੈਂ ਕੀਤਾ। ਲਾਈਕ ਐਨੀਬਾਡੀ ਆਫਰਸ ਕੈਨ ਸੇ ਵੀ ਮੈਂ ਵੀ ਬੜੀ ਆਗਿਆ 'ਚ ਰਹਿੰਦਾ ਜੀ। ਹਾਂਜੀ, ਵੀ ਮੇਰੇ ਵਰਗਾ ਸਿੱਖ ਕਿਹੜਾ ਹੋਊਗਾ? ਯੂ ਡੂ ਯੂ ਨੋ ਸਮਟਾਈਮਸ ਪੀਪਲ ਗੋ ਐਂਡ ਡੂ ਸੇਵਾ, ਗੋ ਆਸਾ ਦੀਵਾਰ, ਗੋ ਵਨ ਡੇ ਕੀਰਤਨ ਐਂਡ ਆਲ ਦੈਟ ਅੰਟਿਲ ਈਵਨਿੰਗ ਯੂ ਬੀ ਥਿੰਕਿੰਗ ਦੇ ਆਰ ਨੋਟ ਮੈਨੀ ਸਿੱਖਸ ਲਾਈਕ ਮੀ। ਇੱਕ ਦਿਨ ਦੀ ਕਰਕੇ ਹਾਂਜੀ। ਸੋ ਕਹਿੰਦੇ ਬਾਬਾ ਬੁੱਢਾ ਜੀ ਸੋਚਣ ਲੱਗੇ ਵੀ ਮੈਨੂੰ ਕਿੰਨੇ ਸਾਲ ਹੋ ਗਏ ਸੇਵਾ ਕਰਦਿਆਂ ਨੂੰ, ਇਹਨੋ ਆਈ ਡੂ ਸੇਵਾ ਸ਼ਰਲ। ਫਿਰ ਤਦਬ ਕਿਰਪਾ ਲੈਣੇ ਪਰ ਭਾਈ, ਕਹਿੰਦੇ ਭਾਈ ਭਾਈ ਲੈਣੇ ਤੇ ਨਹੀਂ ਕਿਰਪਾ ਕਿਉਂ? ਵਾਈ ਨੋ ਦੈਟ ਇਟਸ ਸਮਥਿੰਗ ਦੈਟ ਇਸ ਰੀਲੀ ਯੂ ਨੋ ਹਰਟਿੰਗ ਯੂ ਨੋ, ਵੀ ਮੈਂ ਵੀ ਸੇਵਾ ਕਰਦਾ ਭਾਈ ਲੈਣੇ ਤੇ ਨਹੀਂ ਖੁਸ਼ ਕਿਉਂ ਨੇ? ਫਿਰ ਅੰਤਰਜਾਮੀ ਸ੍ਰੀ ਗੁਰਜਾਨੀ, ਗੁਰੂ ਨਾਨਕ ਸਾਹਿਬ ਨੇ ਜਾਣ ਲਿਆ, ਕਹਿੰਦੇ ਬਾਬਾ ਬੁੱਢਾ ਜੀ ਮਨ 'ਚ ਸ਼ੰਕਾ ਆ ਗਈ। ਹਾਂਜੀ, ਗੁਰੂ ਨੋਸ, ਹਾਂਜੀ ਉਹ ਥੋਟ ਆਇਆ ਗੁਰੂ ਨਾਨਕ ਨੂੰ ਪਤਾ ਲੱਗ ਗਿਆ। ਜਸਟ ਰਿਮੈਂਬਰ ਵਨ ਥਿੰਗ, ਵਟ ਐਵਰ ਕਮਸ ਅ ਥੋਟ ਇਨ ਯੋਰ ਮਾਈਂਡ ਤਾਂ ਗੁਰੂ ਨੋਸ। ਤੁਸੀਂ ਕਈ ਵਾਰ ਸੰਗਤ 'ਚ ਬੈਠੇ ਨਾ ਕਹੋਗੇ ਕਾਫੀ ਲੇਟ ਹੋ ਰਿਹਾ, ਗੁਰੂ ਨੋਸ ਹੈ ਨਾ, ਹਾਂ ਫਿਰ ਤੁਸੀਂ ਦੇਖ ਆਓਗੇ ਮੈਨੂੰ ਨਾ ਇੱਥੇ ਨਾ ਡਾਇਬਟੀਜ਼ ਹੋ ਜਾਣੀ ਆ, ਬਹੁਤ ਹੀ ਜ਼ਿਆਦਾ ਪਾਤੀ ਇਹਨੇ ਭਾਈ, ਇਹਦਾ ਹੱਥ ਬਹੁਤ ਹੀ ਖੁੱਲਿਆ ਹੋਇਆ ਹੈ ਨਾ। ਯੂ ਆਰ ਈਟਿੰਗ ਇਟ ਬਟ ਯੂ ਆਰ ਡਾਊਟਿੰਗ ਇਟ। ਗੁਰੂ ਨਾਨਕ ਜਾਣਦਾ, ਗੁਰੂ ਨਾਨਕ ਕਹਿੰਦਾ ਵੀ ਮੈਂ ਆਪਣੇ ਪਿਆਰ ਦਾ ਪ੍ਰਸ਼ਾਦ ਇਹਨੂੰ ਦਿੱਤਾ ਅਤੇ ਇਹਨੂੰ ਮੈਂ ਦਿੱਤਾ ਅਤੇ ਇਹ ਉਲਟਾ ਕਹਿੰਦਾ ਵੀ ਮੇਰੀ ਬਿਮਾਰੀ ਵੱਧ ਜਾਣੀ ਹੈ। ਦੇਖੀ ਗੁਰੂ ਦਾ ਪ੍ਰਸ਼ਾਦ ਗੁਰੂ ਦੀ ਕਿਰਪਾ ਹੈ ਅਤੇ ਗੁਰੂ ਦੀ ਕਿਰਪਾ ਜਿਹੜੀ ਹੈ ਉਹ ਸਭ ਤੋਂ ਵੱਡੀ ਹੈ। ਆਪਣੀ ਚਤਰਾਈ ਨਾ ਵਰਤੋ ਵੀ ਇਹਦੇ 'ਚ ਖੰਡ ਆ ਜੀ, ਇਹਦੇ 'ਚ ਇਹ ਆ, ਇਹਦੇ 'ਚ ਉਹ। ਇੱਕ ਦਿਨ ਮੈਂ ਬੈਠਾ ਦੇ ਕੇ ਗਏ ਅਤੇ ਇਹਨੂੰ ਖੰਘ ਸੀ ਜੀ, ਮੁੰਡੇ ਨੂੰ ਖੰਘ ਸੀ, ਖੰਘ ਦਾ ਸੀ ਅਤੇ ਉਹਨੇ ਦੇਖ ਲੈ ਲਈ, ਮੇਰੇ ਸਾਹਮਣੇ ਬੈਠਾ ਸੀ ਜੀ। ਸੋ ਉਹਦੇ ਕੋਲ ਬੈਠਾ ਇੱਕ ਬੰਦਾ ਹੋਰ ਬੈਠਾ ਸੀ, ਸਿਆਣਾ ਜਿਹਾ, ਪੜ੍ਹਿਆ ਲਿਖਿਆ ਲੱਗਦਾ ਸੀ ਕਾਫੀ। ਉਹ ਇਹਨੂੰ ਕਹਿੰਦਾ ਵਾਹ ਦੈਟਸ ਅ ਲੋਟ ਦੇ ਯੂ ਆਰ ਈਟਿੰਗ ਯੂ ਨੋ, ਯੂ ਆਰ ਹੈਵਿੰਗ ਕੌਫ ਯੂ ਨੋ, ਦੈਟਸ ਬੈਡ ਫੋਰ ਯੂਰ ਕੌਫ। ਇਹ ਖਾਣ ਵਾਲਾ ਤਾਂ ਕੀ ਕਹਿ ਰਿਹਾ, ਵਟ ਟੂ ਡੂ ਦੇ ਗਿਵਨ ਹੈਵ ਟੂ ਈਟ। ਮੈਂ ਕਿਹਾ ਸ਼ਰਧਾ ਕਿੱਥੇ ਗਈ, ਇਹਨੂੰ ਗੁਰੂ ਤੋਂ ਪ੍ਰਸ਼ਾਦ ਦੇ ਦਿਓ। ਮੈਂ ਤਾਂ ਕਹਿੰਦਾ ਜੇ ਕੋਈ ਕਵੇ ਨਾ ਮਿੱਠਾ ਕਰਕੇ ਤੂੰ ਮਰ ਜਾਣਾ, ਫਿਰ ਵੀ ਪ੍ਰਸ਼ਾਦ ਆਵੇ ਫਿਰ ਵੀ ਖਾ ਲਓ, ਜੇ ਉਹ ਉਹਦੇ ਨਾਲ ਮਰ ਵੀ ਜਾਈਏ ਨਾ, ਆਈ ਟੈਲ ਯੂ ਇਫ ਦ ਲਾਸਟ ਬਿਟ ਦੈਟ ਗੋਸ ਇਨਟੂ ਯੋਰ ਮਾਊਥ ਇਸ ਡੇਗ ਨਾ ਗੁਰੂ ਮਹਾਰਾਜ ਦੀ, ਇਟਸ ਗੁੱਡ ਇਨਾਫ, ਇਟਸ ਅ ਗੁੱਡ ਡੀ, ਮੈਂ ਕਰਾਂਗਾ। ਪਰ ਭਰੋਸਾ ਨਹੀਂ ਨਾ ਆਪਣਾ, ਸੋ ਕੀ ਹੁੰਦਾ ਜੀ, ਕਹਿੰਦੇ ਗੁਰੂ ਮਹਾਰਾਜ ਪਤਾ ਲੱਗ ਗਿਆ। ਫਿਰ ਤਿਸਕੇ ਪਰਖਣ ਕੀ ਪਿਦਠਾਨੀ, ਹੁਣ ਬਾਬਾ ਬੁੱਢਾ ਜੀ ਦਾ ਭਰਮ ਦੂਰ ਕਰਨਾ ਮਹਾਰਾਜ ਨੇ। ਨਾਓ ਮਹਾਰਾਜ ਵਾਂਟਸ ਟੂ ਗਿਵ ਐਨ ਆਨਸਰ ਥਰੂ ਟੈਸਟਿੰਗ ਹਿਮ ਦੈਟ ਹੀ ਸ਼ੁਡ ਰੀਅਲਾਈਜ਼ ਹਿਮਸੈਲਫ, ਆਈ ਸ਼ੁਡਨਟ ਬੀ ਟੈਲਿੰਗ ਹਿਮ ਐਨੀਥਿੰਗ। ਸੋ ਮਹਾਰਾਜ ਨੇ ਕੀ ਕੀਤਾ ਜੀ, ਉਤੇ ਨਿਸਾ ਇੱਕ ਏ ਦੁਆ ਪਾਸਾ। ਹੁਣ ਕੀ ਹੋਇਆ, ਇੱਕ ਦਿਨ ਗੁਰੂ ਨਾਨਕ ਸਾਹਿਬ ਜੀ ਲੰਮੇ ਪਏ, ਨਾਲ ਬਾਬਾ ਬੁੱਢਾ ਜੀ ਪਏ ਅਤੇ ਮਹਿਮਾ ਪ੍ਰਕਾਸ਼ ਨੇ ਤਾਂ ਹੋਰ ਵੀ ਦੱਸਿਆ, ਕਹਿੰਦੇ ਉਸ ਵੇਲੇ ਬਾਬਾ ਬੁੱਢਾ ਜੀ ਵੀ ਉੱਥੇ ਸੀ, ਭਾਈ ਸਧਾਰਨ ਜੀ ਅਤੇ ਭਾਈ ਭਗੀਰਥ ਜੀ ਵੀ ਨਾਲ ਸਨ। ਉਹ ਮਹਿਮਾ ਪ੍ਰਕਾਸ਼ ਵਿੱਚ ਲਿਖਿਆ, ਪਰ ਸੁਰ ਪ੍ਰਕਾਸ਼ 'ਚ ਸਿਰਫ ਬਾਬਾ ਬੁੱਢਾ ਜੀ ਦਾ ਜ਼ਿਕਰ ਆਉਂਦਾ। ਕਹਿੰਦੇ ਬਾਬਾ ਬੁੱਢਾ ਜੀ ਸੁੱਤੇ ਪਏ ਅਤੇ ਗੁਰੂ ਨਾਨਕ ਸਾਹਿਬ ਨੇ ਨਾ ਬਾਬਾ ਬੁੱਢਾ ਜੀ ਨੂੰ ਉਠਾਇਆ। ਉਦੋਂ ਕਲੋਕ ਨਹੀਂ ਹੁੰਦੇ ਸਨ ਨਾ, ਯੂ ਡੋਂਟ ਹੈਵ ਕਲੋਕ, ਯੂ ਡੋਂਟ ਹੈਵ ਹੈਂਡਫੋਨ ਟੂ ਸੀ ਦ ਟਾਈਮ, ਹੈ ਨਾ। ਸੋ ਮਹਾਰਾਜ ਨੇ ਬਾਬਾ ਬੁੱਢਾ ਜੀ ਉਠਾਇਆ, ਕਹਿੰਦੇ ਬੁੜਿਆ ਜਾ ਕੇ ਬਾਹਰ ਦੇਖ, ਕੀ ਦੇਖ? ਬੋਲੇ ਬਚਨ ਤਵੈ ਸੁਖ ਰਾਸਾ, ਬੁੜੇ ਬਹਿਰ ਨਿਕਸ ਕੇ ਦੇਖ। ਕਹਿੰਦੇ ਬੁੜੇ ਬਾਹਰ ਜਾ ਕੇ ਦੇਖ, ਕੀ ਦੇਖ? ਹਾਂਜੀ, ਕਿਤਕ ਜਾਮਨੀ ਹੈ ਅਭਿਸ਼ੇਕ। ਕਹਿੰਦੇ ਹੁਣ ਜਾ ਕੇ ਦੇਖ ਬੁੜਿਆ ਵੀ ਬਾਹਰ ਕਿੰਨੀ ਕੁ ਰਾਤ ਬਾਕੀ ਰਹਿੰਦੀ ਹੈ,
ਹਾਊ ਮੱਚ ਨਾਈਟ ਬੈਲੈਂਸ ਆਫ ਨਾਈਟ ਇਜ਼ ਦੈਟ ਨਾਈਟ ਟਾਈਮ ਕਿੰਨਾ ਕੁ ਬੈਲੈਂਸ ਰਹਿੰਦਾ ਹੈ ਹੁਣ ਜਾ ਕੇ ਦੱਸੋ ਗੇਤੀ ਰਹੀ ਪਤਾਵੋ ਸੋ ਕਹਿੰਦੇ ਕਿ ਜਿੰਨੀ ਕੁ ਰਾਤ ਰਹਿ ਗਈ ਤੂੰ ਉਹ ਦੇਖ ਕੇ ਮੈਨੂੰ ਦੱਸ ਨਾਈਟ ਜਿਹੜੀ ਬੈਲੈਂਸ ਆ ਕਿੰਨਾ ਕੁ ਸਮਾਂ ਰਹਿ ਗਿਆ ਹਾਂਜੀ ਕਾਲ ਇਸ਼ਨਾਨ ਪਇਓ ਕੇ ਨਾ ਹੋ ਹਾਂ ਕਹਿੰਦੇ ਅੰਮ੍ਰਿਤ ਵੇਲਾ ਹੋ ਗਿਆ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਵੀ ਇਸ਼ਨਾਨ ਕਰ ਲੀਜੇ ਅੰਮ੍ਰਿਤ ਵੇਲਾ ਹੋ ਗਿਆ ਹਾਂਜੀ ਨਿਕਸਿਓ ਬੂਢਾ ਦੇਖ ਬਤਾਏ ਬਾਬਾ ਬੁੱਢਾ ਜੀ ਬਾਹਰ ਗਏ ਜੀ ਹੁਣ ਬਾਬਾ ਬੁੱਢਾ ਜੀ ਉਸ ਜੱਟ ਐਨ ਜੱਟਾਂ ਨੂੰ ਇਹ ਜਿਹੜਾ ਹੈ ਅਸਮਾਨ ਵੱਲ ਦੇਖ ਕੇ ਟਾਈਮ ਦਾ ਪਤਾ ਕਰਨਾ ਇਸ ਨਾਟ ਵੈਰੀ ਡਿਫੀਕਲਟ ਦੇ ਵਰ ਸੀ ਦਸਤਾਸ ਐਵਰੀਥਿੰਗ ਦੇ ਕੈਨ ਐਸਟੀਮੇਟ ਦ ਟਾਈਮ ਓਕੇ ਅੱਜ ਕੱਲ੍ਹ ਜੱਟਾਂ ਨੂੰ ਤਾਂ ਘੜੀ ਨਹੀਂ ਦੇਖਣੀ ਆਉਂਦੀ ਬੁੜਿਆ ਅੰਨੀ ਰਾਤ ਤਾਂ ਨਹੀਂ ਬੀਤੀ ਹਜੇ ਅੰਨੀ ਰਾਤ ਕਿੱਥੇ ਬੀਤ ਗਈ ਹਾਂਜੀ ਫਿਰ ਕਹਿੰਦੇ ਸਿਰਫ 3 ਘੰਟੇ ਬੀਤੇ ਆ ਆਫਟਰ ਦ ਸਨਸੈਟ ਨਿਸ਼ਾ ਨਾ ਵੀ ਸਨਸੈਟ ਤੋਂ ਬਾਅਦ 3 ਘੰਟੇ ਬੀਤੇ ਹਜੇ 3 ਆਵਰਸ ਹੈਸ ਪਾਸਟ ਅੱਧੀ ਰਾਤ ਨਹੀਂ ਹੋਈ ਹਜੇ ਹਾਂਜੀ ਫਿਰ ਅਲੀ ਪ੍ਰਕਾਰ ਦੇ ਲੋਕ ਬਹੁਤ ਕਹਿੰਦੇ ਬੁੜਿਆ ਫੇਰ ਜਾ ਕੇ ਦੇਖ ਕੇ ਆ ਚੰਗੀ ਤਰ੍ਹਾਂ ਹਾਂ ਮੈਨੂੰ ਡਾਊਟ ਆ ਥੋੜ੍ਹੇ ਸਕਿੱਲ ਦੇ ਉੱਤੇ ਮੁੜ ਕੇ ਫਿਰ ਦੇਖ ਕੇ ਆ ਦੇਹੋ ਬਤਾਏ ਖੋਏ ਮਤ ਭੋਰੀ ਹਾਂ ਕਹਿਣ ਲੱਗੇ ਕਹਿੰਦੇ ਭੋਲੀ ਮਤ ਨੂੰ ਗਵਾਲਾ ਭੋਲੀ ਮਤ ਨਾ ਵਰਤ ਬੁੜਿਆ ਚੰਗੀ ਤਰ੍ਹਾਂ ਖਬਰਦਾਰੀ ਨਾਲ ਚੁਸਤੀ ਨਾਲ ਜਾ ਕੇ ਦੇਖ ਫਿਰ ਕਰੀ ਕੈਲਕੂਲੇਟ ਕਰਕੇ ਦੇਖ ਰਾਤ ਕਿੰਨੀ ਕੁ ਰਹਿੰਦੀ ਹੈ ਫਿਰ ਬਾਬਾ ਬੁੱਢਾ ਜੀ ਬਾਹਰ ਗਏ ਬਾਬਾ ਬੁੱਢਾ ਜੀ ਫਿਰ ਦੇਖਿਆ ਚੰਗੀ ਤਰ੍ਹਾਂ ਹਿਸਾਬ ਕਿਤਾਬ ਜਾ ਕਰਕੇ ਫਿਰ ਹਾਂਜੀ ਆਏ ਜੀ ਵਾਪਸ ਕਹਿਓ ਪ੍ਰਭੂ ਜੀ ਆਧੀ ਰਾਤੀ ਮਹਾਰਾਜ ਅੱਧੀ ਰਾਤ ਹੋਈ ਆ ਫੋਰ ਸ਼ੁਅਰ ਆਈ ਕੈਨ ਨਾਟ ਬੀ ਰੋਂਗ ਜਾਮ ਰਹੀ ਮੈਂ ਦੇਖੀ ਨਿਕੇ ਮਹਾਰਾਜ ਇੱਕ ਜਾਮ ਓਨਲੀ 3 ਆਵਰਸ ਪਾਸ ਆਫਟਰ ਸਨਸੈਟ ਨਹੀਂ ਮਹਾਰਾਜ ਅੱਧੀ ਰਾਤ ਹੋ ਗਈ ਆ ਯੂ ਨੋ ਆਈ ਕੈਨ ਨਾਟ ਬੀ ਰੋਂਗ ਯੂ ਨੋ ਦਿਸ ਇਜ਼ ਮਾਈ ਸਕਿੱਲ ਡੋਂਟ ਡਾਊਟ ਮਾਈ ਸਕਿੱਲਸ ਹਾਂਜੀ ਫਿਰ ਸੁਣ ਬੋਲੇ ਪ੍ਰਿਆ ਸਿੱਖਣ ਜੀ ਕੇ ਫਿਰ ਕਹਿੰਦੇ ਗੁਰਸਿੱਖਾਂ ਦੇ ਪਿਆਰੇ ਗੁਰੂ ਨਾਨਕ ਸਾਹਿਬ ਜੀ ਫਿਰ ਬੋਲੇ ਤੇ ਕੀ ਕਿਹਾ ਜੀ ਇੱਕੈ ਜਾਮ ਜਾਮੀ ਹੋਈ ਕਹਿੰਦੇ ਕਿ ਬੁੜਿਆ ਹਜੇ 3 ਘੰਟੇ ਬੀਤੇ ਨੇ ਕਮ ਔਨ ਫਿਰ ਜਾ ਕੇ ਦੇਖ ਹਾਂਜੀ ਤੈਨੇ ਪੀਖੀ ਭਲੀ ਪਿੰਜ ਸੋ ਤੂੰ ਚੰਗੀ ਤਰ੍ਹਾਂ ਨਹੀਂ ਦੇਖ ਕੇ ਆਇਆ ਔਰ ਉਹ ਬੁੜੇ ਦੇਖ ਆਕਾਸ਼ਾ ਬਾਬਾ ਬੁੜਾ ਜੀ ਫੋਰ ਦ ਥਰਡ ਟਾਈਮ ਫਿਰ ਗਏ ਦੇਖਣ ਬਾਅਦ ਹਾਂਜੀ ਦੇਖਿਆ ਜੀ ਜਾ ਕੇ ਅਰਧ ਰਾਤਰ ਅਬ ਹੈ ਸੁਖਰਾ ਫਿਰ ਆ ਕੇ ਕਹਿੰਦੇ ਮਹਾਰਾਜ ਕਨਫਰਮ ਗੁਰੂ ਦਾ ਆਸ਼ਾ ਨਹੀਂ ਸਮਝਿਆ ਵਾਈ ਵਾਸ ਗੁਰੂ ਸੋ ਐਡਮੰਟ ਅਬਾਉਟ ਸੇਇੰਗ ਦੈਟ ਇਟਸ ਮਿਡਨਾਈਟ ਉਹ ਗੱਲ ਨੂੰ ਨਹੀਂ ਸਮਝੇ ਬਾਬਾ ਬੁੱਢਾ ਜੀ ਫਿਰ ਲੈਣੇ ਸੋ ਬੋਲੇ ਗੱਤਾਈ ਫਿਰ ਭਾਈ ਲੈਣਾ ਬੋਲੇ ਬੈਠਾ ਸੀ ਕਹਿੰਦੇ ਭਾਈ ਲੈਣੇ ਨੂੰ ਠਾ ਕੇ ਕਹਿਣ ਲੱਗੇ ਤੂੰ ਅਬ ਲੋਕ ਵਹਿਰ ਅਬ ਜਾਏ ਕਹਿਣ ਲੱਗੇ ਭਾਈ ਲੈਣਿਆ ਤੂੰ ਦੇਖ ਕੇ ਆ ਕਿਆ ਕਿੰਨੀ ਕੁ ਰਾਤ ਬੀਤੀ ਆ ਗੋਇੰ ਚੈੱਕ ਜੇ ਤੇ ਨਿਸ ਹੈ ਦੇਹੋ ਬਤਾ ਹਾਂ ਕਿੰਨੀ ਕੁ ਰਾਤ ਰਹਿੰਦੀ ਉਹ ਨਿਕ ਦੱਸ ਦੇ ਜੀ ਆ ਨਿਕਸਿਓ ਤੋਰਨ ਦੇਰ ਨਾ ਲਾਏ ਕਹਿਣ ਲੱਗੇ ਉਸੇ ਵੇਲੇ ਭਾਈ ਲੈਣਾ ਜੀ ਬਾਹਰ ਚਲੇ ਗਏ ਜਾ ਕੇ ਉਸ ਜਾਂ ਆਕਾਸ਼ ਵੱਲ ਦੇਖਣ ਲੱਗੇ ਹਾਂਜੀ ਗੁਰਗਨ ਕੋ ਵੀ ਲੋਕ ਕਹਿ ਬਾਜੀ ਉਹਨਾਂ ਨੇ ਸਾਰੇ ਸਤਾਸ ਨੂੰ ਦੇਖਿਆ ਉਹਨਾਂ ਮੈਂ ਜਿਹੜਾ ਦੇਖਿਆ ਦੇਖ ਦੂ ਕਿ ਸਾਰਾ ਹਿਸਾਬ ਤਾਬ ਕਰਕੇ ਫਿਰ ਆਦਨੇ ਸਾ ਆਪ ਸ੍ਰੀ ਗੁਰ ਖਾਨੀ ਆ ਕੇ ਭਾਈ ਲੈਣਾ ਜੀ ਕਹਿੰਦੇ ਗੁਰੂ ਨਾਨਕ ਸਾਹਿਬ ਜੀ ਨੂੰ ਮਹਾਰਾਜ ਅੱਧੀ ਰਾਤ ਹੀ ਹੋਈ ਫਿਰ ਕੀ ਹੋਇਆ ਜੀ ਗੁਰ ਬੋਲੇ ਦੇਖੋ ਤੁਮ ਨੀਕੇ ਕਹਿੰਦੇ ਲੈਣਿਆ ਤੂੰ ਵੀ ਸਵਰਗ ਨਹੀਂ ਦੇਖ ਕੇ ਆਇਆ ਸਵਰਗ ਹੀ ਦੇਖ ਜਾ ਕੇ ਬਾਹਰ ਅੱਜ ਫਿਰ ਜਾਮ ਜਾਮਨੀ ਹੈ ਅਬ ਠੀਕੇ ਹਾਂ ਕਹਿੰਦੇ ਕਿ ਇੱਕ ਜਾਮ ਬੀਤੀ ਆ ਉਹਨੇ 3 ਆਵਰਸ ਬੀਤੇ ਆ ਰਾਤ ਦੇ ਹਜੇ ਅੱਧੀ ਰਾਤ ਨਹੀਂ ਹੋਈ ਜੀ ਦੋਹਰਾ ਲਹਿਣਾ ਰਿਦਾ ਵਿਚਾਰੀ ਇਹ ਹੈ ਆਦੀ ਹੀ ਰਾਤ ਭਾਈ ਲੈਣੇ ਨੇ ਮਨ ਚ ਵਿਚਾਰ ਕੀਤੀ ਵੀ ਹੈ ਤਾਂ ਆਦੀ ਉਹ ਰਾਤ ਨਹੀਂ ਦੈਟਸ ਟਰੂ ਮੈਂ ਦੇਖੀਏ ਵੀ ਅੱਧੀ ਰਾਤ ਹੀ ਹੈ ਪਰ ਤਦਿਅਪ ਗੁਰੂ ਸੁਹਾਵ ਜੋ ਸੋ ਨਹਿ ਜਾਣਿਓ ਜਾਤ ਕਹਿੰਦੇ ਮਹਾਰਾਜ ਜਿਹੜੇ ਸੁੰਦਰਤਾ ਦੇ ਮਾਲਕ ਨੇ ਜੋ ਇਹ ਕਾਇਨਾਤ ਦੇ ਮਾਲਕ ਨੇ ਜਿਹੜੇ ਰਾਤ ਦੇ ਦਿਨ ਬਣਾਉਣ ਵਾਲੇ ਨੇ ਹੀ ਮਿਕਸ ਦ ਡੇ ਐਂਡ ਨਾਈਟ ਹੀ ਇਜ਼ ਦ ਗੋਡ ਹਿਮਸੈਲਫ ਹੀ ਇਜ਼ ਦ ਕ੍ਰੀਏਟਰ ਹਿਮਸੈਲਫ ਕਹਿੰਦੇ ਜੇ ਉਹਨਾਂ ਨੇ ਬਚਨ ਕੀਤੇ ਵੀ ਇੰਨੀ ਕੁ ਰਾਤ ਰਹਿੰਦੀ ਹੈ ਦੈਨ ਹੂ ਆਮ ਆਈ ਟੂ ਸੇ ਸਮਥਿੰਗ ਐਲਸ ਮੈਂ ਕਿਉਂ ਕਹਾਂ ਇਹ ਗੱਲ ਯੂ ਨੋ ਵਟ ਕੈਨ ਆਈ ਨੋ ਉਹ ਕਰਨ ਵਾਲੇ ਆ ਉਹ ਜਾਣਦੇ ਨੇ ਹਾਂਜੀ ਫਿਰ ਚੌਪਈ ਉਹ ਮਨ ਗੁਣ ਕੈ ਬੈਨ ਅਲਾਏ ਭਾਈ ਲੈਣਾ ਜੀ ਵਾਪਸ ਆ ਗਏ ਆ ਕੇ ਗੁਰੂ ਨਾਨਕ ਸਾਹਿਬ ਜੀ ਨੂੰ ਕਹਿਣ ਲੱਗੇ ਜੀ ਰੱਬ ਮਮ ਨੈਣ ਹੁਤੇ ਅਲਸਾਏ ਕਹਿ ਲਗੇ ਮਹਾਰਾਜ ਮਾਫ ਕਰ ਦਿਆ ਮੈਨੂੰ ਨਾ ਨੀਂਦ ਆਈ ਹੋਈ ਸੀਗੀ ਆਈ ਕੁਡਨਟ ਓਪਨ ਮਾਈ ਆਈਜ਼ ਇਨਾਫ ਟੂ ਸੀ ਦ ਸਕਾਈ
ਹਾਂਜੀ ਫਿਰ ਬੋਲ ਕਹਿਓ ਮੈਂ ਆਧੀ ਰਾਤੀ ਮਹਾਰਾਜ ਮੈਥੋਂ ਕੁੱਲ ਹੋ ਗਏ ਮੈਥੋਂ ਅੱਧੀ ਰਾਤ ਕਹਿ ਹੋ ਗਿਆ ਮੈਨੂੰ ਮਾਫ਼ ਕਰ ਦਿਓ ਬਤੀਤ ਕਰਾਤੀ ਨਾ ਰਾਤ ਉਨੀ ਕ ਬੀਤ ਗਈ ਹੈ ਹਾਂਜੀ ਜਿੰਨੀ ਕ ਤੁਸੀਂ ਬਤੀਤ ਕਰਾਈ ਹੈ ਉਨੀ ਕ ਬੀਤੀ ਹੈ ਫਿਰ ਜਿਤਨੀ ਬੀਤੀ ਨਾ ਮੈਂ ਲੱਖ ਉਪਾਅ ਕਿੰਨੀ ਕ ਬੀਤ ਗਈ ਮਹਾਰਾਜ ਮੈਂ ਕੀ ਜਾਣ ਸਕਦਾ ਮਹਾਰਾਜ ਤੁਹਾਡੀਆਂ ਖੇਡਾਂ ਵੱਡੀਆਂ ਨੇ ਮੈਨੂੰ ਨੀ ਪਤਾ ਮਹਾਰਾਜ ਮੈਂ ਇਹਦਾ ਹਿਸਾਬ ਨੀ ਕਰ ਸਕਦਾ ਫਿਰ ਅਬ ਜਿਤਨੀ ਰਾਖੀ ਸੋ ਰਹੀ ਕਹਿ ਕੇ ਮਹਾਰਾਜ ਜਿੰਨੀ ਕੁ ਰਾਤ ਤੁਸੀਂ ਰੱਖੀ ਹੈ ਬੈਲੈਂਸ ਉਨੀ ਕੁ ਰਹਿ ਗਈ ਹੈ ਦੇਖੋ ਅੰਸਰ ਕੇ ਨਾ ਸੁਣ ਜਿੰਨੀ ਕੁ ਤੁਸੀਂ ਰੱਖੀ ਹੈ ਉਨੀ ਕੁ ਰਹਿ ਗਈ ਹੈ ਜਿੰਨੀ ਤੁਸੀਂ ਬਤੀਤ ਕਰਦੇ ਉਨੀ ਬੀਤ ਗਈ ਹੈ ਓਕੇ ਫਿਰ ਸਰਵ ਕਾਲ ਕੋ ਕਰਤਾ ਤੂੰ ਹੀ ਕਹਿਣਗੇ ਸਰਵ ਕਾਲ ਕੋ ਕਰਤਾ ਤੂੰ ਹੀ ਮਹਾਰਾਜ ਸਾਰੇ ਕਾਲ ਸਾਰੇ ਸਮੇਂ ਦਾ ਕਰਤਾ ਕ੍ਰੀਏਟਰ ਤੂੰ ਹੈ ਯੂ ਕ੍ਰੀਏਟ ਦ ਟਾਈਮ ਯੂ ਕ੍ਰੀਏਟ ਦ ਵਰਲਡ ਤੁਸੀਂ ਆਪੇ ਆਪੇ ਕ੍ਰੀਏਟ ਕੀਤਾ ਜੋ ਕੀਤਾ ਹੈ ਮੇਰੀ ਮਤ ਮਾੜੀ ਹੈ ਮਹਾਰਾਜ ਦੇਰ ਵਾਸ ਅ ਡਰਟ ਇਨ ਮਾਈ ਮਾਈਂਡ ਦੈਟ ਆਈ ਕੁਡਨਟ ਜਿਹੜਾ ਹੈ ਹੈਵ ਫੇਥ ਔਨ ਯੋਰ ਵਰਡ ਮਹਾਰਾਜ ਮੇਰੇ ਵਿੱਚ ਇਹ ਮੈਲ ਹੈ ਤੁਹਾਡੇ ਕਹਿਣ ਵਿੱਚ ਕੋਈ ਫਰਕ ਨਹੀਂ ਮੇਰੇ ਸਮਝਣ ਵਿੱਚ ਫਰਕ ਹੈ ਫਿਰ ਬੋਲਿਓ ਕੂਰ ਤੁਮਾਰ ਨਜ਼ੀਕੇ ਉਸ ਵੇਲੇ ਜਿਹੜਾ ਹੈ ਬੋਲਿਓ ਕੂਰ ਤੁਮਾਰੇ ਨਜ਼ੀਕੇ ਮੈਂ ਤੁਹਾਨੂੰ ਝੂਠ ਬੋਲਿਆ ਮਹਾਰਾਜ ਹੈ ਮੈਂ ਤਾਂ ਝੂਠ ਬੋਲ ਹੋ ਗਿਆ ਤੁਹਾਡੇ ਕਿਉਂਕਿ ਜੋ ਵੀ ਮੈਂ ਤੁਹਾਡੇ ਅਗੇਂਸਟ ਬੋਲਦਾ ਨਾ ਉਹ ਝੂਠ ਹੈ ਸੀ ਨਾ ਵਟ ਇਜ਼ ਟਰੂਥ ਵਟ ਇਜ਼ ਲਾਈ ਭਾਈ ਲੈਣਾ ਕਹਿੰਦਾ ਜੋ ਮੈਂ ਤੁਹਾਡੇ ਅਗੇਂਸਟ ਬੋਲਦਾ ਮੈਂ ਝੂਠ ਹੈ ਬਿਕੋਜ਼ ਯੂ ਆਰ ਦ ਫਾਰਮ ਆਫ ਟਰੂਥ ਤੁਸੀਂ ਸੱਚ ਦੇ ਸਰੂਪ ਹੋ ਜੇ ਮੈਂ ਤੁਹਾਡੇ ਅਗੇਂਸਟ ਬੋਲਦਾ ਮੈਂ ਝੂਠ ਬੋਲਦਾ ਹਾਂ ਆਈ ਕੈਨ ਨੋਟ ਬੀ ਰਾਈਟ See, that's the philosophy, na? When you talk about lie and the truth. A fake against the real. Jadon aapa apne aap nu parmatma naal vakhra samjhde, aapa fake. Jiddan aapa real realize karde, aap we are part of him, we are him. The parmatma himself, we are him. Okay? Okay, phir. Sun ke param prasiddhe dayala. Kal ke maharaj gal sun ke na, bahut prasiddhe. Bade khush hoye maharaj ji. ਬੜੇ ਜਿਹੜਾ ਹਨ ਪ੍ਰਸੰਨਤਾ ਵਿੱਚ ਆਏ ਜੀ ਲਖਿਓ ਸਰਬ ਤੇ ਦਾਸ ਦਸਾਲਾ ਕਹਿ ਲਗੇ ਮਹਾਰਾਜ ਨੇ ਜਾਣਿਆ ਇਹ ਸਭ ਤੋਂ ਵੱਡਾ ਮੇਰਾ ਦਾਸ ਹੈ ਭਾਈ ਲੈਣਾ ਇਜ਼ ਦ ਬੈਸਟ ਇਹ ਸਭ ਤੋਂ ਉੱਚਾ ਹੈ ਫਿਰ ਆਓ ਕਸੌਟੀ ਉਤਰਿਓ ਪੂਰਾ ਕਹਿ ਲਗੇ ਕਿੰਨੇ ਟੈਸਟ ਲੈ ਲਏ ਨੇ ਇਹ ਸਾਰੇ ਤੋਂ ਪੂਰਾ ਹੀ ਉਤਰਿਆ ਹੈ ਬਾਰ ਹੈ ਬਨੀ ਭਇਓ ਸੋਰੂਰਾ ਜਿਵੇਂ ਆਪਾਂ ਕਹਿੰਦੇ ਜਿਹੜਾ ਹੈ 24 ਕੈਰਟ ਗੋਲ ਕਹਿੰਦੇ ਇਹ ਮੇਰਾ 24 ਕੈਰਟ ਗੋਲ ਹੈ ਇਹਦੇ ਵਿੱਚ ਮਿਲਾਵਟ ਹੈ ਹਿਸ ਪਿਓ ਹਾਂਜੀ ਫਿਰ ਪਰਖਿਓ ਸੇਵਕ ਸਭ ਹੀ ਭਾਂਤੀ ਕਹਿ ਲਗੇ ਮਹਾਰਾਜ ਨੇ ਸਾਰੇ ਤਰ੍ਹਾਂ ਸਾਰੇ ਸੇਵਕ ਨੂੰ ਪਰਖ ਲਿਆ ਜੀ ਟੈਸਟ ਕਰ ਲਿਆ ਕਮਤੀ ਰਹੀ ਨਾ ਜਾਣੀ ਜਾਤੀ ਕਹਿੰਦੇ ਕਮਤੀ ਰਹੀ ਕਹਿਣ ਲੱਗੇ ਵੀ ਉਹ ਕੋਈ ਜਿਹੜਾ ਹੈ ਕਹਿਣ ਲੱਗੇ ਕੋਈ ਐਸੀ ਗੱਲ ਬਾਕੀ ਰਹਿ ਨਹੀਂ ਗਈ ਉੱਚਤ ਖਜ਼ਾਨੇ ਪਾਵਨ ਦੇਖਾ ਕਹਿਣ ਲੱਗੇ ਇਹ ਉੱਚਤ ਕਹਿਣ ਲੱਗੇ ਹੀ ਇਜ਼ ਕੁਆਲੀਫਾਈਡ ਟੂ ਬੀ ਜਿਹੜਾ ਹੈ ਇਹ ਤਖ਼ਤ ਤੇ ਬਹਿਣ ਵਾਸਤੇ ਕੁਆਲੀਫਾਈਡ ਹੋ ਗਿਆ ਹੈ ਕਰੀ ਕਿਰਪਾ ਪ੍ਰਸਿੱਧ ਬਸ਼ੇਕਾ ਕਹਿਣ ਲੱਗੇ ਕਰੀ ਕਿਰਪਾ ਮਹਾਰਾਜ ਨੇ ਕਿਰਪਾ ਕੀਤੀ ਬੜੇ ਪ੍ਰਸਿੱਧ ਬੜੇ ਖੁਸ਼ ਹੋਏ ਬੜੇ ਜਿਹੜਾ ਹੈ ਉਹਨਾਂ ਦੇ ਉੱਤੇ ਜਿਹੜਾ ਹੈ ਮਹਾਰਾਜ ਦੀਆਂ ਬੜੀਆਂ ਬਲੈਸਿੰਗਸ ਹੋਈਆਂ ਹੁਣ ਮਹਾਰਾਜ ਨੇ ਕਿਹਾ ਤਖ਼ਤ ਇਹਨਾਂ ਨੂੰ ਦੇਣਾ ਹੈ ਨਾਉ ਹੀ ਸ਼ੈਲ ਬੀ ਦ ਸੈਕੰਡ ਹੀ ਸ਼ੈਲ ਸਿਟ ਔਨ ਮਾਈ ਥਰੋਨ ਹਾਂਜੀ ਪਲਟੋ ਵੇਖ ਭਲੇ ਉਰਠਾਨੇ ਮਹਾਰਾਜ ਨੇ ਕਿਹਾ ਵੀ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਆਈ ਹੈਵ ਟੂ ਚੇਂਜ ਮਾਈ ਬਾਡੀ ਨਾਉ ਆਈ ਹੈਵ ਟੂ ਗੋ ਟੂ ਮਾਈ ਸੈਕੰਡ ਹਾਊਸ ਮਾਈ ਸੈਕੰਡ ਫਾਰਮ ਹਾਂਜੀ ਹੁਣ ਜਿਹੜਾ ਹੈ ਸਮਾਂ ਜਿਹੜਾ ਆ ਗਿਆ ਹੈ ਮੈਂ ਆਪਣਾ ਬਾਡੀ ਆਪਣਾ ਜਿਹੜਾ ਸਰੀਰ ਪਲਟਾਂ ਗੁਰੂ ਨਾਨਕ ਨੇ ਭਾਈ ਲਹਿਣਾ ਨੂੰ ਅੰਗਤ ਬਣਾ ਕੇ ਉਹਨਾਂ ਵਿੱਚ ਗੁਰਤਾ ਗੱਦੀ ਕਰਨੀ ਹੈ ਰਾਜੀ ਸੁਖ ਸਾਗਰ ਪੂਰਨ ਅਬਨਾਸੀ ਕਹਿਣਗੇ ਸੁਖ ਸਾਗਰ ਉਹ ਸੁੱਖਾਂ ਦਾ ਸਾਗਰ ਹੈ ਪੂਰਨ ਹੈ ਹਿਸ ਕੰਪਲੀਟ ਪਰਫੈਕਟ ਹਿਸ ਅਬਨਾਸੀ ਉਹ ਨਾਸ ਤੋਂ ਪਰੇ ਹੈ ਜੋ ਕਾਟਤ ਸੇਵਕ ਜਮ ਫਾਸੀ ਕਹਿਣਗੇ ਜੋ ਸੇਵਕਾਂ ਦੇ ਜਿੰਨੇ ਵੀ ਦੁੱਖ ਨੇ ਜਿੰਨੇ ਵੀ ਜਿਹੜੇ ਹਨ ਨੂਸ ਦ ਨੂਸ ਆਫ ਡੈਥ ਹਾਂਜੀ ਉਹ ਜਿਹੜੇ ਜਮਾਂ ਦੀ ਫਾਸੀ ਨੂੰ ਕੱਟਣ ਵਾਲੇ ਨੇ ਸਤਿਗੁਰੂ ਜੀ ਆਪ ਸਵਈਆ ਰੂਪ ਨਾ ਰੇਖ ਨਾ ਰੰਗ ਨਾ ਰਾਗ ਨਾ ਦੇਖੋ ਕਹਿੰਦੇ ਪਰਮਾਤਮਾ ਕੀ ਹੈ ਕਹਿਣਗੇ ਉਹ ਪਰਮਾਤਮਾ ਦਾ ਰੂਪ ਨਹੀਂ ਦੇਰ ਇਜ਼ ਨੋ ਅ ਸਰਟਨ ਫਾਰਮ ਜਿਹੜਾ ਹੈ ਅ ਪਰਮਾਨੈਂਟ ਫਾਰਮ ਪਰਮਾਤਮਾ ਦਾ ਔਰ ਰੇਖ ਨਹੀਂ ਉਹ ਹੀ ਡਸਨਟ ਹੈਵ ਡੈਸਟੀਨ ਹੀ ਇਜ਼ ਨੋਟ ਡੈਸਟੀਨ ਫਾਰ ਐਨੀਥਿੰਗ ਹੀ ਇਜ਼ ਨੋਟ ਸਬਜੈਕਟਡ ਟੂ ਐਨੀ ਫੇਟ ਨਥਿੰਗ ਫਿਰ ਕਹਿੰਦੇ ਰੰਗ ਨਾ ਉਹਦਾ ਕੋਈ ਰੰਗ ਵੀ ਨਹੀਂ ਹੈ ਪਰ ਉਹ ਸਾਰੇ ਰੰਗਾਂ ਦਾ ਰੰਗ ਹੈ ਉਹ ਆਪਦੇ ਵਿੱਚ ਉਹਦੇ ਕੁਝ ਕੋਈ ਰੰਗ ਨਹੀਂ ਕਹਿੰਦੇ ਫਿਰ ਗਾਗ ਨਾ
ਉਹਦੇ ਵਿੱਚ ਮੋਹ ਨਹੀਂ, ਉਹਦੇ ਵਿੱਚ ਜਿਹੜਾ ਪ੍ਰੇਮ ਨਹੀਂ, ਫਿਰ ਹਾਂਜੀ ਰੋਗ ਨਾ ਸੋਗ ਅਕਾਲ ਸਦਾਏ ਕਹਿਣਗੇ, ਨਾ ਉਹਦੇ ਵਿੱਚ ਰੋਗ ਨੇ, ਨਾ ਉਹਦੇ ਵਿੱਚ ਜਿਹੜਾ ਆਦਿ ਵਿਆਧੀ ਉਪਾਧੀ ਵਰਗੇ ਰੋਗ ਨੇ, ਨਾ ਉਹਦੇ ਵਿੱਚ ਕੋਈ ਸੋਗ ਨੇ। ਸੋਗ ਮੀਨਸ ਜਿਹੜਾ ਹੈ ਆਪਾਂ ਜਾਂ ਸੋਰਸ ਜਿਹੜੇ ਹੁੰਦੇ ਨੇ, ਹਾਂਜੀ ਉਹਦੇ ਵਿੱਚ ਉਹ ਵੀ ਕੁਝ ਨਹੀਂ ਹੈਗਾ ਜੀ। ਉਹ ਸਦਾ ਹੀ ਅਕਾਲ ਸਦਾਏ, ਹੀ ਇਜ਼ ਆਲਵੇਸ ਟਾਈਮਲੈਸ, ਹੀ ਇਜ਼ ਆਲਵੇਸ ਡੈਥਲੈਸ। ਹਾਂਜੀ ਫਿਰ ਪੂਰਨ ਸ੍ਰੀ ਪਰਮੇਸ਼ਵਰ ਜੋ ਕਹਿੰਦੇ ਪੂਰਨ, ਜੋ ਪੂਰਨ ਤਰ੍ਹਾਂ ਪਰਮਾਤਮਾ ਹਰ ਇੱਕ ਜੀਵ ਦੇ ਵਿੱਚ ਵਸਿਆ ਹੋਇਆ ਹੈ, ਘੱਟ ਘੱਟ ਅੰਦਰ ਵਸਿਆ ਹੋਇਆ, ਘੱਟ ਘੱਟ ਮੈਂ ਹਰ ਜੂ ਵਸੈ ਸੰਤਨ ਕਿਹੋ ਪੁਕਾਰ। ਸੋ ਜੋ ਸਾਰਿਆਂ ਦੇ ਹਿਰਦੇ ਵਿੱਚ ਵਸਿਆ ਹੋਇਆ ਪਰਮਾਤਮਾ ਹੈ, ਪੁਰਸ਼ੋਤਮ ਪਾਰ ਨਹੀਂ ਕਹਿ ਪਾਏ, ਕਹਿਣਗੇ ਪੁਰਸ਼ੋਤਮ, ਪੁਰਸ਼ੋਤਮ ਕਹਿਣਗੇ ਸਭ ਤੋਂ ਉੱਤਮ ਹੈ, ਸਾਰਿਆਂ ਨਾਲੋਂ ਉਹ ਸੁਪਰੀਮ ਹੈ ਉਹ ਪਰਮਾਤਮਾ, ਕਹਿਣਗੇ ਪਾਰ ਨਹੀਂ ਕਹਿ ਪਾਏ, ਉਹਦਾ ਅੰਤ ਕਿਸੇ ਨੇ ਨਹੀਂ ਪਾਇਆ। Nobody could understand in totality. ਹਾਂਜੀ ਫਿਰ ਪਾਤ ਨਾ ਜਾਤ ਨਾ ਮਾਤ ਨਾ ਤਾਤ ਨਾ, ਕਹਿ ਲਗੇ ਨਾ ਉਹਨਾਂ ਦੀ ਕੋਈ ਪਾਤ ਹੈ, ਕੋਈ ਸ਼੍ਰੇਣੀ ਹੈ, ਲੀਨੇਜ ਉਹਨਾਂ ਦੀ ਕੋਈ ਨਹੀਂ ਹੈਗੀ, ਨਾ ਉਹਨਾਂ ਦੀ ਕੋਈ ਜਾਤ ਹੈ ਪਰਮਾਤਮਾ ਦੀ, ਨਾ ਉਹਦੀ ਕੋਈ ਮਾਤਾ ਹੈ, ਨਾ ਕੋਈ ਉਹਦਾ ਪਿਤਾ ਹੈ, ਜਾਤ ਨਾ ਭੇਦ ਅਨੰਤ ਅਲਾਏ, ਨਾ ਭਰਾਤ, ਗੁਰੂ ਪਰਮਾਤਮਾ ਦਾ ਕੋਈ ਭਰਾ ਵੀ ਨਹੀਂ ਹੈ, ਹੀ ਡਸਨਟ ਹੈਵ ਅ ਬ੍ਰਦਰ। ਕਹਿੰਦੇ ਵੇਦ ਅਨੰਤ ਅਲਾਏ, ਕਹਿਣਗੇ ਵੇਦ ਜਿਹੜੇ ਹਨ ਉਹਨਾਂ ਨੇ ਅਨੰਤ ਅਨੰਤ ਉਹਨੂੰ ਕਿਹਾ ਹੈ। Nobody could understand him, even the Vedas couldn't present him in totality, ਕਿ ਕੋਈ ਵੀ ਨਹੀਂ ਦੱਸ ਸਕਦਾ, Nobody can tell you the complete form of ਪਰਮਾਤਮਾ। ਫਿਰ ਸੋ ਕਰਤਾਰ ਧਰਾ ਅਵਤਾਰ, ਕਹਿਣ ਲੱਗੇ ਉਹ ਕਰਤਾਰ, that ਪਰਮੇਸ਼ਰ that has all this ਗੁਣ, all this characteristics in him, he came to the world as Guru Nanak. ਉਹ ਗੁਰੂ ਨਾਨਕ ਹੋ ਕੇ ਪ੍ਰਗਟ ਹੋਇਆ, ਅਵਤਾਰ ਲੈ ਕੇ ਆਇਆ, ਸੋ ਦ ਵਰਲਡ ਕੁਡ ਸੀ ਹਿਮ। ਸੋ ਗੁਰੂ ਨਾਨਕ ਕੇਮ ਫੋਰ ਹੋਮ, ਫੋਰ ਅਸ, ਸੋ ਦੈਟ ਵੀ ਕੈਨ ਸੀ ਹਿਮ, ਵੀ ਕੈਨ ਟਾਕ ਟੂ ਹਿਮ, ਵੀ ਕੈਨ ਲਿਵ ਵਿਦ ਹਿਮ। ਹਾਂਜੀ ਫਿਰ ਤਰਾ ਪਹਿ ਨਾਨਕ ਰੂਪ ਸੁਹਾਏ, ਕਹਿੰਦੇ ਧਰਤੀ ਦੇ ਉੱਤੇ ਗੁਰੂ ਨਾਨਕ ਰੂਪ ਬਣ ਕੇ ਪਰਮਾਤਮਾ ਆਪ ਪ੍ਰਗਟ ਹੋਇਆ ਜੀ। ਜੰਗਮ ਔਰ ਜੜ ਜਾਹੇ ਰਚੇ, ਕਹਿੰਦੇ ਉਹਨਾਂ ਨੇ ਜੜ, ਜੰਗਮ, ਜੰਗਮ ਮੀਨਸ ਚੇਤਨ ਸ੍ਰਿਸ਼ਟੀ, ਐਨੀਮੇਟਰ, ਦ ਥਿੰਗਸ ਦੈਟ ਕੈਨ ਮੂਵ ਅਰਾਊਂਡ, ਦ ਬੀਇੰਗਸ ਕੈਨ ਮੂਵ ਔਨ ਦੇਅਰ ਓਨ, ਉਹ ਜੰਗਮ ਜੜ, ਜਿਹੜੀ ਜੜ ਸ੍ਰਿਸ਼ਟੀ ਹੈ, ਸਟੈਂਡ ਸਟਿਲ ਜਿਹੜਾ ਹੈ, ਅਨਐਨੀਮੇਟਰ ਜਿਹੜੀ ਕ੍ਰੀਏਸ਼ਨ ਹੈ, ਉਹ ਸਾਰੀ ਉਹ ਉਸਨੇ ਆਪ ਬਣਾਈ ਹੋਈ ਹੈ। ਕਹਿਣਗੇ ਜਹ ਰਚੇ, ਉਹਦੀ ਰਚਨਾ ਹੈ ਸਾਰੀ, ਨਰ ਨਾਰਨ ਕੇ ਜੇਵ ਚਿੰਨ ਬਣਾਏ, ਨਰ ਨਾਰਨ ਕਹਿਣਗੇ ਜਿਹਨੇ ਮੇਲ ਬਣਾਏ, ਫੀਮੇਲ ਬਣਾਏ, ਕਹਿਣਗੇ ਉਹਨਾਂ ਦੇ ਚਿੰਨ ਬਣਾਏ, ਟੂ ਡਿਫਰੈਂਟ ਸ਼ੇਪ ਬਿਟਵੀਨ ਮੇਲ ਐਂਡ ਫੀਮੇਲ, ਉਹਨਾਂ ਦੇ ਕੈਰੇਕਟਰਿਸਟਿਕ 'ਚ ਫਰਕ, ਉਹਨਾਂ ਦੀ ਸੋਚਣ ਵਿੱਚ ਫਰਕ, ਉਹਨਾਂ ਦੇ ਫਿਜ਼ੀਕਲ ਫੋਰਮ ਦੇ ਵਿੱਚ ਫਰਕ, ਨੋਟ ਓਨਲੀ ਦਿਸ, ਇਨ ਐਵਰੀ ਜਿਹੜਾ ਹੈ, ਐਵਰੀ ਬੀਇੰਗ, ਐਵਰੀ ਸਪੀਸੀਸ ਇਨ ਦ ਵਰਲਡ, ਹੀ ਹੈਜ਼ ਕ੍ਰੀਏਟਡ ਦੈਟ। ਸੀ ਵੀ ਆਰ ਟਾਕਿੰਗ ਅਬਾਊਟ ਹਿਊਮਨਸ, ਯੂ ਨੋ ਵਾਟ ਅਬਾਊਟ ਜਾਨਵਰ, ਜਾਨਵਰ ਦੇ ਮੇਲ ਫੀਮੇਲ ਹੁੰਦੇ ਆ। ਕਹਿੰਦੇ ਹਰ ਇੱਕ ਦੇ ਵਿੱਚ ਡਿਫਰੈਂਟ ਡਿਫਰੈਂਟ ਚਿੰਨ ਉਹਨੇ ਪਾਏ, ਕਹਿੰਦੇ ਐਸੀ ਸ੍ਰਿਸ਼ਟੀ ਉਹਨੇ ਪੈਦਾ ਕੀਤੀ, ਜੋਤ ਸਰੂਪ ਅਨੁਪਮ ਰੂਪ ਹੈ, ਕਹਿਣ ਲੱਗੇ ਉਹ ਜੋਤ ਸਰੂਪ ਹੈ, ਇਸ ਐਕਚੁਅਲ ਫੋਰਮ ਇਸ ਵਾਟ, ਜੋਤ ਲਾਈਟ, ਇਸ ਅ ਲਾਈਟ, ਵੀ ਕਾਲ ਇਟ ਆਤਮਾ, ਪਰਮਾਤਮਾ। ਕਹਿ ਲੱਗੇ ਉਹਦਾ ਉਹ ਜਿਹੜਾ ਜੋਤ ਸਰੂਪ ਹੈ, ਅਨੁਪਮ, ਕਹਿਣ ਲੱਗੇ ਉਹਦੀ ਉਪਮਾ ਤੋਂ ਰਹਿਤ ਹੈ, ਨੋ ਪ੍ਰੇਸ ਕੈਨ ਐਕਚੁਅਲੀ ਡਿਸਕ੍ਰਾਈਬ ਹਿਮ, ਸੋ ਉਹ ਉਪਮਾ ਤੋਂ ਰਹਿਤ ਹੈ। ਭੂਪਨ ਭੂਪ ਜੋ ਰਾਵਨ ਰਾਜ, ਕਹਿਣਗੇ ਰਾਜਿਆਂ ਦਾ ਰਾਜਾ, ਮਹਾਰਾਜਿਆਂ ਦਾ ਮਹਾਰਾਜਾ ਹੈ ਪਰਮਾਤਮਾ, ਆਦ ਅਨਾਦ ਅਗਾਦ ਅਬਾਦ, ਕਹਿਣਗੇ ਆਦ ਹੈ, ਉਹ ਮੁੱਢਲਾ ਹੈ, ਉਹ ਪ੍ਰਾਈਮ ਹੈ, ਉਹ ਪਹਿਲਾਂ ਹੋਇਆ ਹੈ। ਕਹਿਣਗੇ ਫਿਰ ਅਨ ਆਦ, ਕਹਿਣਗੇ ਉਹ ਆਦ ਤੋਂ ਪਰੇ ਹੈ, ਹੀ ਡਜ਼ਨਟ ਹੈਵ ਅ ਬਿਗਿਨਿੰਗ। ਫਿਰ ਕਹਿੰਦੇ ਅਗਾਦ, ਉਹ ਬਹੁਤ ਡੂੰਘਾ ਹੈ, ਵੈਰੀ ਡੀਪ ਇਨ, ਕਹਿਣਗੇ ਆਬਾਦ, ਉਹ ਪੀੜਾ ਤੋਂ ਰਹਿਤ ਹੈ, ਹੀ ਡਜ਼ਨਟ ਹੈਵ ਐਨੀ ਪੇਨ, ਹੀ ਹੈਵ ਨਥਿੰਗ ਦੈਟ ਕੈਨ ਗੋ ਅਗੇਂਸਟ ਹਿਮ। ਫਿਰ ਰਾਜਤ ਸਾਧ ਸਦਾ ਚਿਤ ਲਾਏ, ਕਹਿਣ ਲੱਗੇ ਜੋ ਵੀ ਜਿਹੜੇ ਉਹਨੂੰ ਸਾਧਦੇ ਨੇ, ਉਹਨੂੰ ਯਾਦ ਕਰਦੇ ਨੇ ਦਿਨ ਰਾਤ, ਜਿਹੜਾ ਉਹਨਾਂ ਨੂੰ, ਜਿਹੜੇ ਉਹਨਾਂ ਦੇ ਵਿੱਚ ਆਪਣੇ ਧਿਆਨ ਨੂੰ ਜੋੜਦੇ ਨੇ, ਦ ਵਨਸ ਹੂ ਕੰਸਨਟ੍ਰੇਟ ਔਨ ਹਿਮ ਡੇ ਐਂਡ ਨਾਈਟ। ਹਾਂਜੀ, ਸੋ ਗੁਰੂ ਨਾਨਕ ਥਾਨ ਲਈ ਮਨ, ਉਹ ਗੁਰੂ ਨਾਨਕ, ਉਹ ਪਰਮੇਸ਼ਰ ਗੁਰੂ ਨਾਨਕ ਨੇ ਆਪਣੇ ਮਨ ਵਿੱਚ ਇੱਕ ਗੱਲ ਪੱਕੀ ਕਰ ਲਈ, ਹੁਣ ਅੰਗਤ ਦੇਹੇ ਮੈਂ ਜਾਉ ਸਮਾਏ, ਭਾਈ ਲੈਣੇ ਨੂੰ ਅੰਗਤ ਬਣਾਉਣਾ ਹੈ, ਤੇ ਅੰਗਤ ਦੇ ਵਿੱਚ ਉਹ ਜੋਤ ਨੂੰ ਸਮਾਉਣਾ ਹੈ। ਹਾਂਜੀ ਫਿਰ ਸ੍ਰੀ ਪਰਮਾਤਮਾ ਵਿਆਪਕ ਥਾਪਕ, ਕਹਿਣਗੇ ਪਰਮਾਤਮਾ ਹੀ ਵਿਆਪਕ ਹੈ, ਪਰਮਾਤਮਾ ਹੀ ਸਾਰਿਆਂ ਦੇ ਵਿੱਚ ਲਾਈਫ ਫਾਰਮ ਬਣ ਕੇ ਉਹ ਆਪ ਹੀ ਆਪ ਜਿਹੜਾ ਹੈ ਸਾਰਿਆਂ ਨੂੰ ਜੀਵਨ ਦਾਨ ਦੇਣ ਵਾਲਾ ਹੈ। ਸੀ ਦ ਲਾਈਫ ਫਾਰਮ, ਵਟ ਇਜ਼ ਲਾਈਫ ਫਾਰਮ ਨਾ, ਇਟਸ ਪਰਮਾਤਮਾ, ਪਰਮਾਤਮਾ ਇਜ਼ ਯੋਰ ਲਾਈਫ, ਐਂਡ ਪਰਮਾਤਮਾ ਇਜ਼ ਦ ਕੌਜ਼ ਫੋਰ ਯੂ ਟੂ ਬੀ ਅ ਲਾਈਫ। ਕਹਿੰਦੇ ਉਹ ਪਰਮਾਤਮਾ ਜਿਹੜਾ ਵਿਆਪਕ ਹੈ, ਉਹੀ ਥਾਪਣ ਵਾਲਾ,
He creates everything else. फिर खापक है पवताप मिटाए कह लिए खै करता उस अपने दुखा नु दूर करने वाला अपने पै अपने डर नु दूर करने वाला है ताप मिटाए वो आदि व्याधि उपाधि जारे तिन्ने ताप ने सो आदि मीन्स द डिजीज ऑफ योर माइंड सो जेड़े शरीर दे ताप ने जां जेड़े उत्तों कोई होर एक्सीडेंट होना जा होर वो चीजा ने सो तिन्ने तापां नूं दूर करन वाला है जी पाप कलाप नसें जेहे जाप ते देखो परमात्मा दे जाप दे नाल वंस यू स्टार्ट रिसाइटिंग हिज नेम की हुंदा है जी ऑल योर सिंस गोस अवे ही वॉशेस अवे ऑल योर सिंस ਜਦੋਂ ਤੁਸੀਂ ਉਹਦੇ ਪਰਮਾਤਮਾ ਦਾ ਨਾਮ ਜਪਦੇ ਹੋ ਆਪ ਹੀ ਆਪ ਅਮਾਪ ਰਹਾਏ ਕਹਿਣ ਲੱਗੇ ਉਹ ਆਪ ਹੀ ਆਪ ਹੈ ਨੋ ਬੋਡੀ ਕੈਨ ਮੈਸ਼ਰ ਹਿਮ ਹੀ ਇਜ਼ ਔਨ ਹਿਸ ਓਨ ਫਿਰ ਸੇ ਜਗ ਕਾਰਨ ਦੰਮ ਧਾਰ ਕਹਿਣ ਲੱਗੇ ਉਹ ਜਗ ਕਾਰਨ ਹੈ ਹੀ ਇਜ਼ ਦਾ ਕੌਸ ਆਫ ਆਲ ਕ੍ਰੀਏਸ਼ਨ ਤੇ ਕਹਿੰਦੇ ਉਹ ਦੰਭ ਵਿਦਾਰਨ ਉਹ ਜਿਹੜਾ ਹੈ ਜਗ ਦੇ ਪਖੰਡ ਨੂੰ ਦੰਭ ਨੂੰ ਦੂਰ ਕਰਨ ਵਾਲਾ ਹੈ ਹਿਪੋਕ੍ਰੀਸੀ ਨੂੰ ਦੂਰ ਕਰਨ ਵਾਲਾ ਹੈ ਜੀ ਦਾਸ ਉਦਾਹਰਨ ਜਾਂ ਬਿਰਧਾਏ ਕਹਿ ਲਗੇ ਜਿਸ ਦਾ ਬਿਰਧ ਹੈ ਨਾਉ ਹੀ ਹੈਸ ਵਨ ਮਰਿਆਦਾ ਹੀ ਆਲਵੇਸ ਆ ਵੈਰੀ ਲਵਿੰਗ ਟੂ ਹਿਸ ਸਰਵੈਂਟਸ ਸੀ ਆਲਦੋ ਹੀ ਇਸ ਨਾਟ ਸਬਜੈਕਟ ਟੂ ਐਨੀਥਿੰਗ ਇਨ ਦਿਸ ਵਰਲਡ ਬਿਕੋਜ਼ ਹੀ ਇਸ ਦਾ ਸੋਲ ਕ੍ਰੀਏਟਰ ਬਟ ਹੀ ਹੈਸ ਵਨ ਓਬਲੀਗੇਸ਼ਨ ਟੂ ਦ ਸਰਵੈਂਟ ਹੂ ਲਵਸ ਹਿਮ ਜਿਹੜਾ ਵੀ ਦਾਸ ਉਹਦੇ ਨਾਲ ਪਿਆਰ ਕਰਦਾ ਹੈ ਨਾ ਪਰਮਾਤਮਾ ਉਹਦੇ ਨਾਲ ਓਬਲੀਗੇਟਡ ਹੋ ਜਾਂਦਾ ਉਹ ਦਾਸ ਨਾਲ ਓਬਲੀਗੇਟਡ ਹੋ ਜਾਂਦਾ ਇਸੇ ਤਰ੍ਹਾਂ ਹੀ ਆ ਜੀ ਇਫ ਯੂ ਲਵ ਹਿਮ ਦ ਗੋਡ ਵੁੱਡ ਬੀ ਓਬਲੀਗੇਟਡ ਟੂ ਯੂ ਹੀ ਵਿਲ ਡੂ ਵਟ ਯੂ ਵਾਂਟ ਅਦਰਵਾਈਜ਼ ਹੀ ਇਜ਼ ਨਾਟ ਸਬਜੈਕਟਡ ਟੂ ਐਨੀਥਿੰਗ ਹਾਂਜੀ ਫਿਰ ਸੋ ਗੁਰੂ ਨਾਨਕ ਜੀ ਠੱਟੀ ਕਹਿ ਲਗੇ ਇਹ ਮਹਾਰਾਜ ਨੇ ਹੁਣ ਗੁਰੂ ਨਾਨਕ ਸਾਹਿਬ ਨੇ ਆਪਣੇ ਮਨ ਚ ਪੱਕਾ ਕਰ ਲਿਆ ਜੀ ਲੈਨੇ ਤਨ ਬੀਚ ਬਿਰਾਜ ਕਹਿ ਲਗੇ ਲੈਨੇ ਦੇ ਅੰਦਰ ਹੁਣ ਅਸੀਂ ਬਿਰਾਜਣਾ ਹੈ ਮੋਹਰਾ ਕਰ ਸਨਾਨ ਐ ਰਾਬਤੀ ਕਮਨੇ ਉੱਠ ਕੋ ਅਨਸਾਰ ਕਹਿ ਲਗੇ ਗੁਰੂ ਨਾਨਕ ਸਾਹਿਬ ਜੀ ਇੱਕ ਦਿਨ ਉੱਠ ਕੇ ਆਪਣਾ ਇਸ਼ਨਾਨ ਕਰਨ ਵਾਸਤੇ ਰਾਵੀ ਤੇ ਗਏ ਦਰਾਵੀ ਰਿਵਰ ਤੇ ਜਾ ਕੇ ਜਿਹੜਾ ਹੈ ਉਹਨਾਂ ਨੇ ਇਸ਼ਨਾਨ ਕੀਤਾ ਜੀ ਸੇਵਾ ਹਿਤ ਲਹਿਣਾ ਚਲਿਓ ਜਾ ਕੋ ਚਰਨ ਆਧਾਰ ਕਹਿ ਲਗੇ ਜਿਹਦਾ ਚਰਨਾਂ ਦਾ ਆਧਾਰ ਹੈ ਗੁਰੂ ਅੰਗਦ ਦੇਵ ਜੀ ਭਾਈ ਲਹਿਣਾ ਜੀ ਗੁਰੂ ਚਰਨ ਜਿਹੜੇ ਨੇ ਉਹ ਉਹਨਾਂ ਦਾ ਸਪੋਰਟ ਹੈ ਹੀ ਹੈਜ਼ ਓਨਲੀ ਵਨ ਸਪੋਰਟ ਦੈਟ ਇਜ਼ ਗੁਰੂ ਦੇ ਚਰਨ ਕਹਿ ਲਗੇ ਮਹਾਰਾਜ ਦੇ ਨਾਲ ਨਾ ਭਾਈ ਲਹਿਣਾ ਵੀ ਤੁਰ ਪਿਆ ਕਹਿੰਦੇ ਭਾਈ ਉਹ ਵੀ ਗਏ ਭਾਈ ਲੈਣਾ ਵੀ ਰਾਵੀ ਤੇ ਚਲਿਆ ਗਿਆ ਹਾਂਜੀ ਫਿਰ ਭਾਈ ਜਾਏ ਤੀਰ ਪਰ ਬਸਤਰ ਉਤਾਰੇ ਗੁਰੂ ਨਾਨਕ ਮਹਾਰਾਜ ਨੇ ਰਾਵੀ ਨੂੰ ਤੋਂ ਜਿਹੜਾ ਹੈ ਇਸ਼ਨਾਨ ਕਰਨ ਵਾਸਤੇ ਜਾਣ ਤੋਂ ਪਹਿਲਾਂ ਆਪਣਾ ਜਾਮਾ ਲਾ ਦਿੱਤਾ ਹੀ ਟੁੱਕ ਆਊਟ ਹਿਸ ਚੋਲਾ ਐਂਡ ਹੀ ਵੈਂਟ ਇਨਟੂ ਰਾਵੀ ਹਾਂਜੀ ਫਿਰ ਸ੍ਰੀ ਗੁਰ ਪਰਵੇਸ਼ੇ ਨੀਰ ਮਜਾਰੀ ਕਹਿੰਦੇ ਉਹ ਜਿਹੜਾ ਹਨ ਨਦੀ ਦੇ ਵਿੱਚ ਮਹਾਰਾਜ ਜੀ ਪ੍ਰਵੇਸ਼ ਕਰ ਗਏ ਜੀ ਇਸ਼ਨਾਨ ਮਦ ਠੰਡੇ ਰਹੇ ਕਹਿੰਦੇ ਇਸ਼ਨਾਨ ਕੀਤਾ ਮਹਾਰਾਜ ਨੇ ਖੜੇ ਹਨ ਮਹਾਰਾਜ ਨਦੀ ਵਿੱਚ ਖੜ ਕੇ ਮਹਾਰਾਜ ਇਸ਼ਨਾਨ ਕਰ ਰਹੇ ਨੇ ਬਹੁਤਾ ਦਾਸਨ ਕੇ ਦੁੱਖ ਰਹਿ ਤਹੇ ਕਹਿ ਲਗੇ ਗੁਰੂ ਨਾਨਕ ਖੜੇ ਹਨ ਨਦੀ ਚ ਪਤਾ ਨੀ ਕਿੰਨਾ ਅਰਦਾਸਾਂ ਦੇ ਦੁੱਖ ਦੂਰ ਕਰ ਰਹੇ ਨੇ ਮਹਾਰਾਜ ਖੜ ਕੇ ਉੱਥੇ ਪਤਾ ਨੀ ਕਿੰਨੀਆਂ ਦੀ ਅਰਦਾਸਾਂ ਸੁਣ ਰਹੇ ਨੇ ਕਿੱਥੇ ਕਿੱਥੇ ਆਪਣੇ ਦਾਸਾਂ ਨੂੰ ਜਾ ਕੇ ਨਿਵਾਜ ਰਹੇ ਨੇ ਹਾਂਜੀ ਫਿਰ ਤੇ ਛਿਨ ਲੈਨੇ ਕੀ ਸਨਾਨਾ ਕਹਿਣ ਲੱਗੇ ਭਾਈ ਲੈਣੇ ਨੇ ਕੀ ਕੀਤਾ ਉਸ ਵੇਲੇ ਉਹਨਾਂ ਨੇ ਵੀ ਇੱਕ ਚੁਪਕੀ ਮਾਰ ਕੇ ਰਾਵੀ ਦੇ ਵਿੱਚ ਉਹਨਾਂ ਨੇ ਵੀ ਇਸ਼ਨਾਨ ਕਰ ਲਿਆ ਜੀ ਬੈਠਿਓ ਤਦ ਪਰ ਲਾਏ ਧਿਆਨ ਨਾ ਹੀ ਵਾਸ ਵੇਟਿੰਗ ਫੋਰ ਗੁਰੂ ਨਾਨਕ ਹਜੇ ਗੁਰੂ ਨਾਨਕ ਮਹਾਰਾਜ ਆਏ ਨਹੀਂ ਤੇ ਉਹ ਬੈਠਿਆਂ ਜਿਹੜਾ ਹੈ ਕੰਢੇ ਦੇ ਉੱਤੇ ਭਾਈ ਲੈਣਾ ਜੀ ਬੈਠੇ ਨਾ ਚੌਂਕੜਾ ਮਾਰ ਕੇ ਉਹਨਾਂ ਨੇ ਅੱਖਾਂ ਬੰਦ ਕਰ ਲਈਆਂ ਅੱਖਾਂ ਬੰਦ ਕਰਕੇ ਦਸਵੇਂ ਦੁਆਰ ਸਵਾਸਟ ਕਾਇ ਕਹਿਣ ਲੱਗੇ ਭਾਈ ਲੈਣੇ ਨੇ ਆਪਣੇ ਸਵਾਸ ਲੈ ਕੇ ਨਾ ਦਸਵੇਂ ਦੁਆਰ ਨੂੰ ਚੜਾ ਲਏ ਹੀ ਵੈਨ ਇਨ ਟੂ ਹਿਸ ਦਸਮ ਦੁਆਰ ਉੱਥੇ ਜਿਹੜਾ ਹੈ ਸਾਰੇ ਜਿਹੜਾ ਸਵਾਸ ਲੈ ਕੇ ਉੱਤੇ ਦਸਮ ਦੁਆਰ ਵਿੱਚ ਟਿਕਾ ਲਏ ਫਿਰ ਪ੍ਰੇਮ ਨਿਮਗਨ ਧਿਆਨ ਰਸ ਆਇਓ ਤੇ ਕਹਿਣਗੇ ਇੱਕ ਧਿਆਨ ਵਿੱਚ ਬਹਿ ਗਏ ਭਾਈ ਲੈਣਾ ਜੀ ਇੱਕ ਧਿਆਨ ਆਪਣੇ ਹਿਰਦੇ ਵਿੱਚ ਰੱਖ ਲਿਆ ਜੀ ਜੋ ਸਰੂਪ ਸ੍ਰੀ ਨਾਨਕ ਸੁੰਦਰ ਉਹ ਧਿਆਨ ਕਿੱਥੇ ਰੱਖਿਆ ਗੁਰੂ ਨਾਨਕ ਦੇ ਸਰੂਪ ਨੂੰ ਹੈ ਨਾ ਗੁਰੂ ਨਾਨਕ ਦੇ ਫੋਰਮ ਦੇ ਵਿੱਚ ਉਹਨੇ ਆਪਣਾ ਫੋਰਮ ਆਪਣੇ ਮਨ ਵਿੱਚ ਬਣਾ ਕੇ ਨਾ ਉਹ ਫੋਰਮ ਦੇ ਵਿੱਚ ਆਪਣਾ ਧਿਆਨ ਜੋੜ ਲਿਆ ਜੀ ਧਿਆਨ ਵਿੱਚ ਬੈਠੇ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰੀ ਜਾਂਦੇ ਨੇ ਤੇ ਸਿਮਰਨ ਕਰੀ ਜਾਂਦੇ ਹਾਂਜੀ ਫਿਰ ਸੋ ਠਹਿਰਾਏ ਹਿਰਦੇ ਕੇ ਅੰਦਰ ਉਹ ਆਪਣੇ ਹਿਰਦੇ ਦੇ ਵਿੱਚ ਗੁਰੂ ਦੇ ਚਰਨ ਗੁਰੂ ਦਾ ਸਰੂਪ ਉਹਨਾਂ ਨੇ ਧਾਰਨ ਕਰ ਲਿਆ ਜੀ ਭਇਓ ਬਦੇਹੇ ਦੇ ਸੁਧ ਨਾਹੀ ਕਹਿਣ ਲੱਗੇ ਕੀ ਹੋਇਆ ਬੈਠਿਆਂ ਨਾ ਉਹਨਾਂ ਨੂੰ ਆਪਣੇ ਸਰੀਰ ਦੀ ਸੁਧ ਭੁੱਲ ਗਈ ਹੀ ਫੋਰਗੋਟ ਹਿਸ ਬੋਡੀ ਉਹ ਬੋਡੀ ਤੋਂ ਜਿਹੜਾ ਹੈ ਬਿਲਕੁਲ ਹੀ ਛੱਡਤਾ ਜੀ ਐਂਡ ਹੀ ਵੈਂਟ ਇਨਟੂ ਅ ਡੀਪ ਮੈਡੀਟੇਸ਼ਨ ਬਹੁਤ ਡੀਪ ਮੈਡੀਟੇਸ਼ਨ 'ਚ ਚਲੇ ਗਏ ਜੀ ਸੁੱਖ ਅਮੋਲ ਪਾਇਓ ਉਰ ਮਾਹੀ ਕਹਿਣਗੇ ਬਹੁਤ ਸੁੱਖ ਪਾ ਰਹੇ ਨੇ ਭਾਈ ਲੈਣਾ ਜੀ ਨਿਸ਼ਚਲ ਬੈਠੇ ਹੋ ਧਿਆਨ ਕਹਿਣਗੇ ਇੱਕ ਤੱਕ ਬੈਠੇ ਨੇ ਹਿਲ ਨਹੀਂ ਰਹੇ ਭਾਈ ਲੈਣਾ ਜੀ ਹੀ ਵਾਸ ਜਸਟ ਸਟੈਂਡ ਸਟਿਲ ਬਸ ਚੌਂਕੜਾ ਮਾਰ ਕੇ ਬੈਠੇ ਨੇ ਗੁਰ ਸਰੂਪ ਕੀ ਇੱਕ ਲੇਵ ਲੱਗਣਾ ਕਹਿਣਗੇ ਗੁਰੂ ਦੇ ਸਰੂਪ ਵਿੱਚ ਆਪਾਂ ਧਿਆਨ ਜੋੜਿਆ ਹੋਇਆ ਹੈ ਸ੍ਰੀ ਗੁਰ ਬੰਦੇ ਪ੍ਰੇਮ ਕੀ ਡੋਰੀ ਕਹਿਣ ਲੱਗੇ ਮਹਾਰਾਜ ਨਾ ਪ੍ਰੇਮ ਦੀ ਡੋਰੀ ਦੇ ਬੰਨੇ ਹੋਏ ਨੇ ਇਫ ਯੂ ਅਨੁਕੂਲ ਗੁਰੂ ਨਾਨਕ ਦ ਓਨਲੀ ਸਟ੍ਰਿੰਗ ਦੈਟ ਯੂ ਹੈਵ ਇਜ਼ ਯੋਰ ਲਵ ਜਦੋਂ ਤੁਹਾਡੇ ਵਿੱਚ ਇਹ ਸਟ੍ਰਿੰਗ ਲਵ ਦੀ ਬਣ ਜਾਵੇ ਨਾ ਤੁਸੀਂ ਅੱਜ ਵੀ ਗੁਰੂ ਨਾਨਕ ਨੂੰ ਲਿਆ ਸਕਦੇ
गुरु नानक अज भी थोड़े सामने प्रगट ने। बस वो स्प्रिंग चाहिए लव वाली, वो खिंच के लिया। सी समटाइम्स ना यू गैट इन टू अ कॉन्ट्रोवर्सी, यू से महाराज के फोटो होने चाहिए कि नहीं ना। महाराज का स्वरूप भी तो एक फोटो ही है ना। वैन महाराज वॉज इन फिजिकल फॉर्म, ही इज इन अ फिजिकल फॉर्म लाइक वॉट वी आर टूडे। हाँ जी, तो भाई लैना हम की कर रहे हैं, महाराज के स्वरूप का ही ध्यान धर रहे हैं ना। सो वट इज रोंग विथ फोटोग्राफ्स? गुरु महाराज ने अपने समय से अपने फोटोग्राफ बनाए हैं, पेंटिंग कराइया ने अपने फोटो अपने अपने जो स्वरूप दियाँ महाराज ने आप बनवाइया ने, नथिंग रोंग विद दैट। हाँ जी, और कोई गलती नहीं। कई लोग तो ऐसा भी कहन लग गए, कहते अपने माँ बाप दी फोटो ना घर में लाया करो, उन्होंने रोह वापस आ जाती है। आई मीन फॉर मी इफ देयर रोह कम्स आई एम वेरी हैप्पी, मेरे माता पिता है ना, आई शुड कम बैक। नो, दे गिव मी बर्थ, इफ दे वांट टू कम बैक टू द हाउस आई शुड बी हैप्पी। पर लोग तो डरते हैं, कहते मेरे माँ बाप ने तो भूत बन गए जी। सी वन साइड उन्होंने पाठ कराने, उन्होंने अरदासा कराने, दूजे वे कहने महाराज वापस ना आने। हाँ जी, एक ही गल हुई, राइट। सो ये होंगी है गल। सो महाराज के स्वरूप के उन्होंने ध्यान जोड़िया होया जी। बिल्कुल, बंदे प्रेम की डोरी, कहन लगे महाराज प्रेम की डोरी के बन्ने हुए ना गुरु नानक न भाई लैने लिये खिंच लिया जी। फिर की होया जी, तप करन दीन तप छोरी, महाराज ने अपना तप छड़ दिता। महाराज अपने तप तो उठ के कंडे ते आ गए। ही केम टू द बैंक, रिवर बैंक, जिते भाई लैणा जी बैठे सर। तट पर आए दास को हीरा, कह लगे तट ते आके भाई लैणे नु बैठिया देखिया गुरु नानक साहिब ने। जैसो दिन तन की तिस बेरा, भाई गुरु नानक ने देखिया भी सुध कोई नहीं रही, हिल नहीं रहा, चुप करके ध्यान विच बैठे ने। फिर हां जी, वै रूप ने पिखे अनुपा, कह लगे की होया, उन्होंने की कीता? कहन लगे भाई लैने के मन में जो स्वरूप बनया हुआ सी ना, द फॉर्म ऑफ गुरु नानक दैट ही वॉज कॉन्सनट्रेटिंग ऑन, गुरु नानक ने किया उस रूप को ऑफ करता, टू कवर। सो ध्यान जो लगे हुआ सी ना गुरु नानक के स्वरूप, जो गुरु नानक ने उस जो स्वरूप अलोप कर लिया, जो अलोप किया भाई लाने ने अखा खोलियां, ही वो की मां। हाँ जी, फिर अंतर ध्यान रूप अनुपा, हाँ कह लगे जो अंदर का ध्यान से ना अनूप स्वरूप दे, स्वरूप गुरु नानक का जरा प्रेस तो परे है, उदे विच जरा लग्या होया ध्यान सीगा। छिन रूप ध्यान महजूब, हाँ जरा ओ छिन ओ समा दैट पर्टिकुलर मोमेंट इंस्टेंट दे विच की होया जी, ओ ध्यान दे विच जरा स्वरूप सी लैने ते छपाए लिए सो, महाराज ने ओ छपा लिया जी, ओ जा ओ स्वरूप दा छुप जो छुप छु जरा ओ स्वरूप नु हिडन करता। फिर तब संभ्रम होए खुले, फिर बहुत भाई लाणा जी जरा है बहुत शक्ति दे नाल अखां खोल के उठे। हाँ जी, वे उस रूप किथे गया? फिर देखे आगे सोच विमोचन, की देख दे अखां खोलियां, उस रूप गुरु नानक साहिब जी सामने बैठे खड़े ने, सीधे प्रतख दर्शन हुए जी। फिर हाथ बंद करके कहन गया, हाथ जोड़ के जरा है महाराज मत्था टेकिया भाई लैने ने, ले निज संग चले सुख धाम, कहन गए सुखा दा धाम सुखा दा कर गुरु नानक साहिब जी भाई लैने नु नाल लेके धर्मशाला नु चले। गुरु नानक साहिब ओ आ गए ने, कह लगे उन्होंने अज की किया? गुरु नानक साहिब ने उन्होंने अपनी गद्दी ते भाई लैणे नु बिठाता, आप नहीं बैठे, अज भाई लैणे नु अपनी गद्दी ते बिठाता। फिर संगत सर्व बुलाए पसाला, फिर सारी संगत नु सदया जी, दोनों सुत को निकट अकार, फिर दोवें पुत्रां नु भी सदया, बाबा श्री चंद ते बाबा लक्ष्मी दास नु कोले सदया। आए तबे धर्मशाल मझाला, कहणगे सारी संगत ते महाराज दे पुत्र आ गए जी धर्मशाला विच। लैने को करना युद्ध हेरा, कहण लगे उस वेले भाई लैने नु बड़ा करना युद्ध, करना मीन्स बहुत कृपा दी निगाह नाल गुरु नानक साहिब ने देखिया। पंज पैसे इक ने रहे रहा, कहण लगे पंज पैसे ते एक नारियल लेके गुरु नानक साहिब ने थाल विच रखिया। हां जी, फिर तीर प्रदक्षिण तीन चौफेरे, ते भाई लैने दे जरा है ओ थाल पंज पैसे नारियल लेके महाराज अपने हाथ विच चुक के भाई लैने दी तीन परिक्रमा कीती। ही वॉकड अराउंड थ्री टाइम्स, भाई लैने दे तीन परिक्रमा करके करते धर कै भेट अगेरे, कहणगे फिर ओ भेटा भाई लैने दे चरणा विच रख के पंज पैसे नारियल ते गुरु नानक साहिब जी ने की कीता जी? हाथ जोड़ के शीश निभायो, गुरु नानक अज हाथ जोड़ के भाई लैने दे सामने खड़ा। कैन यू इमेजिन? हां जी, पहली बार यार दुनिया ने किधर नहीं देखा, दिस इज द फर्स्ट गुरता गद्दी है ना गिवन, सो इट वाज अ शॉक टू द वर्ल्ड। गुरु नानक हाथ जोड़ के भाई लैने दे सामने खड़ गए। इत्थे नहीं गल मुकी, गुरु नानक साहिब ने मत्था टेकिया भाई लैने।
ਤੇ ਭਾਈ ਲਹਿਣੇ ਨੂੰ ਬੜੇ ਪਿਆਰ ਨਾਲ ਦੋਨੋਂ ਹੱਥ ਥੱਲੇ ਰੱਖ ਕੇ ਉਹਨਾਂ ਦਾ ਜਿਹੜਾ ਗੁੱਠਾ ਸੀ ਨਾ ਭਾਈ ਲਹਿਣੇ ਦਾ, ਮਹਾਰਾਜ ਨੇ ਆਪਣਾ ਮੱਥਾ ਉਸ ਗੁੱਠੇ ਨਾਲ ਲਾਇਆ, ਚੰਗੀ ਤਰ੍ਹਾਂ ਆਪਣਾ ਮੱਥਾ ਲਾਇਆ ਥੱਲੇ, ਤੇ ਮਹਾਰਾਜ ਨੇ ਕਿੰਨਾ ਚਿਰ ਮੱਥਾ ਟੇਕਿਆ ਭਾਈ ਲਹਿਣੇ ਨੂੰ। ਹੁਣ ਦੁਨੀਆਂ ਦੇਖ ਕੇ ਹੈਰਾਨ ਸੀ ਵੀ ਇਹ ਕੀ ਹੋ ਗਿਆ ਅੱਜ। ਜਦੋਂ ਦਾ ਮੱਥਾ ਭਾਈ ਲਹਿਣੇ ਦੇ ਚਰਨਾਂ ਨਾਲ ਲੱਗਿਆ ਨਾ, ਭਾਈ ਲਹਿਣਾ ਸ਼ੌਕ ਹੋ ਗਏ। ਕਹਿੰਦੇ ਕੀ ਹੋ ਗਿਆ? ਫਿਰ ਔਰ ਵਿਚਾਰ ਵਿਪਰੀਤ ਮਹਾਨਾ ਕਹਿਣ ਲੱਗੇ, ਔਰ ਵਿਚਾਰ ਆਪਣੇ ਮਨ ਵਿੱਚ ਵਿਚਾਰ ਕੇ, ਠੀਕ ਨਹੀਂ ਹੋਇਆ, ਇਹ ਤਾਂ ਮੇਰਾ ਗੁਰੂ ਹੈ, ਇਹ ਮੈਨੂੰ ਕਿਉਂ ਮੱਥਾ ਟੇਕਦੇ ਨੇ, ਮੱਥਾ ਤਾਂ ਮੈਨੂੰ ਟੇਕਣਾ ਚਾਹੀਦਾ ਹੈ, ਕਹਿੰਦੇ ਇਹ ਮੈਨੂੰ ਕਿਉਂ ਮੱਥਾ ਟੇਕ ਰਹੇ ਨੇ। ਤੇ ਛਿਨ ਇਹ ਬਿੰਦ ਭਜਨ ਬਖਾਨਾ ਕੀ ਹੋਇਆ ਜੀ? ਭਾਈ ਲਹਿਣੇ ਨੇ ਉਸ ਵੇਲੇ ਨਾ ਇੰਨੇ ਵਿਰਾਗ ਵਿੱਚ ਚਲੇ ਗਏ ਨਾ, ਅੱਖਾਂ ਵਿੱਚੋਂ ਅਥਰੂ ਆ ਗਏ ਭਾਈ ਲਹਿਣੇ ਦੇ, ਪਿਆਰ ਦੇ ਅਥਰੂ ਇੱਡ ਆਏ, ਤੇ ਭਾਈ ਲਹਿਣੇ ਨੇ ਨਾ ਸਹਿ ਸੁਭਾਅ ਇਹ ਬਚਨ ਕਰ ਦਿੱਤਾ। ਕੀ ਕਿਹਾ ਜੀ? ਤੁਮ ਕਰਤਾਰ ਸਰਬ ਸਿਰਤਾ। ਕਹਿਣਗੇ ਹੇ ਗੁਰੂ ਨਾਨਕ, ਤੂੰ ਕਰਤਾਰ ਹੈ, ਸਰਬ ਸਿਰਤਾਜਾ, ਤੂੰ ਸਾਰਿਆਂ ਦਾ ਸਰਤਾਜ ਹੈ, ਯੂ ਆਰ ਸੁਪਰੀਮ ਟੂ ਐਵਰੀ ਬੋਡੀ, ਯੂ ਆਰ ਦਾ ਕਰਾਊਨ ਟੂ ਐਵਰੀ ਬੋਡੀ। ਕਹਿੰਦੇ ਮਹਾਰਾਜ ਤੂੰ ਸਭ ਤੋਂ ਵੱਡਾ ਹੈ, ਤੂੰ ਕਰਤਾਰ ਆ, ਯੂ ਆਰ ਦਾ ਕ੍ਰੀਏਟਰ। ਹਾਂਜੀ ਪਰਮ ਪਰਮੇਸ਼ਵਰ ਸ੍ਰੀ ਮਹਾਰਾਜਾ। ਕਹਿਣਗੇ ਤੁਸੀਂ ਗਰੀਬ ਨਿਵਾਜ ਹੋ ਮਹਾਰਾਜ, ਤੁਸੀਂ ਪਰਮ ਪਰਮੇਸ਼ਰ ਦਾ ਰੂਪ ਹੋ, ਯੂ ਆਰ ਦਾ ਗੋਡ ਹਿਮਸੈਲਫ, ਪਰਮਾਤਮਾ ਹਿਮਸੈਲਫ, ਤੁਸੀਂ ਸਭ ਹੋ ਜੀ। ਜਿਨ ਤਨ ਕੋ ਤੁਮ ਨੇ ਸਿਰ ਨਿਆਇਓ। ਕਹਿਣ ਲੱਗੇ ਮਹਾਰਾਜ ਜਿੱਥੇ ਵੀ ਤੁਹਾਡਾ ਸੀਸ ਲੱਗਿਆ ਨਾ ਮੇਰੇ ਸਰੀਰ ਦੇ ਅੰਗ ਦੇ ਨਾਲ, ਮਹਾਰਾਜ ਜਿੱਥੇ ਤੁਹਾਡਾ ਜਿਹੜਾ ਹੈ ਮੱਥਾ ਲੱਗਿਆ ਹੈ, ਉਚਿਤ ਬੜੇ ਦੁੱਖ ਮੈਂ ਲੱਖ ਪਾਇਓ। ਕਹਿਣ ਲੱਗੇ ਉਹ ਥਾਂ ਦੁੱਖਾਂ ਦਾ ਲਾਇਕ ਹੈ, ਲੈ ਗਿਆ ਮੱਥਾ ਹੈ ਟੱਚ ਮਾਈ ਟੋ, ਮੇਰੇ ਟੋ ਨੂੰ ਦੁੱਖ ਹੋਣਾ ਚਾਹੀਦਾ, ਬਿਕੋਜ਼ ਤੁਸੀਂ ਕਰਤਾਰ ਹੋ, ਮੇਰੇ ਗੁੱਠੇ ਕਰਕੇ ਮੈਂ ਆਪਣੇ ਗੁਰੂ ਨੂੰ ਨੀਵਾਂ ਕਰ ਦਿੱਤਾ। ਕਹਿੰਦੇ ਮਹਾਰਾਜ ਮੇਰੇ ਗੁੱਠੇ ਨੂੰ ਦੁੱਖ ਹੋਣਾ ਚਾਹੀਦਾ। ਇਹਨੂੰ ਵਾਟ ਹੈਪਨ? ਓਕੇ ਹੁਣ ਅੱਗੇ ਚਲੋ। ਦੋਹਰਾ ਸੁਣ ਕੇ ਸ੍ਰੀ ਗੁਰ ਤਬ ਕਹਿਓ ਕਿਰਪਾ ਰਸੀਲੇ ਨੈਣ। ਉਸ ਵੇਲੇ ਨਾ ਗੁਰੂ ਨਾਨਕ ਸਾਹਿਬ ਨੇ ਕੀ ਕੀਤਾ, ਆਪਣਾ ਸੀਸ ਚੁੱਕ ਕੇ ਨਾ ਚਰਨਾਂ ਤੋਂ ਭਾਈ ਲਹਿਣੇ ਦੇ, ਦੇਖ ਕੇ ਭਾਈ ਲਹਿਣੇ ਨੂੰ ਕਹਿਣ ਲੱਗੇ ਮਹਾਰਾਜ ਬੜੇ ਕਿਰਪਾ ਦੇ, ਅੱਜ ਮਹਾਰਾਜ ਦੀ ਇੱਕ ਨਿਗਾਹ ਸਪੈਸ਼ਲ ਸੀ, ਮਹਾਰਾਜ ਦੀ ਕਿਰਪਾ ਐਸੀ ਸੀ ਨਾ ਜਿਵੇਂ ਕਿ ਕੋਈ ਕੁਝ ਵੀ ਮੰਗ ਲੈਂਦਾ ਨਾ ਮਹਾਰਾਜ ਨੇ ਦੇ ਦੇਣਾ। ਜਿਹੜੇ ਸੰਗਤਾਂ ਉੱਥੇ ਬੈਠੀਆਂ ਸਨ ਨਾ, ਉਹਨਾਂ ਦੇ ਮਨ 'ਚ ਜੋ ਵੀ ਤੁਰ ਆਇਆ ਨਾ ਪੂਰਾ ਹੋਇਆ, ਮਹਾਰਾਜ ਉਹ ਅਵਸਥਾ ਵਿੱਚ ਸੀਗੇ। ਤੇ ਇਹ ਦੇਖ ਕਰਕੇ ਨਾ ਮਹਾਰਾਜ ਨੇ ਜਦੋਂ ਭਾਈ ਲਹਿਣੇ ਵੱਲ ਦੇਖਿਆ ਨਾ, ਫਿਰ ਪੁਰਖਾ ਬਸ ਤੂੰ ਸਨ ਕਰੋ ਬਹੁਰ ਨਾ ਬੋਲੋ ਬੈ, ਕਹਿਣਗੇ ਪੁਰਖਾ ਹੋਰ ਨਾ ਕੁਛ ਬੋਲੀ, ਅੱਜ ਤੂੰ ਬਚਨ ਕਰਤਾ ਸੋ ਕਰਤਾ, ਇਹ ਤੋਂ ਬਾਅਦ ਕੁਝ ਨਾ ਬੋਲੀ, ਕਹਿੰਦਾ ਬੋਰ ਨਾ ਬੋਲੋ ਬੈਨ, ਹੋਰ ਨਾ ਕੁਛ ਬੋਲੀ ਹੁਣ, ਕਿਉਂਕਿ ਤੂੰ ਅੱਜ ਕਰਤਾਰ ਹੈ, ਅੱਜ ਤੇਰਾ ਕਿਹਾ ਬਚਨ ਹੁਕਮ ਬਣ ਗਿਆ, ਇਸ ਨਾਲ ਬਚਨ ਇਸ ਹੁਕਮ, ਵਟ ਐਵਰ ਯੂ ਸੇ ਟੂਡੇ ਇਸ ਗੋਨ ਹੈਪਨ, ਐਂਡ ਦੈਟ ਇਜ਼ ਦ ਰਿਐਲਿਟੀ, ਵਟ ਐਵਰ ਕਮਸ ਫਰੋਮ ਯੋਰ ਮਾਊਥ। ਜਦੋਂ ਇਹ ਗੱਲ ਕਹੀ ਚੌਪੀ ਸੋ ਉਚਰੋ ਸੋ ਹੋਵੇ ਸਾਚੀ, ਕਹਿੰਦੇ ਜੋ ਤੂੰ ਕਹੇਂਗਾ ਅੱਜ ਉਹ ਸੱਚਾ ਹੋ ਜਾਣਾ ਹੈ ਜੀ, ਆਸ ਕਰੋ ਨਾ ਗਿਰਾ ਉਪਾਚੀ, ਇਸ ਕਰਕੇ ਹੋਰ ਕੁਛ ਨਾ ਕਹੋ ਹੁਣ ਆਪਣੇ ਮੁਖ ਤੋਂ। ਦੇਖੋ ਨਾ ਸਾਚੀ, ਸਾਚੀ ਕੀ ਹੈ? ਜੋ ਗੁਰੂ ਕਹਿੰਦਾ, ਜੋ ਗੁਰੂ ਨੇ ਕਿਹਾ ਉਹੀ ਸੱਚ ਹੈ। ਵਟ ਇਜ਼ ਦ ਡੈਫੀਨੇਸ਼ਨ ਆਫ ਟਰੂਥ? ਵਟ ਐਵਰ ਦ ਗੁਰੂ ਹੈ ਸੇਡ, ਦੈਟ ਇਜ਼ ਦ ਡੈਫੀਨੇਸ਼ਨ ਆਫ ਦ ਟਰੂਥ। ਫਿਰ ਆਇਸ ਮਨੋ ਆਸ ਮਤ ਮੇਰੋ, ਕਹਿਣਗੇ ਆਇਸ, ਕਹਿਣਗੇ ਇਹ ਮੇਰੀ ਆਗਿਆ ਮੰਨ ਲਓ ਤੁਸੀਂ ਅੱਜ, ਮੈਂ ਸਭ ਕੋ ਗੁਰ ਹੋਇਆ ਜਗ ਜੇਰੋ, ਕਹਿਣ ਲੱਗੇ ਭਾ ਸਭ ਅੱਜ ਤੁਸੀਂ ਸਾਰਿਆਂ ਦੇ ਗੁਰੂ ਹੋ ਗਏ ਹੋ, ਜੈ ਜਿਹੜਾ ਹੋਇਆ ਜਗ ਚੇਰੋ, ਸਾਰਾ ਜਗਤ ਅੱਜ ਤੁਹਾਡਾ ਚੇਲਾ ਹੈ। ਦੇਖੋ ਦ ਹੋਲ ਵਰਲਡ ਇਜ਼ ਸਬਜੈਕਟ ਟੂ ਗੁਰੂਜ਼ ਹੁਕਮ, ਚਾਹੇ ਗੁਰੂ ਨੂੰ ਕੋਈ ਮੰਨੇ ਚਾਹੇ ਨਾ, ਗੁਰੂ ਦਾ ਹੁਕਮ ਸਾਰਿਆਂ 'ਤੇ ਲਾਗੂ ਹੈ। ਸੀ ਦੈਟਸ ਅ ਵੰਡਰਫੁਲ ਥਿੰਗ ਦੈਟ ਦ ਵਰਲਡ ਡਜ਼ਨਟ ਅੰਡਰਸਟੈਂਡ, ਗੁਰੂ ਦਾ ਹੁਕਮ ਸਿਰਫ ਸਿੱਖਾਂ 'ਤੇ ਲਾਗੂ ਨਹੀਂ, ਸਾਰੇ ਜਗਤ 'ਤੇ ਹੈ। ਜੋ ਗੁਰੂ ਨਾਨਕ ਨੇ ਬਚਨ ਕਰਤਾ, ਭਾਵੇਂ ਕੋਈ ਮੁਸਲਿਮ ਹੈ, ਭਾਵੇਂ ਕੋਈ ਹਿੰਦੂ ਹੈ, ਭਾਵੇਂ ਕੋਈ ਕੋਈ ਵੀ ਹੈ, ਉਹਨਾਂ 'ਤੇ ਲਾਗੂ ਹੈ ਮਹਾਰਾਜ ਦਾ ਬਚਨ ਹੈ। ਅਤੇ ਕਈ ਵਾਰ ਆਪਾਂ ਗੁਰੂ ਨੂੰ ਬਹੁਤ ਛੋਟਾ ਕਰਕੇ ਮੰਨ ਲੈਂਦੇ, ਪਰ ਗੁਰੂ ਦਾ ਹੁਕਮ ਸਾਰੇ 'ਤੇ ਲਾਗੂ ਇੱਕ ਜੈਸਾ ਹੈ। ਫਿਰ ਅੰਗਦ ਨਾਮ ਆਜ ਤੇ ਹੋਹੀ, ਕਹਿਣਗੇ ਅੱਜ ਤੋਂ ਤੁਹਾਡਾ ਨਾਂ ਅੰਗਦ ਹੋਵੇਗਾ। ਹੁਣ ਦੇਖੋ ਇਹ ਸਾਖੀ ਜਿਹੜੀ ਹੈ ਨਾ, ਕਹਿੰਦੇ ਮਹਾਰਾਜ ਦੇ ਨਾ ਗੁੱਠੇ 'ਤੇ ਨਾ, ਗੁਰੂ ਅੰਗਦ ਦੇਵ ਜੀ ਦੇ ਗੁੱਠੇ 'ਤੇ ਨਾ ਮਹਾਰਾਜ ਨੇ ਬਚਨ ਕਰਤਾ ਸੀ ਨਾ ਵੀ ਦੁੱਖ ਹੋਣਾ ਚਾਹੀਦਾ, ਕਹਿੰਦੇ ਉੱਥੇ ਪਾਕ ਪੈ ਗਈ।
ਇਹ ਪਾਕ ਕਰਕੇ ਨਾ ਗੁਰੂ ਨਾਨਕ ਗੁਰੂ ਅੰਗਦ ਦੇਵ ਜੀ ਦਾ ਗੁੱਠਾ ਜਿਹੜਾ ਸੀ ਨਾ ਸਾਰੇ ਮਹਾਰਾਜ ਦੀ ਗੁਰਤਾ ਗੱਦੀ ਜਿਹੜੀ ਹੈ ਨਾ ਮਹਾਰਾਜ ਦਾ ਗੁੱਠਾ ਉਵੇਂ ਹੀ ਰਿਹਾ ਉਵੇਂ ਹੀ ਉਹ ਤਸ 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 ਕਰਦਾ ਸੀ ਰਾਜ ਨੂੰ ਅਤੇ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਨਾ ਇਹ ਜਿਹੜਾ ਗੁਰੂ ਮਹਾਰਾਜ ਜਦੋਂ ਗੁਰੂ ਰਾਮ ਅਮਰਦਾਸ ਜੀ ਆਏ ਸੇਵਾ ਵਾਸਤੇ ਨਾ ਉਹ ਹਮੇਸ਼ਾ ਨਾ ਮਹਾਰਾਜ ਦਾ ਇਹ ਗੁੱਠਾ ਆਪਣੇ ਮੂੰਹ ਵਿੱਚ ਪਾ ਲੈਂਦੇ ਸਨ ਕਿਉਂਕਿ ਜੋ ਠੰਡ ਹੁੰਦੀ ਸੀ ਨਾ ਵਿੰਟਰ ਟਾਈਮ ਹੁੰਦਾ ਸੀ ਨਾ ਉਹ ਜ਼ਿਆਦਾ ਸੁੱਜ ਜਾਂਦਾ ਸੀ ਸੋ ਗੁਰੂ ਅਮਰਦਾਸ ਨੇ ਕੀ ਕਰਨਾ ਉਹ ਗੁੱਠਾ ਆਪਣੇ ਮੂੰਹ 'ਚ ਪਾ ਲੈਣਾ ਸਾਰੀ ਰਾਤ ਉਹਨਾਂ ਨੇ ਗਰਮ ਰੱਖਣਾ ਐਂਡ ਦੈਨ ਹੀ ਯੂਜ਼ ਟੂ ਸਕ ਜਿਹੜੇ ਉਹ ਜਿਹੜਾ ਪਸਤ ਪੈ ਜਾਂਦੀ ਸੀ ਨਾ ਉਹਨੂੰ ਸੱਕ ਕਰਕੇ ਬਾਹਰ ਕੱਢਦੇ ਸੀਗੇ ਆਪਣੇ ਮੂੰਹ ਦੇ ਨਾਲ ਅਤੇ ਇੱਕ ਦਿਨ ਕੀ ਹੋਇਆ ਗੁਰੂ ਅਮਰਦਾਸ ਮਹਾਰਾਜ ਸੋਚਣ ਲੱਗੇ ਨਾ ਕਹਿੰਦੇ ਵੀ ਮੇਰਾ ਗੁਰੂ ਦਾ ਗੁੱਠਾ ਇੰਨਾ ਜਿਹੜਾ ਹੈ ਰੋਜ਼ ਐਸਾ ਹਾਲਾਤ ਹੈ ਉਹਨਾਂ ਨੇ ਅਰਦਾਸ ਕਰਤੀ ਕੀ ਕੀਤਾ ਉਹਨਾਂ ਨੇ ਠੀਕ ਕਰਤਾ ਗੁੱਠਾ ਗੁਰੂ ਅੰਗਦ ਦੇਵ ਜੀ ਦਾ ਗੁਰੂ ਅੰਗਦ ਦੇਵ ਜੀ ਉੱਠੇ ਕਹਿੰਦੇ ਗੁੱਠਾ ਠੀਕ ਕਹਿੰਦੇ ਪੁਰਸ਼ਾ ਤੇ ਤੋਂ ਸ਼ਕਤੀ ਸੰਭਾਲੀ ਨਹੀਂ ਜਾਂਦੀ ਕਹਿੰਦੇ ਥੋੜ੍ਹੀ ਸ਼ਕਤੀ ਹੈ ਤੂੰ ਗੁੱਠਾ ਠੀਕ ਕਰਤਾ ਸਾਡਾ ਮਹਾਰਾਜ ਕਹਿੰਦੇ ਇਹ ਗੁੱਠੇ ਦੀ ਪੀੜ ਤੂੰ ਦੇਖੀ ਹੈ ਪਰ ਇਹਦੇ ਵਿੱਚੋਂ ਮੇਰਾ ਗੁਰੂ ਨਾਨਕ ਨਾ ਮੈਨੂੰ ਚੇਤੇ ਆਉਂਦਾ ਹਰ ਵੇਲੇ ਇਹ ਇਹ ਪੀੜ ਦੇ ਵਿੱਚੋਂ ਮੈਨੂੰ ਸੁੱਖ ਮਿਲਦਾ ਮੈਨੂੰ ਆਨੰਦ ਮਿਲਦਾ ਮੈਨੂੰ ਪੀੜ ਨਹੀਂ ਮਿਲਦੀ ਕਿਉਂਕਿ ਮੇਰੇ ਗੁਰੂ ਨਾਨਕ ਨੇ ਇੱਥੇ ਆਪਣਾ ਸੀਸ ਰੱਖਿਆ ਸੀ ਮੈਂ ਚਾਹੁੰਦਾ ਮੇਰਾ ਸਰੀਰ ਉਹ ਪੜ ਹਮੇਸ਼ਾ ਇਹੀ ਹਾਲਾਤ ਵਿੱਚ ਰਹੇ ਜਿੱਥੇ ਮੇਰੇ ਗੁਰੂ ਨੇ ਸੀਸ ਰੱਖਿਆ ਦੀ ਦ ਲਵ ਫੋਰ ਦ ਗੁਰੂ ਇੰਨਾ ਪਿਆਰ ਸੀ ਉਹਨਾਂ ਦੇ ਵਿੱਚ ਆਪਣੇ ਗੁਰੂ ਵਾਸਤੇ ਵੀ ਜੋ ਮੇਰੇ ਗੁਰੂ ਨੇ ਕੀਤਾ ਮੈਨੂੰ ਲੱਗਿਆ ਵੀ ਨਹੀਂ ਠੀਕ ਕਹਿਣ ਲੱਗੇ ਉਹਦਾ ਦੁੱਖ ਮੈਂ ਸਹਾਰਨਾ ਚਾਹੁੰਦਾ ਉਹ ਪੀੜਾ ਵਿੱਚ ਮੇਰੇ ਗੁਰੂ ਦਾ ਪਿਆਰ ਹੈ ਫਿਰ ਨਿਜ ਅੰਗਣ ਤੇ ਕੀਨੋ ਤੋਹੀ ਕਹਿਣ ਲੱਗੇ ਨਿਜ ਅੰਗਣ ਕਹਿਣ ਲੱਗੇ ਅੱਜ ਤੋਂ ਬਾਅਦ ਤੇਰਾ ਨਾਂ ਅੰਗਦ ਹੈ ਕਿਉਂਕਿ ਅਸੀਂ ਆਪਣੇ ਅੰਗ ਤੋਂ ਤੈਨੂੰ ਬਣਾਇਆ ਯੂ ਆਰ ਪਾਰਟ ਆਫ ਮਾਈ ਬੋਡੀ ਯੂ ਆਰ ਮਾਈ ਬੋਡੀ ਦੈਟਸ ਵਾਈ ਲੈਣਾ ਬਿਕੇਮ ਅੰਗਦ ਹੀ ਬਿਕੇਮ ਦ ਫਾਰਮ ਆਫ ਗੁਰੂ ਨਾਨਕ ਹਿਮਸੈਲਫ ਸਿਮਰਨ ਸਤਨਾਮ ਪ੍ਰਗਟਾਵੋ ਕਹਿੰਗੇ ਸਤਨਾਮ ਦਾ ਸਿਮਰਨ ਦੀ ਪ੍ਰਗਟ ਕਰੋ ਦੁਨੀਆ ਵਿੱਚ ਇਟਸ ਆਲਵੇਸ ਦੈਟ ਹੁਣ ਪ੍ਰਗਟ ਕਰੋ ਇਹ ਸਿਮਰਨ ਨੂੰ ਪ੍ਰਗਟ ਕਰੋ ਪਰਮਾਤਮਾ ਦੇ ਜਤੈ ਸਿੱਖੀ ਰੀਤ ਚਲਾਓ ਕਹਿੰਗੇ ਜਿੱਥੇ ਕਿਤੇ ਸਿੱਖੀ ਦੀ ਰੀਤ ਚਲਾਓ ਅਸਕੇ ਪ੍ਰਭੂ ਦਵੈ ਰੂਪ ਸੁਹਾਇਓ ਅੱਜ ਦੇਖੋ ਗੁਰੂ ਨਾਨਕ ਦੋ ਰੂਪ ਦੇ ਵਿੱਚ ਹੈ ਵਨ ਇਸ ਗੁਰੂ ਨਾਨਕ ਵਨ ਇਸ ਗੁਰੂ ਅੰਗਦ ਬੋਥ ਆ ਗੁਰੂ ਨਾਨਕ ਕਹਿੰਦੇ ਅੱਜ ਗੁਰੂ ਨਾਨਕ ਦੋ ਰੂਪ ਦੇ ਵਿੱਚ ਪ੍ਰਗਟ ਹੋਏ ਮੈਂ ਕਿਹਾ ਉਹ ਸੰਗਤ ਧੰਨ ਹੈ ਜਿਹਨੇ ਦੋ ਗੁਰੂ ਨਾਨਕ ਦੇ ਇਕੱਠੇ ਦਰਸ਼ਨ ਕੀਤੇ ਹਾਊ ਵਿਲ ਬੀ ਬਲੈਸਡ ਸੰਗਤ ਇਸ ਨਾ ਇਸ ਟੂ ਗੁਰੂ ਨਾਨਕ ਟੂਡੇ ਹਾਂਜੀ ਫਿਰ ਜਨ ਸ੍ਰੀ ਰੰਗ ਤਰੰਗ ਉਠਾਇਓ ਕਹਿਣਗੇ ਜਿਵੇਂ ਗੰਗਾ ਦੇ ਵਿੱਚੋਂ ਲਹਿਰਾਂ ਉੱਠਦੀਆਂ ਨੇ ਨੀਕੇ ਦਿਪਿਓ ਪ੍ਰਕਾਸ਼ ਪਸਾਲਾ ਉਸੇ ਤਰ੍ਹਾਂ ਹੀ ਗੁਰੂ ਨਾਨਕ ਗੰਗਾ ਗੁਰੂ ਅੰਗਦ ਜਿਹੜਾ ਹੈ ਉਹ ਵੇਵ ਬਣ ਗਿਆ ਤੇ ਦੋਵੇਂ ਮਿਲ ਕੇ ਫਿਰ ਗੰਗਾ ਬਣ ਗਏ ਹਾਂਜੀ ਕਹਿੰਦੇ ਜਿਸ ਤਰ੍ਹਾਂ ਇੱਕ ਦੀਪਕ ਤੋਂ ਦੂਜਾ ਦੀਪਕ ਜਗਦਾ ਹੈ ਇੱਕ ਦੀਵੇ ਤੋਂ ਦੂਜਾ ਦੀਵਾ ਜਗ ਗਿਆ ਜੀ ਮਸਾਲ ਤੇ ਜਗੇ ਮਸਾਲ ਜਿਵੇਂ ਇੱਕ ਮਸਾਲ ਤੋਂ ਦੂਜੀ ਮਸਾਲ ਜਗ ਜਾਂਦੀ ਹੈ ਉਲਟੀ ਗੰਗਾ ਵਹਾਈ ਗੁਰੂ ਨਾਨਕ ਨੇ ਅੱਜ ਪਰ ਪਹਿਲੀ ਵਾਰੀ ਦੁਨੀਆ ਵਿੱਚ ਉਲਟੀ ਗੰਗਾ ਉਗਾ ਦੀ ਅੱਜ ਪਹਿਲੀ ਵਾਰੀ ਦਾਸ ਨੂੰ ਮਾਣ ਦਿੱਤਾ ਅੱਜ ਪਹਿਲੀ ਵਾਰੀ ਦੁਨੀਆ ਵਿੱਚ ਇੱਕ ਫੈ ਹੋਇਆ ਜਿੱਥੇ ਕ੍ਰੈਡੀਬਿਲਿਟੀ ਨੂੰ ਜ਼ਿਆਦਾ ਰੱਖਿਆ ਹਿਊਮਨ ਰਿਲੇਸ਼ਨਸ਼ਿਪ ਤੋਂ ਮਹਾਰਾਜ ਨੇ ਪਹਿਲੀ ਵਾਰੀ ਦੁਨੀਆ ਵਿੱਚ ਐਸਾ ਕੀਤਾ ਸਿਆਣੇ ਹੋ ਜਾਂਦੇ ਉਹ ਮਾਪਿਆਂ ਨੂੰ ਕਹਿੰਦੇ ਜੀ ਤੁਸੀਂ ਇਹ ਕਰ ਲਓ ਮਾਪੇ ਉਹਨਾਂ ਨੂੰ ਪਤਾ ਕੀ ਕਹਿੰਦੇ ਤੂੰ ਮੈਨੂੰ ਜੰਮਿਆ ਸੀ ਕਿ ਮੈਂ ਤੈਨੂੰ ਜੰਮਿਆ ਹੂ ਆਰ ਯੂ ਟੂ ਟੈਲ ਮੀ ਡੂ ਯੂ ਨੋ ਯੋਰ ਏਜ ਹਾਂਜੀ ਕਈ ਵਾਰੀ ਬੱਚਾ ਕਹਿ ਦਿੰਦਾ ਨਾ ਕਹਿੰਦੇ ਉਹ 15 ਸਾਲ ਦਾ ਬੱਚਾ ਤੈਨੂੰ ਕੁਛ ਕਹਿ ਦੂਗਾ ਕਹਿੰਦਾ ਤੈਨੂੰ ਤਾਂ ਉੱਥੋਂ ਤਾਂ ਜੰਮਿਆ ਵੀ ਨਹੀਂ ਸੀ ਮੈਂ ਉਦੋਂ ਦਾ ਇਹ ਕੰਮ ਕਰਦਾ ਆਪਾਂ ਤਾਂ ਕਹਿ ਦਿੰਦੇ ਹਾਂ ਨਾ ਬਟ ਯੂ ਲੁੱਕ ਐਟ ਗੁਰੂ ਨਾਨਕ ਗੁਰੂ ਨਾਨਕ ਮੇਡ ਪਾਈ ਲਹਿਣਾ ਟੂ ਬੀ ਅੰਗਦ ਬਟ ਹੀ ਹਿਮਸੈਲਫ ਆਊਟ ਟੂ ਹਿਮ ਹਾਂਜੀ ਫਿਰ ਇਸ ਪ੍ਰਕਾਰ ਤੇ ਤਖਤ ਬਿਠਾਇਓ ਕਹਿੰਦੇ ਇਸ ਪ੍ਰਕਾਰ ਕਰਕੇ ਗੁਰੂ ਨਾਨਕ ਨੇ ਪਾਈ ਲਹਿਣੇ ਨੂੰ ਤਖਤ ਤੇ ਬਿਠਾਇਆ ਜੀ ਸਾਰਿਆਂ ਨਾਲ ਫਿਰ ਬਚਨ ਕੀਤਾ ਗੁਰੂ ਨਾਨਕ ਸਾਹਿਬ ਨੇ ਅਨਾਊਂਸਮੈਂਟ ਕੀਤਾ ਜੀ ਕਹਿੰਦੇ ਜੇ ਕੋਈ ਹੈ ਸਾਡੀ ਆਗਿਆ ਨੂੰ ਮੰਨਣ ਵਾਲਾ ਜੇ ਕੋਈ ਸਾਡੀ ਆਗਿਆ ਨੂੰ ਮੰਨਦਾ ਹੈ ਕਹਿੰਦੇ ਸਾਰੇ ਆ ਕੇ ਗੁਰੂ ਅੰਗਦ ਨੂੰ ਮੱਥਾ ਟੇਕ ਅੱਜ ਸਾਨੂੰ ਨਹੀਂ ਮੱਥਾ ਟੇਕਣਾ ਗੁਰੂ ਅੰਗਦ ਨੂੰ ਮੱਥਾ ਟੇਕਣਾ ਅੱਜ ਉਹ ਸਾਰੇ ਹੁਣ ਮੱਥਾ ਟੇਕੋ ਜੀ ਕਹਿਣਗੇ ਜਿਵੇਂ ਤੁਸੀਂ ਸਾਨੂੰ ਜਾਣਿਆ ਅੱਜ ਗੁਰੂ ਅੰਗਦ ਨੂੰ ਵੈਸਾ ਹੀ ਜਾਣੋ ਕੋਈ ਫਰਕ ਨਾ ਸਮਝਣਾ ਕਿਸੇ ਪ੍ਰਕਾਰ ਇਸੇ ਮਨ ਮੰਨ ਇਹੀ ਆਪਣੀ ਗੱਲ ਆਪਣੇ ਮਨ ਵਿੱਚ ਮੰਨ ਲਓ ਅੱਜ ਇਹੀ ਗੁਰੂ ਨਾਨਕ ਨੇ ਸੁਣ ਰਜਾਏ ਸਤਿਗੁਰ ਕੀ ਤਬ ਹੀ ਕਹਿਣਗੇ ਮਹਾਰਾਜ ਦੀ ਆਗਿਆ ਨੂੰ ਸੁਣ ਕੇ ਸਾਰੇ ਉਸ ਵੇਲੇ ਤੇ ਆਦਿਕ ਸਿੱਖ ਸਭ ਹੀ ਬਾਬਾ ਬੁੱਢਾ ਜੀ ਆਏ ਜੀ ਉੱਥੋਂ ਗੁਜਰਾ ਹੈ ਕਿਉਂਕਿ ਬਾਬਾ ਬੁੱਢਾ ਜੀ ਨੇ ਤਿਲਕ ਵੀ ਲਾਇਆ ਨਾ ਸੋ ਬਾਬਾ ਬੁੱਢਾ ਜੀ ਨੇ ਗੁਰੂ ਅੰਗਦ ਤੋਂ ਬਾਅਦ ਜਿਹੜਾ ਗੁਰੂ ਨਾਨਕ ਤੋਂ ਬਾਅਦ ਬਾਬਾ ਬੁੱਢਾ ਜੀ ਨੇ ਮੱਥਾ ਟੇਕਿਆ ਗੁਰੂ ਅੰਗਦ ਦੇਵ ਜੀ ਦਾ ਸੈਕਿੰਡ
सो उन्होंने टेकिया फिर सिख आए जी सिखा ने आके मत्था टेकिया जी रुख बिलोक है दोख निकंदन कहे रुख बिलोक महाराज का जरा ये आशा नु देख के महाराज दे ये जरा फैसले नु देख के कहे दोख निकंदन जिहड़े दोखां नु पापां नु खत्म करन वाले ने उठ तत्काल कीन सबन सारे ने आके मत्था टेकिया जी वारो वारी जुगल आत्मज उठे ना कोई पर कहंदे बाबा श्री चंद ते बाबा लक्ष्मी दास नहीं उठे उन्होंने दोवां ने उठ के मत्था नहीं टेकिया बैठे रहे मान भर सोए कहंदे बैठे रहे बड़े मान नाल वी असीं क्यों मत्था टेके तां साडा नौकर आ करदा कहणगे गुरु ने फिर उन्हां नु गुरु नानक ने फिर उन्हां नु ਜਿਹੜਾ ਹੈ ਬਚਨ ਕੀਤਾ ਉਹਨੂੰ ਸੱਦਿਆ ਜੀ ਤੁੰਪੇ ਉੱਠ ਬੰਦੋ ਸੇਲੀਆਂ ਕਹਿ ਲਗੇ ਤੁਸੀਂ ਵੀ ਉਠੋ ਜਾ ਕੇ ਮੱਥਾ ਟੇਕੋ ਮਹਾਰਾਜ ਨੇ ਖਾਸ ਕਿਹਾ ਗੁਰੂ ਨਾਨਕ ਸਾਹਿਬ ਜੀ ਨੇ ਉਹਨਾਂ ਨੂੰ ਫਿਰ ਕਹਿਤ ਪਏ ਇਹ ਦਾਸ ਤੁਹਾਰਾ ਕਹਿ ਲਗੇ ਮਹਾਰਾਜ ਇਹ ਤਾਂ ਦਾਸ ਹੈ ਇਹ ਤਾਂ ਨੌਕਰ ਆ ਤੁਹਾਡਾ ਫਿਰ ਹਮ ਸੁਤ ਉਰਦ ਪਦ ਪਦ ਅਧਿਕਾਰ ਕਹਿ ਲਗੇ ਵੀ ਆ ਜਿਹੜਾ ਹੈ ਕਿ ਅਸੀਂ ਜਿਹੜੇ ਹਾਂ ਅਸੀਂ ਤਾਂ ਉੱਚ ਪਦਵੀ ਦੇ ਲਾਇਕ ਹਾਂ ਅਸੀਂ ਤੁਹਾਡੇ ਪੁੱਤਰ ਹਾਂ ਹਾਊ ਕੈਨ ਵੀ ਬਾਓ ਟੂ ਯੋਰ ਸਰਵੈਂਟ ਹਾਂਜੀ ਫਿਰ ਕੈਸੇ ਬਣੇ ਬੰਦਨਾ ਕਰਨੀ ਕਹਿੰਦੇ ਕਿਵੇਂ ਬਣਦਾ ਸਲਾ ਮੱਥਾ ਟੇਕਣਾ ਉਹਨਾਂ ਨੂੰ ਹਮਤੇ ਕਰੀ ਨਾ ਜਾਏ ਕਰਨੀ ਕਹਿੰਦੇ ਸਾਤੋਂ ਨਹੀਂ ਕਰੀ ਜਾਂਦੀ ਵੀ ਕੈਨ ਨਾਟ ਬੀ ਡੂਇੰਗ ਸਮਥਿੰਗ ਵਿਚ ਇਜ਼ ਆਊਟ ਆਫ ਦ ਨੋਰਮਸ ਹਾਂਜੀ ਕਹਿਤ ਪਏ ਆਪਣੇ ਸਦਨ ਸਦਾਰੇ ਕਹਿੰਦੇ ਕਹਿਤ ਪਏ ਕਹਿਣ ਲੱਗੇ ਇਹ ਤਾਂ ਜਿਹੜੇ ਹਨ ਸਾਰੇ ਕਹਿਣ ਲੱਗੇ ਹਮ ਜਿਹੜਾ ਹੈ ਕਹਿਤ ਪਏ ਆਪਣੇ ਸਦਨ ਸਦਾਰੇ ਕਹਿਣ ਲੱਗੇ ਇਹ ਕਹਿ ਕੇ ਉੱਠ ਕੇ ਆਪਣੇ ਘਰ ਨੂੰ ਮੁੜ ਗਏ ਉਹਨਾਂ ਨੇ ਮੱਥਾ ਨਹੀਂ ਟੇਕਿਆ ਫਿਰ ਇਤ ਕਰਤਬ ਕੁਛ ਹਿਰਦੇ ਨਾ ਧਾਰੇ ਕਹਿਣ ਲੱਗੇ ਪਰ ਉਹਨਾਂ ਨੇ ਆਪਣੇ ਪਿਤਾ ਦਾ ਕਰਤਬ ਸਮਝਿਆ ਨਹੀਂ They didn't understand what Guru Nanak was saying. ਮਹਿਮਾ ਲੱਖ ਹੈ ਕਹੋ ਨਾ ਮੰਨਿਓ ਕਹਿਣਗੇ ਮਹਿਮਾ ਲੱਖ ਗੁਰੂ ਦੀ ਇੰਨੀ ਮਹਿਮਾ ਹੈ ਫਿਰ ਵੀ ਉਹਨਾਂ ਦੇ ਮਨ ਚ ਪੜਦਾ ਪੈ ਗਿਆ ਦੇਖੋ ਪਰਮਾਤਮਾ ਦੀ ਖੇਡ ਐਸੀ ਹੈ ਫਿਰ ਤੇ ਛਨ ਸਿਰ ਸ੍ਰੀ ਗੁਰ ਕਛ ਨਾ ਬਖਾਨਿਓ ਕਹਿਣਗੇ ਉਹ ਤੋਂ ਬਾਅਦ ਗੁਰੂ ਸਾਹਿਬ ਨੇ ਕੁਝ ਨਹੀਂ ਕਿਹਾ ਮਹਾਰਾਜ ਚੁੱਪ ਕਰ ਗਏ ਜੀ ਬੈਠ ਕਹੇ ਅੰਗਦ ਸੰਗ ਬਚਨਾ ਕਹਿਣਗੇ ਉਸ ਵੇਲੇ ਗੁਰੂ ਅੰਗਦ ਦੇ ਨਾਲ ਜਿਹੜਾ ਹਨ ਗੁਰੂ ਨਾਨਕ ਸਾਹਿਬ ਨੇ ਬਚਨ ਕੀਤੇ ਡਾਇਲੌਗ ਹੋਇਆ ਕੀ ਹੋਇਆ ਜੀ ਪਰਉਪਕਾਰ ਜਿਹੜਾ ਮਨ ਰਚਨਾ ਕਹਿਣਗੇ ਜਿਹਦੇ ਮਨ ਵਿੱਚ ਪਰਉਪਕਾਰ ਹੈ ਨਾਉ ਹੀ ਹੈਸ ਕਮ ਟੂ ਹਿਸ ਸੈਕੰਡ ਬਾਡੀ ਸੈਕੰਡ ਫਾਰਮ ਜਸਟ ਫਾਰ ਦ ਵਰਲਡ ਦੁਨੀਆ ਦਾ ਭਲਾ ਕਰਨ ਵਾਸਤੇ ਗੁਰੂ ਨਾਨਕ ਸਾਹਿਬ ਨੇ ਆਪਣਾ ਦੂਜਾ ਰੂਪ ਧਾਰਨ ਕੀਤਾ ਜਗਤ ਉਧਾਰਨ ਕਾਰਨ ਕਹਿਣਗੇ ਅਬ ਤੁਮ ਜਗਤ ਉਧਾਰਨ ਕਾਰਨ ਕਹਿਣਗੇ ਤੈਨੂੰ ਬਿਠਾਇਆ ਹੈ ਅੱਜ ਦੁਨੀਆ ਦਾ ਦੁਨੀਆ ਨੂੰ ਬਚਾਉਣ ਵਾਸਤੇ ਦੁਨੀਆ ਨੂੰ ਮੁਕਤੀ ਦੇਣ ਵਾਸਤੇ ਮੂਲ ਮੰਤਰ ਸ਼ੁਭ ਕਰੋ ਸੁਧਾਰਨ ਦੇਖੋ ਮਹਾਰਾਜ ਕਹਿੰਦੇ ਲੈ ਗੁਰੂ ਅੰਗਦ ਦੇਵ ਜੀ ਨੂੰ ਕਹਿੰਦੇ ਹੁਣ ਤੁਸੀਂ ਮੂਲ ਮੰਤਰ ਉਚਾਰਨ ਕਰੋ ਕਹਿੰਦੇ ਹੁਣ ਤੁਸੀਂ ਮੂਲ ਮੰਤਰ ਦਾ ਉਚਾਰਨ ਕਰਨਾ ਹੈ ਕਿਉਂਕਿ ਗੁਰੂ ਨਾਨਕ ਸਾਹਿਬ ਨੇ ਰਾਵੀ ਵਿੱਚ ਜਾ ਕੇ ਮੰਤਰ ਲਿਆਂਦਾ ਜਿਹੜਾ ਕਿ ਪਰਮਾਤਮਾ ਦੇ ਉਹਨਾਂ ਨੇ ਗੁਣ ਗਾਏ ਜਿਹਨਾਂ ਨੂੰ ਮਹਾਂ ਮੰਤਰ ਕਹਿੰਦੇ ਹਾਂ ਹਾਂਜੀ ਇੱਕ ਓਂਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਹਿਬੰਗ ਗੁਰਪਤ ਸਾਹਿਬ ਇਹ ਮਹਾਂ ਮੰਤਰ ਹੈ ਜੋ ਗੁਰੂ ਨਾਨਕ ਸਾਹਿਬ ਨੇ ਪਰਮਾਤਮਾ ਦੀ ਵਡਿਆਈ ਪਰਮਾਤਮਾ ਦੇ ਗੁਣ ਦੱਸੇ ਅਤੇ ਫਿਰ ਪਰਮਾਤਮਾ ਨੇ ਆਗਿਆ ਕੀਤੀ ਕਹਿਣ ਲੱਗੇ ਹੁਣ ਤੁਸੀਂ ਜਿਹੜਾ ਹਨ ਗੁਰੂ ਪਰਮੇਸ਼ਰ ਹੋ ਤੁਸੀਂ ਗੁਰੂ ਪਰਮੇਸ਼ਰ ਹੋ ਫਿਰ ਆਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਹੋਸੀ ਪੀ ਸੱਚ ਗੁਰੂ ਨਾਨਕ ਸਾਹਿਬ ਨੇ ਉਚਾਰਨ ਕੀਤਾ ਜਿਹਦੇ 'ਚ ਨਾਨਕ ਦਾ ਸ਼ਬਦ ਆਇਆ ਸੋ ਕਹਿੰਦੇ ਹੁਣ ਉਹ ਮੂਲ ਮੰਤਰ ਦਾ ਉਚਾਰਨ ਤੁਸੀਂ ਕਰੋ ਦੇਖੋ ਉਹ ਮੂਲ ਮੰਤਰ ਤਾਂ ਸੀ ਪਰ ਉਹਨੂੰ ਅੱਜ ਓਫੀਸ਼ੀਏਟ ਕਰਨ ਵਾਸਤੇ ਗੁਰੂ ਅੰਗਦ ਦੇਵ ਜੀ ਦੇ ਮੁਖ ਤੋਂ ਉਚਾਰਨ ਕਰਾਇਆ ਫਿਰ ਮੰਬਾਨੀ ਗੁਣਖਾਨੀ ਦੇਖਾ ਕਹਿਣ ਲੱਗੇ ਮੰਬਾਨੀ ਕਹਿਣ ਲੱਗੇ ਜਿੰਨੀ ਵੀ ਇਹ ਬਾਣੀ ਹੈ ਸਾਰੀ ਗੁਣਖਾਨੀ ਦੇਖਾ ਕਹਿਣਗੇ ਇਹ ਗੁਣਾਂ ਦੀ ਖਾਨ ਹੈ ਜਿਹੜੀ ਬਾਣੀ ਅਸੀਂ ਉਚਾਰਨ ਕੀਤੀ ਗੁਣਾਂ ਦੀ ਖਾਨ ਹੈ ਗੁਣਾਂ ਦੀ ਖਾਨ ਮੀਨਸ ਦ ਟ੍ਰੈਸ਼ਰ ਆਫ ਵਰਚੂਸ ਇਹ ਬਹੁਤ ਵੱਡੀ ਹੈ ਕਹਿਣਗੇ ਦੇਖਾ ਦੇਖਿਓ ਇਹ ਐਸੀ ਹੈ ਫਿਰ ਲੀਜਾ ਬਿਨਾ ਬੀਨ ਵਸ਼ਖਾ ਹਾਂ ਕਹਿਣਗੇ ਲੀਜਾ ਕਹਿਣਗੇ ਅਸੀਂ ਇਹ ਪੌੜੀਆਂ ਬਹੁਤ ਉਚਾਰਨ ਕੀਤੀਆਂ ਕਿਤੇ ਅਸੀਂ ਸਿੱਧਾ ਨਾ ਗੋਸ਼ਟ ਵਿੱਚ ਉਚਾਰਨ ਕੀਤੀਆਂ ਕੋਈ ਅਸੀਂ ਪੌੜੀ ਕਿੱਥੇ ਉਚਾਰਨ ਕੀਤੀ ਇਹ ਸਾਰੀਆਂ ਪੌੜੀਆਂ ਅੱਡ ਅੱਡ ਪਈਆਂ ਨੇ ਤੋ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਭਾਈ ਲੈਣੇ ਨੂੰ ਹੁਣ ਪਹਿਲੀ ਤਸਕ ਕੀ ਸੀਗੀ ਮਹਾਰਾਜ ਕਹਿੰਦੇ ਹਮੈ ਸੁਨਾਪਤ ਜਾਓ ਉਚਾਰਾ ਕਹਿਣ ਲੱਗੇ ਹੁਣ ਇਹ ਬਾਣੀ ਨੂੰ ਇਕੱਠੀ ਕਰ ਨਾਉ ਯੂ ਆਰ ਮਾਈ ਰੂਟ ਦੇਖੋ ਨਾ ਇੱਕ ਜੋਤ ਭਾਈ ਲੈਣੇ ਵਿੱਚ ਗਈ ਯੂ ਕੈਨ ਜਸਟ ਸੇ ਦੈਟ ਮਹਾਰਾਜ ਨੇ ਉਹਨਾਂ ਨੂੰ ਇਨੋਗਰੇਟ ਕਰਕੇ ਆਪਣਾ ਥਾਂ 'ਤੇ ਬਿਠਾਤਾ ਬਹੁਤ ਸਿੰਪਲ ਜਿਹੀ ਗੱਲ ਆ ਪਰ ਨਹੀਂ ਜੋਤ ਉਹਨਾਂ ਦੇ ਵਿੱਚ ਹੈ ਅਤੇ ਮਹਾਰਾਜ ਨੇ ਦੇਖੋ ਗੁਰੂ ਨਾਨਕ ਨੇ ਕਿੱਥੇ ਕਿੱਥੇ ਬਾਣੀ ਉਚਾਰਨ ਕੀਤੀ ਭਾਈ ਲੈਣਾ ਡਿਡ ਫੋਲੋ ਹਿਮ ਰਾਈਟ ਭਾਈ ਲੈਣੇ ਨੇ ਕੋਈ ਨੋਟ ਨਹੀਂ ਲਿਆ ਸੀ ਉੱਥੇ ਜਾ ਕੇ ਵੀ ਮਹਾਰਾਜ ਨੇ ਇੱਥੇ ਬਾਣੀ ਉਚਾਰਨ ਕੀਤੀ ਆ ਕਿਤੇ ਮਹਾਰਾਜ ਨੇ ਨੋਟਬੁੱਕ ਨਹੀਂ ਫੜਾਇਆ ਵੀ ਆ ਮੇਰਾ ਨੋਟਬੁੱਕ ਆ ਸਾਰੀ ਮੈਂ ਲਿਖੀ ਹੋਈ ਹੈ ਇਹਦੇ ਵਿੱਚ ਪੜ੍ਹ ਲਾ ਨਥਿੰਗ ਲਾਈਕ ਦੈਟ ਹੁਣ ਜੋਤ ਦਾ ਸਬੂਤ ਕੀ ਹੈ ਜੋਤ ਅੰਦਰ ਗਈ ਹੈ ਹੁਣ ਭਾਈ ਲੈਣੇ ਨੇ ਉਹ ਸਾਰੀਆਂ ਜਿਹੜੀਆਂ ਮਹਾਰਾਜ ਨੇ ਉਚਾਰਨ ਕੀਤੀ ਬਾਣੀ ਸੀ ਨਾ ਜਪਜੀ ਸਾਹਿਬ ਦੀਆਂ ਪੌੜੀਆਂ
ਗੁਰੂ ਨਾਨਕ ਨੇ ਗੁਰੂ ਅੰਗਦ ਦੇਵ ਜੀ ਉਹਨਾਂ ਨੂੰ ਇਕੱਠੀਆਂ ਕਰਕੇ ਉਹਨਾਂ ਨੇ ਉਚਾਰਨ ਨੂੰ ਕਹਿ ਰਹੇ ਆ ਗੁਰੂ ਨਾਨਕ ਵੀ ਤੂੰ ਉਚਾਰ ਆਪਣੇ ਮੁੱਖ ਤੋਂ, ਜਿਹਨੂੰ ਫਿਰ ਆਪਾਂ ਜਪਜੀ ਸਾਹਿਬ ਕਹਿੰਦੇ ਹਾਂ। ਨਾ ਜਪਜੀ ਸਾਹਿਬ ਦੀ ਬਾਣੀ ਦਾ ਉਚਾਰਨ ਹੋ ਰਿਹਾ, ਫਿਰ ਬੰਦ ਮਰਿਆਦ ਕਰੋ ਉਪਕਾਰਾ, ਕਹਿਣਗੇ ਬੰਦ ਮਰਿਆਦ, ਇਹ ਸਾਰੀਆਂ ਪੌੜੀਆਂ ਨੂੰ ਇੱਕ ਮਰਿਆਦਾ ਵਿੱਚ ਬੰਨ ਕੇ ਇੱਕ ਬਾਣੀ ਦਾ ਰੂਪ ਦੋ, ਫਿਰ ਹਮ ਤੇ ਜੋ ਜਨਮੈ ਪਸ਼ਚਾਤਾ, ਕਹਿਣਗੇ ਸਾਡੇ ਤੋਂ ਬਾਅਦ ਜਿੰਨੇ ਵੀ ਜਨਮ ਲੈਣਗੇ ਇੱਥੇ ਦੁਨੀਆਂ ਦੇ ਵਿੱਚ, ਸਭ ਕੋ ਹੋਵੇ ਗਤ ਦਾਤਾ। ਹਾਂ, ਕਹਿ ਲਗੇ ਇਹ ਬਾਣੀ ਇੱਕ ਸਮੇਂ ਦੀ ਨਹੀਂ, ਸਭ ਤੋਂ ਬਾਅਦ ਸਮੇਂ ਤੋਂ ਬਾਅਦ ਕਿੰਨੇ ਲੋਕਾਂ ਨੇ ਜਨਮ ਲੈਣਾ ਦੁਨੀਆਂ 'ਚ, ਇਹ ਬਾਣੀ ਪੜ੍ਹ ਕੇ ਸਾਰਿਆਂ ਦੀ ਉਹ ਗਤੀ ਹੋਵੇਗੀ। ਇਹ ਵੁੱਡ ਲਿਬਰੇਟ ਦ ਵਰਲਡ ਥਰੂ ਆਲ ਦ ਟਾਈਮਸ, ਭਾਵੇਂ ਆਪਾਂ ਜਿਹੜਾ ਫਿਜ਼ੀਕਲੀ ਹੋਈਏ ਚਾਹੇ ਨਾ ਹੋਈਏ, ਦ ਬਾਣੀ ਵਿਲ ਲਿਬਰੇਟ ਐਵਰੀਬਾਡੀ। ਫਿਰ ਜਿਉਂ ਜਹਾਜ਼ ਚੜ੍ਹ ਸਾਗਰ ਤਰਹੀ, ਕਹਿੰਦੇ ਜਿਵੇਂ ਜਹਾਜ਼ ਤੇ ਚੜ੍ਹ ਕੇ ਸਾਗਰ ਤੋਂ ਪਾਰ ਹੋ ਜਾਂਦਾ ਹੈ, ਤੇ ਪੜ੍ਹ ਸੰਸਾਰ ਉਤਰਹੀ, ਕਹਿੰਦੇ ਇਹ ਬਾਣੀ ਨੂੰ ਪੜ੍ਹ ਕੇ ਸੰਸਾਰ ਜਿਹੜਾ ਹੈ ਪਾਰ ਹੋ ਜਾਇਆ ਕਰੇਗਾ। ਦੇ ਵਿਲ ਗੋ ਅਕਰੋਸ ਦ ਵਲੀ ਓਸ਼ਨ। ਫਿਰ ਸੁਣਨਾ ਸ੍ਰੀ ਅੰਗਦ ਬੰਧਨ ਥਾਨੇ, ਕਹਿੰਦੇ ਇਹ ਸੁਣ ਕੇ ਗੁਰੂ ਅੰਗਦ ਦੇਵ ਜੀ ਨੇ ਮੱਥਾ ਟੇਕਿਆ, ਮਹਾਰਾਜ ਨੂੰ ਬੰਧਨ ਕੀਤੀ ਗੁਰੂ ਨਾਨਕ ਸਾਹਿਬ ਨੂੰ। ਬੀਨ ਬੀਨ ਨੀ ਕੀ ਕੁਰਬਾਨੀ, ਕਹਿੰਦੇ ਅੱਡ ਅੱਡ ਜਿਹੜੀਆਂ ਪੌੜੀਆਂ ਦੀ ਜਿਹੜੇ ਹਨ ਉਚਾਰਨ ਕੀਤੀਆਂ ਸੀ ਸਤਿਗੁਰਾਂ ਨੇ, ਆਨ ਸੁਣਾਵਤ ਕੀਨ ਮਹਾਰਾਜ, ਦੇਖੋ ਗੁਰੂ ਅੰਗਦ ਦੇਵ ਜੀ ਨੇ ਆ ਕੇ ਸੁਣਾਈਆਂ ਜੀ ਉਹ ਸਾਰੀ ਬਾਣੀ ਜਪਜੀ ਸਾਹਿਬ ਗੁਰੂ ਨਾਨਕ ਗੁਰੂ ਅੰਗਦ ਦੇਵ ਜੀ ਨੇ ਬਾਏ ਹਾਰਟ ਸੁਣਾ ਦਿੱਤੀ ਜੀ। ਫਿਰ ਤਬ ਜਪ ਨਾਮ ਧਰਿਓ ਗੁਣਖਾਨੀ, ਫਿਰ ਇਹ ਬਾਣੀ ਦਾ ਨਾਂ ਜਪ ਰੱਖਿਆ, ਜਿਹਨੂੰ ਆਪਾਂ ਜਪਜੀ ਸਾਹਿਬ ਕਹਿੰਦੇ ਹਾਂ, ਇਹਦਾ ਨਾਂ ਜਪ ਰੱਖਿਆ ਗੁਰੂ ਨਾਨਕ ਸਾਹਿਬ ਨੇ। ਤੇ ਮਹਿਮਾ ਪੁਨ ਭਾਖੀ, ਤੇ ਇਹਦੇ ਵਿੱਚ ਇੱਕ ਗੱਲ ਹੈ, ਦੇਖੋ ਜਿਹੜਾ ਸਲੋਕ ਆਉਂਦਾ ਨਾ ਪਵਨ ਗੁਰੂ ਪਾਣੀ ਪਿਤਾ, ਇਹ ਗੁਰੂ ਅੰਗਦ ਦੇਵ ਜੀ ਦਾ ਸਲੋਕ ਹੈ। ਜਿਵੇਂ ਇਹੀ ਸਲੋਕ ਜਿਹੜਾ ਹੈ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਦੋ ਵਾਰੀ ਆਉਂਦਾ ਹੈ, ਮਾਝਕੀ ਵਾਰ ਵਿੱਚ ਆਉਂਦਾ ਹੈ, ਤੇ ਉਹਦੇ ਵਿੱਚ ਲਿਖਿਆ ਹੋਇਆ ਸਲੋਕ ਮਹੱਲਾ ਦੂਜਾ, ਪਵਨ ਗੁਰੂ ਆਪਾਂ ਪਵਨ ਕਹਿੰਦੇ ਹਾਂ, ਉਹਦੇ 'ਚ ਪੌਣ ਆਉਂਦਾ ਹੈ। ਸੋ ਕੁਝ ਕੁ ਡਿਫਰੈਂਸ ਰੱਖੇ ਹੋਏ ਨੇ, ਪਰ ਹੈ ਉਹੀ। ਕਹਿੰਦੇ ਕਿ ਉਹ ਸਲੋਕ ਗੁਰੂ ਅੰਗਦ ਦੇਵ ਜੀ ਨੇ ਉਚਾਰਨ ਕਰਕੇ ਬਾਣੀ ਦੀ ਸਮਾਪਤੀ ਕੀਤੀ। ਫਿਰ ਸ੍ਰੀ ਮੁਕਤੇ ਮਹਿਮਾ ਪੁਨ ਭਾਖੀ, ਫਿਰ ਗੁਰੂ ਨਾਨਕ ਨੇ ਹੁਣ ਮਹਿਮਾ ਦੱਸਿਆ ਹੈ, ਪ੍ਰੇਸ਼ ਦੱਸੀ ਵੀ ਜਪਜੀ ਸਾਹਿਬ ਦਾ ਕੀ ਗ੍ਰੇਟਨੈਸ ਹੈ, ਕਿੰਨਾ ਕੁ ਮਹਾਨਤਾ ਹੈ ਗੁਰਬਾਣੀ ਦੀ ਜਪਜੀ ਸਾਹਿਬ ਦੀ। ਜੋ ਨਰ ਹੋਇਆ ਸਿੱਖੀ ਅਬਲਾ, ਕਹਿੰਦੇ ਜਿਹੜੇ ਵੀ ਜਿਹੜਾ ਹਨ ਜਿਹੜੇ ਵੀ ਨਰ ਜਿਹੜੇ ਵੀ ਮਨੁੱਖ ਨੂੰ ਸਿੱਖੀ ਚਾਹੀਦੀ ਹੈ, ਹੂ ਡਿਜ਼ਾਇਰਸ ਫੋਰ ਸਿੱਖੀ, ਜਿਹਨੂੰ ਸਿੱਖੀ ਪ੍ਰਾਪਤ ਹੋਣੀ ਹੈ ਜਾਂ ਪਰੀ ਜਿਹੜਾ ਹੈ ਸਿੱਖੀ ਦੀ ਉਹਨੂੰ ਪਿਆਸ ਹੈ, ਤਾਂ ਕੀ ਕਰੇ, ਜਿਸਮੈ ਉਠੈ ਸੇ ਕਰੈ ਸ਼ਨਾਨਾ, ਕਹਿ ਲਗੇ ਪਹਿਲੀ ਗੱਲ ਆ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰੇ, ਜਪ ਪੜ ਹੈ ਇੱਕ ਚਿੱਤ ਸਭ ਦਾ, ਫਿਰ ਉਹ ਜਪਜੀ ਸਾਹਿਬ ਦਾ ਪਾਠ ਕਰੇ ਇੱਕ ਚਿੱਤ ਸਭ ਦਾ, ਆਪਣੇ ਚਿੱਤ ਨੂੰ ਜੋੜ ਕੇ ਜਪਜੀ ਸਾਹਿਬ ਦਾ ਪਾਠ ਕਰੇ, ਅਰਥ ਵਿਚਾਰ ਕਰੇ ਉਰਵਾਨ, ਕਹਿ ਲਗੇ ਆਪਣੇ ਹਿਰਦੇ ਵਿੱਚ ਜਪਜੀ ਸਾਹਿਬ ਦੇ ਪਾਠ ਦੇ ਅਰਥਾਂ ਨੂੰ ਸਮਝੇ, ਉਹਨਾਂ ਦੀ ਵਿਚਾਰ ਕਰੇ, ਮੁਕਤ ਹੋਏ ਸੋ ਸੰਸੇ ਨਾਹੀ, ਉਹ ਕਹਿੰਦੇ ਸਿੱਖ ਮੇਰਾ ਬਿਨਾਂ ਕੋਈ ਡਾਊਟ ਤੋਂ ਉਹ ਮੁਕਤ ਹੋਵੇਗਾ, ਬਿਨਾਂ ਕੋਈ ਡਾਊਟ ਤੋਂ ਉਹਦੀ ਮੁਕਤੀ ਹੋ ਜਾਣੀ ਹੈ। ਫਿਰ ਜਪਜੀ ਸੇਵਨ ਪ੍ਰੀਤ ਸੋ ਜਾਹੀ, ਕਹਿਣ ਲੱਗੇ ਜਿਹਦੇ ਵਿੱਚ ਜਪਜੀ ਸਾਹਿਬ ਦੇ ਪਾਠ ਵਾਸਤੇ ਪਿਆਰ ਹੈ ਨਾ, ਜਿਹੜਾ ਪਿਆਰ ਨਾਲ ਪੜ੍ਹਦਾ ਹੈ, ਮਮ ਸਮੀਪ ਪ੍ਰਾਪਤ ਹੋਏ ਤਾਹੀ, ਉਹ ਸਿੱਖ ਹੋਰ ਕਿਤੇ ਨਹੀਂ ਉਹ ਸਾਡੇ ਕੋਲ ਆਉਂਦਾ ਹੈ। ਸੋ ਦ ਸਿੱਖ ਹੂ ਰੀਚ ਜਪਜੀ ਸਾਹਿਬ ਵਿਦ ਲਵ, ਹੀ ਬਿਕਮਸ ਕਲੋਜ਼ ਐਂਡ ਵਨ ਵਿਦ ਗੁਰੂ ਨਾਨਕ। ਤੇ ਜੇ ਤੁਸੀਂ ਜਪਜੀ ਸਾਹਿਬ ਪਿਆਰ ਨਾਲ ਪੜੋਗੇ, ਤੁਹਾਨੂੰ ਗੁਰੂ ਨਾਨਕ ਦੇ ਦਰਸ਼ਨ ਕਿਉਂ ਨਹੀਂ ਹੋਣਗੇ? ਹਾਂਜੀ, ਸੋ ਮਹਾਰਾਜ ਦੇ ਆਪਣੇ ਬਚਨ ਨੇ। ਫਿਰ ਕਰੇ ਕਾਮਨਾ ਪੜ ਹੈ ਇੱਕ ਮਨ, ਕਹਿਣਗੇ ਜੇ ਕਿਸੇ ਦੇ ਮਨ 'ਚ ਕੋਈ ਕਾਮਨਾ ਹੈ, ਯੂ ਨੀਡ ਸਮਥਿੰਗ ਇਨ ਲਾਈਫ, ਇਟ ਕੁਡ ਬੀ ਐਨੀਥਿੰਗ, ਇਟ ਕੁਡ ਸਮਥਿੰਗ ਫਿਜ਼ੀਕਲ, ਯੂ ਨੀਡ ਮਨੀ, ਯੂ ਨੀਡ ਐਡੂਕੇਸ਼ਨ, ਵਟ ਐਵਰ ਯੂ ਨੀਡ, ਕੋਈ ਵੀ ਤੁਹਾਡੀ ਇੱਛਾ ਬਣੀ ਹੈ, ਗੁਰੂ ਨਾਨਕ ਕਹਿੰਦੇ ਜਪਜੀ ਸਾਹਿਬ ਪੜੋ। ਜਪਜੀ ਸਾਹਿਬ ਪੜ੍ਹ ਕੇ ਉਹ ਇੱਛਾ ਤੁਹਾਡੀ ਜ਼ਰੂਰ ਪੂਰੀ ਹੋਵੇਗੀ, ਕੋਈ ਐਸੀ ਗੱਲ ਨਹੀਂ ਨਾ ਪੂਰੀ ਹੋਵੇ, ਡੈਫੀਨੇਟਲੀ ਯੂ ਵਿਲ ਗੈਟ ਵਟ ਯੂ ਵਾਂਟ। ਹਾਂਜੀ, ਤੰਤਰ ਮੰਤਰ ਪੁਨ ਤੰਤਰ ਮਹਾਨਾ, ਕਹਿੰਦੇ ਦੁਨੀਆਂ ਵਿੱਚ ਜੰਤਰ ਮੰਤਰ ਤੰਤਰ ਆਪਾਂ ਕਹਿੰਦੇ ਹਾਂ ਨਾ, ਕਿਸੇ ਸਨ ਕਰਤਾ ਜੀ ਸਾਨੂੰ ਸਾਡੇ ਪਰਿਵਾਰ ਨੂੰ ਕਰਤਾ ਜੀ, ਇਹਨੂੰ ਕਰਤਾ ਉਹਨੂੰ ਕਰਤਾ, ਹਾਂਜੀ ਆਪਾਂ ਕਰਤਾ ਤਾਂ ਇੱਕੇ ਪਰਮਾਤਮਾ ਹੈ ਨਾ, ਪਰ ਜਦੋਂ ਆਪਾਂ ਗੋਮੋ ਨੂੰ ਉਹਨਾਂ ਨੂੰ ਵੱਡਾ ਮੰਨ ਲੈਂਦੇ ਹਾਂ ਵੀ ਇਹਨਾਂ ਨੇ ਵੀ ਕਰਤਾ, ਹਾਂਜੀ ਸੋ ਜੋ ਕਹਿੰਦਾ ਜੰਤਰ ਮੰਤਰ ਤੰਤਰ ਭਾਵੇਂ ਕੁਛ ਵੀ ਹੈ ਸਭ ਕੁਛ, ਇਹ ਭੂਤ ਜੇ ਪ੍ਰੇਤ ਦੈਤ ਬਲਵਾਨਾ, ਕਹਿਣਗੇ ਭੂਤ, ਕਈ ਵਾਰ ਲੋਕ ਭੂਤ ਤੋਂ ਡਰਦੇ ਨੇ, ਭੂਤ ਹੋਏ ਪ੍ਰੇਤ ਹੋਏ ਦੈਂਤ ਹੋਏ, ਜੇ ਇਹਦਾ ਡਰ ਪੈ ਗਿਆ ਜੀ, ਜੇ ਇਹਦਾ ਕੋਈ ਇਸ਼ੂ ਹੈ, ਤੇ ਸਮੀਪ ਨਾ ਆਵੇ ਕੋਈ, ਜਿਹੜਾ ਜਪਜੀ ਸਾਹਿਬ ਪੜ੍ਹਦਾ ਉਹਦੇ ਕੋਲ ਭੂਤ ਨਹੀਂ ਆਉਂਦੇ। ਸੋ ਵੰਸ ਗੁਰੂ ਅਮਰਦਾਸ ਜੀ ਨੂੰ ਕਿਸੇ ਨੇ ਇੱਕ ਬੰਦਾ ਲਿਆਂਦਾ, ਕਹਿੰਦੇ ਮਹਾਰਾਜ ਇਹਦੇ ਅੰਦਰ ਭੂਤ ਪਏ ਹੋਏ ਨੇ, ਆਪਾਂ ਕਹਿੰਦੇ ਨਾ ਉਹ ਕੀ ਕਹੀਤਾ ਉਹਨੂੰ, ਹਾਂ ਪੋਸੈਸਡ, ਕਹਿੰਦਾ ਵੀ ਇਹ ਪੋਸੈਸਡ ਹੋ ਗਿਆ ਜੀ। ਸੋ ਜੇ ਤਾਂ ਵੈਟੀਕਨ ਸਿਟੀ ਕੋਲ ਜਾਂਦੇ ਉਹਨਾਂ ਨੇ ਐਗਜ਼ੋਸਿਜ਼ਮ ਕਰ ਦੇਣਾ ਸੀ ਜੀ ਉਹਦਾ ਵਿਚਾਰੇ ਦਾ।
हाँ जी सो की हुंदा है कहने कि गुरु अमरदास जी को लेके आए महाराज कहने महाराज इहदे विच भूत पै गए महाराज कहन लगे पूछा ये जपजी साहब का पाठ पढ़ता कहने नहीं पढ़ता महाराज कहता जिहड़ा कोई जपजी साहब का पाठ ना पढ़े वह आपे भूत है ही द गोस्ट हिमसेल्फ हाँ जी सो जिहड़ा जपजी साहब का पाठ करते हैं उन्होंने कोल कोई भूत प्रेत का कोई इशू नहीं होता प्लीज ये गल नूं अपने मन च धारण कर लो जो भी कोई दुख है सुख है घर विच जपजी साहब मस्ट बी राइट हाँ जी फिर ਪਠਨ ਪ੍ਰੀਤ ਨਿਤ ਨਰ ਜੇ ਹੋਈ ਕਹਿਣਗੇ ਜਿਹੜਾ ਵੀ ਮੇਰਾ ਭਜਣਾ ਮੇਰਾ ਸਿੱਖ ਪਿਆਰ ਨਾਲ ਇਹ ਬਾਣੀ ਨੂੰ ਪੜੇਗਾ ਮਨੁੱਖ ਤੇ ਜੀਵ ਜਨ ਪਾਏ ਕਹਿਣਗੇ ਜਿਨ੍ਹਾਂ ਨੇ ਮਨੁੱਖਾ ਦੇਹ ਪਾਈ ਆ ਨਾ ਦੇ ਮਸਤ ਵੀ ਜਪਜੀ ਸਾਹਿਬ ਜਿਨ੍ਹਾਂ ਨੇ ਇਸ ਕਰਕੇ ਨਾ ਮਹਾਰਾਜ ਨੇ ਇਹ ਜਪਜੀ ਸਾਹਿਬ ਦਾ ਪਾਠ ਜਿਹੜਾ ਹੈ ਇਹ ਤੁਹਾਨੂੰ ਹਰ ਇੱਕ ਬੋਲੀ ਵਿੱਚ ਮਿਲੇਗਾ ਦੁਨੀਆਂ ਵਿੱਚ ਜਿੱਥੇ ਵੀ ਗੁਰੂ ਨਾਨਕ ਗਏ ਨੇ ਲੋਕਾਂ ਕੋਲ ਗੁਟਕੇ ਨੇ ਇਟਸ ਰਿਟਨ ਇਨ ਅਰਬਿਕ It's written in all the world languages and I met somebody, he said even in China he found a gutka written in Chinese language, Japji Sahib. And that gutka was like 400 years old. China which can ek dunge pind which pyaase gutka hai na, written in Chinese. They can they eh sara jithe jithe Guru Nanak gaye na Japji Sahib da paath har ik kol gaya. And everybody used to read this. If you are sick, You are not sick, doesn't matter. Even McAuliffe, jinnane Sikh history likhi hai, McAuliffe ne. Jira koi, jira, jira hai, bishop da level da banda se, unhe aake India se research ki thi sikhi di. After he translated Guru Pratap Suraj Granth in English, unhe sara padhya ji, jira padhke unhe translate ki ta. Akhir kar ude manvich jira hai, inna pyaar jagya Guru Nanak da. He had a nickname for him, he used to do Japji Sahib every day. And he was a staunch Christian. And when he died, he read Japji Sahib, he matha tekna, he left his body. Wow. Eh bani jine ne bhi padhi ya na, oda chit Guru Nanak de charna nal jud gaya. You cannot ja hai, eh jadi bani saryan nu padhan yog hai, saryan nu padhni chahidi. Phir jap bihin hoya baad keh lagi manukha janam jada hai, eh useless hai bina Japji Sahib de to. So Japji Sahib is very important. महामंत्र गुरप्रसाद तक हां जी फिर आ गया जी मूल मंत्र नानक होसी पीस तक फिर आ गया जी माला मंत्र ते जपजी साहब का पाठ सिखां दे चार मंत्रां विचों यार एक तां जिहड़ा गुरमंत्र है जिहड़ा आपां वाहिगुरु गुरमंत्र है जब होमै कोई सो पंज हो गए ना सिखां दे पंज मंत्र ने चार जपजी साहब दे विचों ही ने एक वाहिगुरु है सो पंज मंत्रां विचों चार जपजी साहब ने जी सो दैट इज हाउ पावरफुल द बाणी इज द फाउंडेशन ऑफ सिख हील हां जी एक उतने त सुख देत कनेरा कहलगे इत उत एथे परलोक विच सुख देण वाला है ओए सिख जप कंठ ना कीनो हां ओए की गल जी ये है कहंदा जी जिहड़ा सिख इहनू पढ़दा है पर दे दिन मेमोराइज इट बाय हार्ट ਨਾਉ ਤਰੀਕ ਭੇਖ ਧਰ ਲੀਨੋ ਕਹਿਣ ਲੱਗਿਆ ਜਿਹੜਾ ਮੇਰਾ ਸਿੱਖ ਜਪਜੀ ਸਾਹਿਬ ਦਾ ਪਾਠ ਕੈਨੋਟ ਰਿਮੈਂਬਰ ਬਾਈ ਹਾਰਟ ਹੀ ਇਜ ਜਸਟ ਅ ਸੋ ਕਾਲਡ ਸਿੱਖ ਨੋਟ ਮਾਈ ਰੀਅਲ ਸਿੱਖ ਹਰ ਇੱਕ ਸਿੱਖ ਨੂੰ ਕੰਠ ਕਰਨਾ ਚਾਹੀਦਾ ਸ਼ੁ ਮੈਮੋਰਾਈਜ਼ ਬਾਈ ਹਾਰਟ ਜਪਜੀ ਸਾਹਿਬ ਨੂੰ ਬਾਈ ਹਾਰਟ ਪਾਉਣਾ ਚਾਹੀਦਾ ਹੈ ਦਿਸ ਇਜ ਮੈਂਡੇਟਰੀ ਇਟਸ ਨੋਟ ਐਨ ਆਪਸ਼ਨ ਫਿਰ ਇਸਤੇ ਔਰ ਨਾ ਕੋ ਬਿਦ ਉੱਚੀ ਕਹਿ ਲਗੇ ਜਪਜੀ ਸਾਹਿਬ ਨਾਲੋਂ ਉੱਚਾ ਹੋਰ ਕੋਈ ਵੀ ਨਹੀਂ ਦੁਨੀਆਂ ਦੇ ਵਿੱਚ ਨਾ ਕੋਈ ਹੋ ਸਕਦਾ ਹੈ ਜਪ ਸੇਵਨ ਇੱਕ ਮਨ ਹੋਏ ਸੁੱਚੀ ਕਹਿ ਲਗੇ ਜੋ ਇੱਕ ਮਨ ਹੋ ਕੇ ਕਿਤੇ ਜਪਜੀ ਸਾਹਿਬ ਦਾ ਪਾਠ ਕਰ ਲਵੇ ਨਾ ਕਹਿੰਦਾ ਉਹ ਬੰਦੇ ਦੀ ਮੁਕਤੀ ਹੋ ਜਾਂਦੀ ਹੈ ਮਨ ਸਾਫ ਹੋ ਜਾਂਦਾ ਹੈ ਫਿਰ ਕਾਮ ਧੇਨ ਚਿੰਤਾ ਮਨ ਸੁਰਤਰ ਕਹਿ ਲਗੇ ਲੋਕਾਂ ਨੇ ਸਵਰਗਾਂ ਵਿੱਚ ਇਨ ਹੈਵਨ ਵਾਈ ਪੀਪਲ ਵਾਂਟਸ ਹੈਵਨ ਜਿਵੇਂ ਉੱਥੇ ਕਾਮ ਧੇਨ ਗਊ ਹੈ ਇੱਕ ਗਾਂ ਜਿਹੜੀ ਜਿਹੜਾ ਹੈ ਜੋ ਤੁਹਾਨੂੰ ਚਾਹੀਦਾ ਉਹ ਦੇ ਦਿੰਦੀ ਆ ਖਾਣਾ ਖੁਣਾ ਸਾਰਾ ਹੋ ਜਾਂਦਾ ਦੂਜਾ ਹੈਗਾ ਚਿੰਤਾਮਣੀ ਇੱਕ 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 ਜਿਹੜਾ ਹੈ ਇੱਕ ਚਿੰਤਾਮਣੀ ਇੱਕ ਮਣੀ ਹੈ ਮਣੀ ਜਿਹਦੇ ਉੱਤੇ ਤੁਸੀਂ ਜਿਹੜੀ ਵੀ ਇੱਛਾ ਕੀਤੀ ਉਹਨੇ ਪੂਰੀ ਕਰਨੀ ਹੈ ਫਿਰ ਇੱਕ ਜਿਹੜਾ ਹਨ ਸੁਰ ਤਰ ਜਾਂ ਉਹਨੂੰ ਕਲਪ ਬ੍ਰਿਛ ਕਹਿੰਦੇ ਆ ਇੱਕ ਦਰਖਤ ਹੈ ਜਿਹਦੇ ਹੇਠ ਇੱਛਾ ਕਰੋ ਉਹ ਪੂਰੀ ਹੋ ਜਾਂਦੀ ਹੈ ਇਹ ਤਿੰਨ ਚੀਜ਼ਾਂ ਸਵਰਗਾਂ ਵਿੱਚ ਨੇ ਦ ਥਰੀ ਥਿੰਗਸ ਦੈਟ ਯੂ ਵੀ ਵਿਲ ਫਾਈਂਡ ਇਨ ਦਾ ਹੈਵਨ ਵੈਨ ਐਵਰ ਯੂ ਗੋ ਦੈਰ ਓਕੇ ਸੋ Whenever you go there, take a photo and send to us. Okay? ਉੱਥੇ ਲਿਖਿਆ ਹੋਗਾ ਵੈਲਕਮ ਟੂ ਹੈਵਨ ਉੱਥੇ ਇੱਕ ਫੋਟੋ ਲਾ ਲਿਓ ਫਿਰ ਸੈਲਫੀ ਕਰ ਲਿਓ ਤਾਂ ਹੋਰ ਕੋਈ ਤੁਹਾਡੇ ਅਸੀਂ ਲਾਊਗਾ ਕਿ ਨਹੀਂ ਲਾਊਗਾ ਹਾਂਜੀ ਅਤੇ ਉੱਥੇ ਤੁਹਾਨੂੰ ਇਹ ਤਿੰਨ ਚੀਜ਼ਾਂ ਮਿਲਣੀ ਦੈਟ ਇਜ਼ ਵਾਟ ਇਜ਼ ਰਿਟਨ ਇਨ ਦ ਵੇਦਾਸ ਐਵਰੀਵੇਅਰ ਅਤੇ ਇਹ ਤਿੰਨ ਚੀਜ਼ਾਂ ਸਵਰਗਾਂ ਵਿੱਚ ਨੇ
ਮਹਾਰਾਜ ਕਹਿੰਦੇ ਇਹ ਤਿੰਨੋਂ ਤਿੰਨ ਜਿਹੜੀਆਂ ਨੇ ਕਰ ਨਾ ਸਕੇ ਆਦ ਤਿਲ ਸੰਸਾਰ ਕਹਿਣ ਲੱਗੇ ਜਪਜੀ ਸਾਹਿਬ ਦੇ ਬਰਾਬਰ ਨੇ ਜਪਜੀ ਸਾਹਿਬ ਇਸ ਮੋਰ ਪਾਵਰਫੁਲ ਦੈਨ ਆਲ ਦਿਸ ਥ੍ਰੀ ਨਾ ਕਿ ਜਸਟ ਇਮੇਜਿਨ ਦਾ ਪਾਵਰ ਆਫ ਜਪਜੀ ਸਾਹਿਬ ਹਾਂਜੀ ਫਿਰ ਮੋਹਰਾ ਮਹਿਮਾ ਬੜੀ ਅਲਪ ਮੈਂ ਕਹਿ ਨਾ ਜਾਏ ਮਤ ਮੰਦ ਭਾਈ ਸੰਤੋਖ ਸਿੰਘ ਜੀ ਕਹਿੰਦੇ ਮੈਂ ਕਿੰਨੀ ਕੁ ਜਪਜੀ ਸਾਹਿਬ ਦੀ ਮਹਿਮਾ ਕਮਾ ਆਈ ਕੈਨ ਨਾਟ ਸੇ ਆਲ ਬਟ ਦਿਸ ਇਜ਼ ਓਨਲੀ ਅ ਬਿਟ ਆਈ ਕੈਨ ਸੇ ਜਪਜੀ ਸਾਹਿਬ ਦੀ ਮਹਿਮਾ ਜਿਹੜੀ ਹੈ ਊਚ ਅਗਾਧ ਅਕਤ ਹੈ ਜੋ ਜਪਜੀ ਸੁਕੰਦ ਕਹਿੰਦੇ ਊਚ ਬੜਾ ਉੱਚਾ ਹੈ ਬਹੁਤ ਅਗਾਧ ਡੂੰਘਾ ਹੈ ਕਹਿੰਦੇ ਅਕਥ ਉਹਦੀ ਕਥਾ ਕਥੀ ਨਹੀਂ ਜਾ ਸਕਦੀ ਕਹਿੰਦੇ ਜਪਜੀ ਸਾਹਿਬ ਐਸਾ ਸੁੱਖਾਂ ਨੂੰ ਦੇਣ ਵਾਲਾ ਹੈ ਚਾਪੇ ਮਨ ਮੂਰਖ ਨਿਤ ਪ੍ਰਤ ਜਪ ਸੇਵ ਕਹਿੰਦੇ ਮੇਰੇ ਮਨ ਮੂਰਖ ਕਵੀ ਸੰਤੋਖ ਸਿੰਘ ਜੀ ਕਹਿੰਦੇ ਹੇ ਮੇਰੇ ਮੂਰਖ ਮਨ ਕਹਿੰਦੇ ਜਪਜੀ ਸਾਹਿਬ ਨੂੰ ਪੜ੍ਹ ਆਪਣੇ ਮਨ ਨੂੰ ਸਮਝਾਓ ਵੀ ਜਪਜੀ ਸਾਹਿਬ ਪੜ੍ਹ ਹਾਂਜੀ ਫਿਰ ਜੇ ਕੋ ਚਾਹੈ ਮੁਨ ਜਨ ਦੇ ਕਹਿਣ ਲੱਗੇ ਦੇਖੋ ਜਿੰਨੇ ਦੇਵਤੇ ਆ ਨਾ 33 ਕਰੋੜ ਦੇਵਤੇ ਹਜੇ 9 ਕਰੋੜ ਦੇਵੀਆਂ ਇਹ ਸਾਰੇ ਜਿਹੜੇ ਹਨ ਕਹਿੰਦੇ ਇਹਨਾਂ ਦੀ ਇੱਕੋ ਇੱਕ ਇੱਛਾ ਹੈ ਦੈਟਸ ਓਨਲੀ ਵਨ ਥਿੰਗ ਦੈਟ ਦੇ ਡਿਜ਼ਾਇਰ ਫੋਰ ਉਹ ਕੀ ਹੈ ਜੀ ਕਿਤ ਬਿਦ ਹੋਵੇ ਮਾਨੁਖ ਦੇਹ ਉਹ ਕਹਿੰਦੇ ਕਿਵੇਂ ਅਸੀਂ ਮਨੁੱਖਾ ਦੇਹ ਵਿੱਚ ਜਾਈਏ ਹਾਉ ਕੈਨ ਆਈ ਗੋ ਇਨਟੂ ਦ ਹਿਊਮਨ ਫਾਰਮ ਮੈਂ ਇਹ ਮਨੁੱਖਾ ਜਨਮ ਵਿੱਚ ਅਸੀਂ ਕਿਸ ਤਰ੍ਹਾਂ ਜਾ ਕੇ ਸ੍ਰੀ ਨਾਨਕ ਸਿੱਖੀ ਮੰਗ ਲਈ ਅਸੀਂ ਗੁਰੂ ਨਾਨਕ ਦੀ ਸਿੱਖੀ ਨੂੰ ਪ੍ਰਾਪਤ ਕਰ ਲਈ ਦੈਟ ਦ ਓਨਲੀ ਥਿੰਗ ਦੈਟ ਦਿਸ ਦੇਵੀ ਦੇਵਤੇ ਡਿਜ਼ਾਇਰਸ ਇਜ਼ ਸਿੱਖੀ ਕਹਿੰਦੇ ਕਿਸ ਤਰ੍ਹਾਂ ਅਸੀਂ ਸੰਸਾਰ ਵਿੱਚ ਵਾਪਸ ਜਾਈਏ ਸਾਨੂੰ ਬੋਡੀ ਮਿਲ ਜਾਵੇ ਤਾਂ ਅਸੀਂ ਗੁਰੂ ਦੇ ਸਿੱਖ ਬਣ ਜਾਈਏ ਫਿਰ ਜਪਜੀ ਸੇਵ ਕਟਹਿ ਜਮ ਫਾਸੀ ਹਾਂ ਤੇ ਗੁਰੂ ਨਾਨਕ ਦੀ ਉਚਾਰਨ ਕੀਤੀ ਹੋਈ ਜਪਜੀ ਸੇਵ ਦਾ ਪਾਠ ਅਸੀਂ ਕਰ ਲਈ ਤੁਸੀਂ ਹੁਣ ਕਹੋਗੇ ਦੇਵੀ ਦੇਵਤੇ ਪਾਠ ਨਹੀਂ ਕਰ ਸਕਦੇ ਨਹੀਂ ਕਰ ਸਕਦੇ ਦੇ ਕਹਿਣਾ ਡੂ ਕਰੋ ਉਹਨਾਂ ਤੋਂ ਹੋ ਨਹੀਂ ਸਕਦੇ ਬਿਕੋਜ਼ ਇੰਡੀਆ ਲੈਵਲ ਦੇ ਕਹਿਣਾ ਪਰਫੋਰਮ ਕਰੋ ਬਿਕੋਜ਼ ਮਹਾਰਾਜ ਨੇ ਜਪਜੀ ਸਾਹਿਬ ਦਾ ਪਾਠ ਮਨੁੱਖਾਂ ਵਾਸਤੇ ਉਚਾਰਨ ਕੀਤਾ ਹੈ ਸੋ ਐਨੀ ਵਨ ਵਾਂਟਸ ਟੂ ਡੂ ਦੇ ਹੈਵ ਟੂ ਕਮ ਇਨ ਟੂ ਦਿਸ ਬੋਡੀ ਟੂ ਡੂ ਇਟ ਫਿਰ ਬੋਰੋ ਮਿਲੇ ਪਦਵੀ ਅਬਨਾਸੀ ਕਹਿਣ ਲੱਗੇ ਫਿਰ ਅਬਨਾਸੀ ਦੀ ਮਿਲਦੀ ਹੈ ਦੈਨ ਦੇ ਕੈਨ ਬੀ ਵਨ ਵਿਦ ਗੋਡ ਦੇ ਕੈਨ ਰਿਲੀਜ਼ ਦੈਮ ਸੈਲਫ ਫਰੋਮ ਦ ਡੀਏਟੀ ਥਿੰਗ ਉਤੋਂ ਰਿਲੀਜ਼ ਹੋ ਕੇ ਪਰਮਾਤਮਾ ਨਾਲ ਇੱਕ ਹੋ ਸਕਦੇ ਹਾਂ ਸੰਜੋਗ ਚਾਹਤ ਹੈ ਸੋਈ ਕਹਿੰਦੇ ਇਹ ਸੰਜੋਗ ਜਿਹੜਾ ਹੈ ਹਰ ਕੋਈ ਦੇਵੀ ਦੇਵਤਾ ਚਾਹੁੰਦਾ ਹੈ ਕੋ ਤੋ ਸਭ ਪ੍ਰਾਪਤ ਹੋਈ ਹੁਣ ਕਵੀ ਸੰਤੋਖ ਸਿੰਘ ਜੀ ਕਹਿੰਦੇ ਗੁਰਸਿੱਖੋ ਤੁਹਾਨੂੰ ਤਾਂ ਗੁਰੂ ਨਾਨਕ ਨੇ ਜਨਮ ਤੋਂ ਦਿੱਤਾ ਤੁਹਾਡਾ ਜਨਮ ਸੰਸਕਾਰ ਵੀ ਜਪਜੀ ਸਾਹਿਬ ਪੜ੍ਹ ਕੇ ਹੀ ਤੁਹਾਨੂੰ ਪਲਾ ਹੈ ਦ ਜਪਜੀ ਸਾਹਿਬ ਇਸ ਨੋਟ ਦੈਟ ਯੂ ਹੈਵ ਹਰਡ ਬਿਫੋਰ ਬਟ ਇਫ ਯੂ ਹੈਵ ਡਰਿੰਕ ਇਟ ਤੁਸੀਂ ਆਪਣਾ ਜਨਮ ਸੰਸਕਾਰ ਜਿਹੜਾ ਹੈ ਉਹਦੇ ਵਿੱਚ ਵੀ ਜਪਜੀ ਸਾਹਿਬ ਪੜਿਆ ਹੋਇਆ ਸੀ ਤੁਸੀਂ ਪੀ ਲਿਆ ਕਹਿੰਦੇ ਗੁਰਸਿੱਖੋ ਤੁਸੀਂ ਤਾਂ ਵੱਡੇ ਭਾਗਾਂ ਵਾਲੇ ਹੋ ਜਨਮ ਚੋਂ ਪਹਿਲੀ ਵਾਰ ਜੋ ਕੁਛ ਮੂੰਹ ਚ ਪਿਆ ਉਹ ਗੁਰੂ ਜਿਹੜਾ ਹੈ ਉਹ ਅੰਮ੍ਰਿਤ ਵੀ ਜਪਜੀ ਸਾਹਿਬ ਇਸ ਫਿਰ ਵਾਰ ਵਾਰ ਕਹਾ ਕਿਆ ਕਹੋ ਬਣਾਈ ਕਵੀ ਸੰਤੋਖ ਸਿੰਘ ਮੈਂ ਵਾਰ ਵਾਰ ਕਹਿੰਦਾ ਕੀ ਕਹੀ ਜਾਵਾਂ ਵਾ ਅਬ ਅੰਤ ਸਮਾ ਦੁਖਦਾ ਕਹਿਣ ਲੱਗੇ ਜਦੋਂ ਅੰਤ ਦਾ ਸਮਾਂ ਆਉਂਦਾ ਹੈ ਬੜਾ ਦੁੱਖ ਹੁੰਦਾ ਹੈ ਉਦੋਂ ਬੜਾ ਦੁਖਦਾਈ ਸਮਾਂ ਹੈ ਉਹ ਕਿਉਂਕਿ ਉਸ ਵੇਲੇ ਕੋਈ ਨਹੀਂ ਬਾਂਹ ਫੜਨ ਵਾਲਾ ਹੁੰਦਾ ਬੰਦਾ ਇਕੱਲਾ ਰਹਿ ਜਾਂਦਾ ਆਪਣੇ ਕਰਮਾਂ ਦੇ ਫਿਰ ਕੀ ਰਹਿ ਗਿਆ ਜੀ ਉੱਥੇ ਛਿੰਨ ਪਛਤਾਵ ਹੈ ਮਲ ਹੱਥਾ ਕਹਿਣ ਲੱਗੇ ਉਦੋਂ ਬੰਦਾ ਕੀ ਕਰਦਾ ਪਛਤਾਉਂਦਾ ਆਪਣੇ ਹਾਲਤ ਮਲ ਦਿੰਦਾ ਹੁਣ ਕੀ ਕਰੇ ਜੀ ਕੰਡ ਡੂ ਐਨੀਥਿੰਗ ਹੋ ਗਿਆ ਜੀ ਕੰਮ ਜਮਦੂਤ ਆ ਗਏ ਹੈਲੋ ਹਾਊ ਆਰ ਯੂ ਬਸ ਗਿਆ ਹਮ ਕਿਉਂ ਖੋਇਓ ਜਨਮ ਅਖਾਥਾ ਉਦੋਂ ਫਿਰ ਪਛਤਾਵਾ ਕੀ ਹੈ ਅਸੀਂ ਆਪਣਾ ਜਨਮ ਗਵਾ ਲਿਆ ਅ ਚਾਂਸ ਵਾਸ ਗਿਵਨ ਟੂ ਮੀ ਬਟ ਆਈ ਹੈਵ ਵੇਸਟਡ ਇਟ ਹਾਂਜੀ ਫਿਰ ਨਰ ਧਨ ਦੁਰਲਭ ਇੱਕ ਇਹ ਪਾਇਓ ਕਹਿਣ ਲੱਗੇ ਜੇ ਆਪਣਾ ਤੁਸੀਂ ਸਰੀਰ ਪਾ ਲਿਆ ਬੜੇ ਜਿਹੜਾ ਹੈ ਕਰਮੀ ਆਵੇ ਕੱਪੜਾ ਨਦਰੀ ਮੋਖ ਦੁਆਰ ਨਾ ਕਰਮਾਂ ਦੇ ਕਰਕੇ ਤੁਸੀਂ ਚੰਗੇ ਕਰਮ ਕੀਤੇ ਤੁਹਾਨੂੰ ਇਹ ਬੋਡੀ ਮਿਲ ਗਈ ਪਰ ਕਹਿੰਦੇ ਉਹ ਚਾਂਸ ਜਿਹੜੀ ਸੀ ਮੁਕਤੀ ਦੀ ਉਹ ਗਵਾ ਲਈ ਕਹਿਣ ਲੱਗੇ ਨਰ ਧਨ ਦੁਰਲਭ ਇੱਕ ਇਹ ਪਾਇਓ ਕਹਿਣ ਲੱਗੇ ਇਹ ਮਨੁੱਖਾ ਦੇਹ ਤਾਂ ਪਾ ਲਈ ਜੋ ਬਹੁਤ ਦੁਰਲਭ ਹੈ ਵੈਰੀ ਡਿਫੀਕਲਟ ਟੂ ਫਾਈਂਡ ਹਾਂਜੀ ਹੁਣ ਸਤਿਗੁਰ ਸਿੱਖ ਭੇਖ ਬਣਾਇਓ ਦ ਸੈਕੰਡ ਥਿੰਗ ਦੈਟ ਯੂ ਹੈਵ ਗਾਟ ਇਜ਼ ਗੁਰਸਿੱਖੀ See, people can get this body, but they cannot get a guru like Guru Nanak. That's a second fortunate thing that you have got from your birth. That's your birthright. Fair? The third thing is what? You are born in Kaljuga that time. So your little done is equivalent to a lot more. That's Kaljuga. You do one time Vaheguru is equivalent to 100,000 times you do in Satyuga. So the little you do, the more it comes. So kehnde badi multiply ho janda ji kam ithe kaljug de vich. Kehnde teeja eh gal hai, tin gallan dassdiyan bhai Santokh Singh ji ne. Thodi ji seva main hoye ta yaar. Kehne lage dekho, thodi ji seva karo, Maharaj bade kirpalu ho jande. Maharaj thode bade khush ho jande. Maharaj vaase tusi flower le jao, ohde naal hi Maharaj ne bada khush ho jana. Ik wari Maharaj da hukam mann lo te Maharaj bade khush ho jande.
ਮਨ ਨੂੰ ਖੁਸ਼ ਕਰਨਾ ਕੋਈ ਔਖਾ ਨਹੀਂ ਜੀ। ਇਹ ਸਮੇਂ ਤੇ ਜੋ ਚੁੱਕ ਜਾਏ ਭਾਈ ਸੰਤੋਸ਼ ਜੀ, ਜਿਨ੍ਹਾਂ ਨੇ ਇਹ ਚਾਂਸ ਗਵਾ ਲਿਆ ਨਾ ਉਹਦਾ ਕੀ ਬਣੇਗਾ ਜੀ? ਕਰ ਕਰ ਮੇਰ ਸਤਲ ਪਾਏ, ਕਹਿਣ ਲੱਗੇ ਉਹਨਾਂ ਦਾ ਕੀ ਹੋਵੇਗਾ? ਫਿਰ ਪੜ੍ਹਦੇ ਹੋ, ਕਰ ਕਰ ਮੇਰ ਸਤਲ ਪਾਏ, ਕਹਿਣ ਲੱਗੇ ਉਹਨਾਂ ਨੂੰ ਸੁਮੇਰ ਤੇ ਬਿਠਾਇਆ, ਉਹਨਾਂ ਨੇ ਕੀ ਕੀਤਾ? ਤਿਲਕ ਕੇ ਡਿੱਗ ਕੇ ਥੱਲੇ ਹੀ ਆ ਗਏ। ਐਂਡ ਰਾਈਟ, ਮਹਾਰਾਜ ਹੈਵ ਪੁਟਨ ਯੂ ਟੂ ਦਾ ਹਾਈਐਸਟ ਲੈਵਲ ਦੈਟ ਐਵਰ ਐਨੀ ਹਿਊਮਨ ਕੈਨ ਗੋ, ਬਟ ਯੂ ਹੈਵ ਜਸਟ ਚੂਜ਼ ਟੂ ਡ੍ਰੌਪ। ਫਿਰ ਜਪਜੀ ਕੰਠ ਨਿਤਾ ਪ੍ਰਤ ਰਟੈ, ਕਹਿਣਗੇ ਜੇ ਜਪਜੀ ਸਾਹਿਬ ਕੰਠ ਹੈ ਇਹਨੂੰ ਨਿਤਾ ਪ੍ਰਤ ਹਰ ਰੋਜ਼ ਹਰ ਸਮੇਂ ਇਸਨੂੰ ਉਚਾਰਨ ਕਰੋ। ਡਿਊ ਨੂੰ ਜਿਹੜਾ ਆਪਣੇ ਸੰਤ ਮਹਾਂਪੁਰਸ਼ ਹੁੰਦੇ ਆ ਨਾ, ਜਿਵੇਂ ਸੰਤ ਜਰਨੈਲ ਸਿੰਘ।